हाँ जी, चेक कर दे आंसर्स। सो फर्स्ट आंसर इज डी, डी फॉर डॉक्टर। सेकंड इज बी, बी फॉर बॉय। थर्ड इज सी। फोर्थ इज डी, डी फॉर डॉक्टर। फिफ्थ आंसर इज ई। सिक्स्थ इज डी फॉर डॉक्टर एंड सेवंथ आंसर इज ए। ਇਹ ਜਦ ਕਿ ਮੈਂ ਸਾਰੇ ਕਰਵਾਤੇ ਸੀ ਕਲਾਸ ਦੇ ਵਿੱਚ, ਬਟ ਫਿਰ ਵੀ ਤੁਸੀਂ ਆਨਸਰਸ ਉਹਨਾਂ ਦੇ ਲਈ ਜਿਹੜੇ ਨੇ ਨਹੀਂ ਕੱਲ ਕਲਾਸ ਅਟੈਂਡ ਕੀਤੀ। ਨੈਕਸਟ 8th ਤੋਂ ਚੈੱਕ ਕਰਦੇ ਹਾਂ ਜੀ। 8th ਆਨਸਰ ਸੀਗਾ ਯੈਸ। 9th not given, 10th no, 11th not given, 12th not given, 13 answer is yes, 14 answer is no। 13 और 14 ਚੋਂ ਕਿਸੇ ਦਾ ਕੋਈ ਡਾਊਟ ਹੈ ਤਾਂ ਦੱਸ ਦਿਓ ਜੀ। ਮੈਂ ਇੱਕ ਵਾਰੀ 8th ਦੱਸ ਦੋਗੇ ਦੁਬਾਰਾ? 8th ਦੁਬਾਰਾ ਦੱਸ ਦਿੰਨੇ ਆ ਜੀ। 8th and 14 ਦੇਖ ਲੈਂਦੇ ਆ। 8th question ਸੀਗਾ bluefin is a part of a larger restaurant group। ਜਿਹੜਾ bluefin ਹੈ ਕਹਿੰਦੇ ਉਹ ਪਾਰਟ ਹੈ ਇੱਕ ਲਾਰਜਰ ਰੈਸਟੋਰੈਂਟ ਗਰੁੱਪ ਦਾ। ਸੋ ਉਹਨਾਂ ਨੇ ਕਿਹਾ ਹੋਇਆ ਸੀ ਪਹਿਲੀ ਲਾਈਨ ਦੇ ਵਿੱਚ, ਹੁਣ ਲਾਰਜੈਸਟ ਉਹਨਾਂ ਨੇ ਨੇਮ ਦਿੱਤਾ ਸੀ। ਜਿਹੜਾ ਇਹ ਨੇਮ ਦਿੱਤਾ ਹੋਇਆ ਨਾ ਇੱਕ ਲਾਰਜੈਸਟ ਰੈਸਟੋਰੈਂਟ ਗਰੁੱਪ ਹੀ ਆ। ਇੱਥੇ ਉਹਨਾਂ ਨੇ ਲਾਰਜ ਤਾਂ ਨਹੀਂ ਦਿੱਤਾ, ਬਟ ਜਿਹੜਾ ਇਹ ਨੇਮ ਹੈ, ਇਹ ਨੇਮ ਜਿਹੜਾ ਸੀਗਾ ਇਹ ਸ਼ੋ ਕਰਦਾ ਪਿਆ। ਠੀਕ ਹੈ, ਮੈਕਲੈਂਡ ਦਾ ਮਤਲਬ ਕੀ ਸੀ? ਇੱਕ ਬਹੁਤ ਵਧੀਆ, ਜਿਵੇਂ ਆਪਾਂ ਕਹਿੰਦੇ ਨਾ ਮੈਕਡੋਨਲਡਸ ਹੈ, ਇਹਦਾ ਮਤਲਬ ਵੀ ਇੱਥੇ ਇਹ ਸੀ ਵੀ ਇੱਕ ਲਾਰਜ ਰੈਸਟੋਰੈਂਟ ਗਰੁੱਪ ਆ। ਸੋ ਉਹਨਾਂ ਨੇ ਕਿਹਾ ਸੀ ਇਜ਼ ਅ ਪਾਰਟ ਆਫ। ਸਪੈਸੀਫਿਕਲੀ ਜਿਹੜਾ ਇਹ ਨੇਮ ਦਿੱਤਾ ਗਿਆ ਇੱਕ ਲਾਰਜ ਆਰਗੇਨਾਈਜੇਸ਼ਨ ਨੂੰ ਹੀ ਸ਼ੋ ਕਰਦਾ। ਦੈਟਸ ਵਾਈ ਆਪਣਾ ਆਨਸਰ ਇਜ਼ ਟਰੂ ਔਰ ਯੈਸ। ਹੁਣ 14 ਕੁਐਸਚਨ ਦੇਖੋ ਧਿਆਨ ਨਾਲ। ਕਹਿੰਦੇ ਸੀਨੀਅਰ ਸਿਟੀਜ਼ਨਸ ਵਿਲ ਆਲਵੇਜ਼ ਪੇ $15 ਫॉर द ऑल you can eat buffet and one entry। ਸੋ ਇਹਦਾ ਆਨਸਰ ਦੇਖੋ ਜੀ, ਤੁਹਾਨੂੰ ਲੋਕੇਸ਼ਨ ਦਿੱਤੀ ਸੀ, ਆਨਸਰ ਇਜ਼ ਨੋ। ਲਾਸਟ ਦੇ ਵਿੱਚ ਕਿਹਾ ਹੋਇਆ ਸੀ ਉਹਨਾਂ ਨੇ, ਜਿੱਥੇ ਆਹੀ ਲਾਈਨ ਲਿਖੀ ਆ, ਕਹਿੰਦੇ prizes include an all you can eat buffet and one entry। adults ਕਹਿੰਦੇ ਕਿੰਨਾ ਪੇ ਕਰਨਾ ਪਊਗਾ? $25 ਕਿਹਾ ਹੋਇਆ ਹੈ। children ਨੂੰ ਕਿਹਾ ਹੋਇਆ $10। citizen ਨੂੰ ਕਿਹਾ ਹੋਇਆ $15। ਹੁਣ ਆਪਣੀ ਇਹ ਤਾਂ ਲਾਈਨ ਇੱਥੋਂ ਕਲੀਅਰ ਹੋ ਗਈ। ਠੀਕ ਆ, citizens will always pay, ਕਹਿੰਦੇ citizens ਕੀ ਪੇ ਕਰਦੇ ਨੇ? $15 ਹਨਾ। for all you can eat buffet and one entry। ਪਰ ਉਹਨਾਂ ਨੇ ਇੱਥੇ ਕੀ ਕਿਹਾ ਸੀ? ਆਫਟਰ ਦਿਸ ਡੇਟ ਪ੍ਰਾਈਸ ਵਿਲ ਇਨਕਰੀਜ਼ ਟੂ देयर ਨਾਰਮਲ ਰੇਟ। ਉਹ ਕਹਿੰਦੇ ਹਮੇਸ਼ਾ ਹੀ ਸੇਮ ਰੇਟ ਪੇ ਕਰਦੇ ਆ, ਪਰ ਨਹੀਂ, ਉਹ ਕਹਿੰਦੇ ਕੀ ਆ ਵੀ ਇਹ ਡੇਟ ਤੋਂ ਬਾਅਦ ਜਿਹੜੇ ਪ੍ਰਾਈਸਸ ਨੇ ਇਨਕਰੀਜ਼ ਹੋ ਸਕਦੇ ਨੇ। ਸੋ ਦੈਟਸ ਵਾਈ ਆਪਣਾ ਆਨਸਰ ਕੀ ਹੋ ਗਿਆ? ਨੋ। ਹਾਂਜੀ, ਨੈਕਸਟ ਕੁਐਸਚਨਸ ਵੀ ਚੈੱਕ ਕਰ ਲੈਣੇ ਆ। ਹੁਣ ਨੈਕਸਟ ਸੀਗੇ 15 16 ਹੋ ਗਿਆ ਸੀ ਕਲਾਸ ਚ। 15 ਆਨਸਰ ਸੀਗਾ ਫਸਟ, 16 ਸੀਗਾ ਕਸਟਮਰ ਸਰਵਿਸ, 17 ਵੀ ਹੋ ਗਿਆ ਸੀ ਫਲੈਕਸੀਬਿਲਿਟੀ, 18 ਆਨਸਰ ਸੀਗਾ ਐਕਸਪੈਂਸਸ, 19 ਇਜ਼ ਕਲੈਰੀਕਲ, ਕਿਉਂਕਿ ਐਡਮਿਨਿਸਟ੍ਰੇਟਿਵ ਤੁਹਾਨੂੰ ਦੱਸਿਆ ਸੀ ਦੂਸਰੀ ਵੀ ਆਪਾਂ ਪੋਜੀਸ਼ਨ ਹੀ ਦੱਸਣੀ ਸੀ, ਦੂਸਰੀ ਸੀ ਕਲੈਰੀਕਲ। 20th ਆਨਸਰ ਸੀ ਮਾਈਕਰੋਸਾਫਟ ਆਫਿਸ। ਹਾਂਜੀ, ਇਹਨਾਂ ਦੇ ਵਿੱਚੋਂ ਕੋਈ ਵੀ ਡਾਊਟ ਰਹਿ ਗਿਆ ਹੋਵੇ ਕੁਐਸਚਨਸ ਦੇ ਵਿੱਚੋਂ? 18 and 19 ਦੇਖੋ, ਕਹਿੰਦੇ one of the responsibilities ਕੀ ਹੈ? ਕਹਿੰਦੇ ਇੱਕ ਰਿਸਪੌਂਸਿਬਿਲਿਟੀ ਤੁਹਾਡੀ is to keep track of the dash in the office। ਆਫਿਸ ਦੇ ਵਿੱਚ ਕੀ ਮੇਨਟੇਨ ਕਰਕੇ ਰੱਖੋ? ਉਹਨਾਂ ਨੇ ਇੱਥੇ ਟਰੈਕ ਕਹਿਤਾ, ਦੂਸਰੀ ਸਾਈਡ ਤੁਹਾਨੂੰ ਕੀਪ ਟਰੈਕ ਦਾ ਮਤਲਬ ਸੀਗਾ ਰਿਕਾਰਡ। ਦੂਸਰੀ ਸਾਈਡ ਤੇ ਤੁਹਾਨੂੰ ਰਿਕਾਰਡ ਵਰਡ ਦਿੱਤਾ ਸੀਗਾ ਕਿ ਕੀ ਰਿਕਾਰਡਸ ਰੱਖੋ। ਕਹਿੰਦੇ ਕੀਪ ਅਪਡੇਟਡ ਰਿਕਾਰਡਸ ਆਫ ਆਫਿਸ ਐਕਸਪੈਂਸਿਸ ਐਂਡ ਕਾਸਟ। ਸੋ ਇੱਧਰ ਵੀ ਆਪਾਂ ਨੂੰ ਇਹੀ ਕਿਹਾ ਗਿਆ ਸੀਗਾ। ਹੁਣ ਆਨਸਰ ਕੀ ਆ ਗਿਆ ਜੀ? ਐਕਸਪੈਂਸਿਸ। 19 ਵੀ ਦੇਖੋ, ਕਹਿੰਦੇ ਟਾਸਕ ਰਿਕੁਆਇਰਡ ਟੂ ਬੀ ਪਰਫਾਰਮ ਆਰ ਨਾਟ ਓਨਲੀ ਐਡਮਿਨਿਸਟ੍ਰੇਟਿਵ, ਨਾ ਤਾਂ ਸਿਰਫ ਐਡਮਿਨਿਸਟ੍ਰੇਟਿਵ ਇਨ ਨੇਚਰ ਨੇ ਬਟ ਆਲਸੋ ਹੋਰ ਕਿੱਦਾਂ ਦੇ ਟਾਸਕ ਨੇ। ਸੋ ਦੂਸਰਾ ਜਿਹੜਾ ਆਪਾਂ ਨੂੰ ਦਿੱਤਾ ਹੋਇਆ ਸੀ ਉਹ ਸੀਗਾ ਪਰਫਾਰਮ ਅਦਰ ਕਲੈਰੀਕਲ ਰਿਸੈਪਸ਼ਨਿਸਟ ਡਿਊਟੀਜ਼। ਸੋ ਆਨਸਰ ਸੀਗਾ ਕਲੈਰੀਕਲ। ਇੱਕ ਤੁਹਾਨੂੰ ਦੇ ਦਿੱਤਾ ਸੀ, ਦੂਸਰੀ ਪੋਜੀਸ਼ਨ ਦੱਸਣੀ ਸੀ। ਕਹਿੰਦੇ ਅਦਰ ਕਲੈਰੀਕਲ ਰਿਸੈਪਸ਼ਨਿਸਟ ਡਿਊਟੀਜ਼, ਡਿਊਟੀਜ਼ ਨੂੰ ਕੀ ਕਿਹਾ ਸੀ? ਰਿਸਪੌਂਸਿਬਿਲਿਟੀਜ਼। ਸੋ ਉਹਨਾਂ ਨੇ ਇੱਧਰ ਆਪਾਂ ਨੂੰ ਇਨਫੋਰਮੇਸ਼ਨ ਰਿਕੁਆਇਰਡ ਟੂ ਪਰਫਾਰਮਡ ਆਰ ਨਾਟ ਓਨਲੀ ਐਡਮਿਨਿਸਟ੍ਰੇਟਿਵ ਨੇਚਰ ਨੇ ਬਟ ਆਲਸੋ ਦੂਸਰਾ ਨੇਚਰ ਕਿੱਦਾਂ ਦਾ? ਜਿਹੜੇ ਟਾਸਕ ਪੂਰੇ ਕਰਨੇ ਆ।
ਟਾਸਕ ਦੇ ਲਈ ਉਹਨੇ ਕਿਹਾ ਹੋਇਆ ਸੀ ਤੁਹਾਨੂੰ ਪਰਫਾਰਮ ਅਦਰ ਕਲੈਰੀਕਲ ਰਿਸੈਪਸ਼ਨਿਸਟ ਡਿਊਟੀਜ਼। 20th ਵੀ ਨਾਲ ਹੀ ਦਿੱਤਾ ਸੀ, ਕਹਿੰਦੇ the computer SW that should be well versed in is, so well versed in is ਕੀ ਇਨਫੋਰਮੇਸ਼ਨ ਆਉਣੀ ਸੀਗੀ ਜੀ, ਦਿੱਤਾ ਹੋਇਆ ਸੀ proficiency in Microsoft suite, so answer is Microsoft। proficiency word ਦੇ ਦਿੱਤਾ ਸੀ, ਇੱਧਰ ਉਹਨਾਂ ਨੇ ਕਹਿਤਾ ਸੀ should be well versed in। ਹੁਣ ਨੈਕਸਟ ਆਨਸਰਸ ਚੈੱਕ ਕਰ ਲੈਣੇ ਆ 21 to 27, ਇਹ ਕੋਈ ਵੀ ਨਹੀਂ ਸੀ ਕਰਵਾਇਆ ਕਲਾਸ ਚ, ਸਾਰੇ ਚੈੱਕ ਕਰਦੇ ਆ। 21 ਕੀ ਸੀ, ਕਹਿੰਦੇ ਹੋਲ ਲਾਈਫ ਪਾਲਿਸੀ ਇਜ਼ ਵਨ ਆਫ ਦਾ ਡੈਸ਼ ਟਾਈਪਸ, ਕਿਹੜੀਆਂ ਟਾਈਪਸ ਸੀਗੀਆਂ, ਆਨਸਰ ਇਜ਼ ਪੋਪੂਲਰ, ਇਹ ਹੈਡਿੰਗ ਚ ਦਿੱਤਾ ਹੋਇਆ ਸੀ। यस मैम, मैं कंफ्यूजन हो गई। ਹਾਂ ਕਿਉਂਕਿ ਉਹਨਾਂ ਨੇ ਨਾ ਹੈਡਿੰਗ ਚ ਹੀ ਦੇਤਾ, ਪਹਿਲੇ ਹੈਡਿੰਗ ਚੋਂ ਹੀ ਆਨਸਰ ਸਟਾਰਟ ਕਰਤਾ। ਕਹਿੰਦੇ ਆਪਾਂ ਨੂੰ ਇੱਧਰ ਇਹੀ ਪੁੱਛਿਆ ਗਿਆ ਸੀ ਕੁਐਸਚਨ ਦੇ ਵਿੱਚ, ਉਹਨਾਂ ਨੇ ਆਪਾਂ ਨੂੰ ਕੁਐਸਚਨ ਦੇ ਵਿੱਚ ਹੀ ਆਪਾਂ ਨੂੰ ਟਾਈਪਸ ਪੁੱਛੀਆਂ ਸੀ। ਕਹਿੰਦੇ ਪਾਲਿਸੀ ਇਜ਼ ਵਨ ਆਫ ਦਾ ਡੈਸ਼ ਟਾਈਪਸ ਆਫ ਲਾਈਫ ਇੰਸ਼ੋਰੈਂਸ ਪਾਲਿਸੀ, ਇਹ ਹੁਣ ਆਨਸਰ ਕਿਤੇ ਵੀ ਨਹੀਂ ਸੀਗਾ, ਹੋਰ ਉਹਨਾਂ ਨੇ ਹੈਡਿੰਗ ਚੋਂ ਹੀ ਆਨਸਰ ਦਿੱਤਾ। ਕਈ ਵਾਰੀ ਇਦਾਂ ਹੀ ਹੁੰਦਾ ਕਿ ਹੈਡਿੰਗ ਚੋਂ ਆਨਸਰ ਲੱਗ ਜਾਂਦਾ। ਕਹਿੰਦੇ ਸਮ ਪੋਪੂਲਰ ਟਾਈਪਸ ਆਫ ਲਾਈਫ ਇੰਸ਼ੋਰੈਂਸ ਪਾਲਿਸੀਜ਼ ਇਨ ਇੰਡੀਆ, ਸੋ ਕਿਹੜੀ ਟਾਈਪ ਸੀ, ਉਹ ਪੋਪੂਲਰ ਟਾਈਪ ਸੀਗੀ। ਨੈਕਸਟ ਹੈ 22 ਦਾ, ਕਿਉਂਕਿ ਅੱਗੇ 22 ਦਾ ਆਨਸਰ ਆਪਾਂ ਨੂੰ ਮਿਲਣਾ ਸਟਾਰਟ ਹੋ ਗਿਆ ਸੀ। ਆਨਸਰ ਇਜ਼ ਅਫੋਰਡੇਬਲ। ਦ ਟਰਮ ਲਾਈਫ ਇੰਸ਼ੋਰੈਂਸ ਇਜ਼, ਉਹ ਕਹਿੰਦੇ ਕੀ ਹੈ, ਜਿਹੜੀ term insurance है simplest form of life insurance plan है, easy to understand है and affordable to buy है। so answer कहने जेडी ये term life है एक ही है जी affordable आ, is affordable। ਹੁਣ ਇੱਥੇ ਜੇ ਤੁਸੀਂ ਦੇਖਦੇ easy to understand ਆਪਾਂ ਤਾਂ ਨਹੀਂ ਲਿਖ ਪਾਏ ਕਿਉਂਕਿ 3 words ਹੋ ਜਾਂਦੇ, ਠੀਕ ਹੈ। ਸੋ ਆਨਸਰ ਆਪਾਂ affordable ਲਿਖਤਾ ਇੱਥੇ, understand ਆਪਾਂ ਉਦਾਂ ਨਹੀਂ ਸੀ ਲਿਖ ਸਕਦੇ, easy ਵੀ ਨਹੀਂ ਸੀ ਆ ਸਕਦਾ, ਸੋ ਆਨਸਰ is affordable। Next 23 ਆਨਸਰ ਸੀ, ਕਹਿੰਦੇ if I take a, ਸੋ ਇਹ ਤੁਸੀਂ ਲਿਖਣਾ ਸੀਗਾ, ਦੇਖ ਆਨਸਰ ਆਉਣਾ ਸੀ ਤੁਹਾਡਾ ULIPS, ਫੁੱਲ ਫਾਰਮ ਤਾਂ ਲਿਖ ਨਹੀਂ ਸੀ ਸਕਦੇ, ਯੂਨਿਟ ਲਿੰਕਡ ਪਲਾਨਸ। ਸੋ ਕਹਿੰਦੇ ਕੀ ਆ, ਇਹ ਪਾਲਿਸੀ ਦਾ ਨੇਮ ਦੱਸਣਾ ਸੀਗਾ, ਸੋ ਪਾਲਿਸੀ ਦਾ ਨੇਮ ਸ਼ਾਰਟ ਫਾਰਮ ਚ ਹੀ ਆਉਣਾ ਸੀਗਾ। ਨੈਕਸਟ 24 ਆਨਸਰ ਇਜ਼ ਹੋਲ ਲਾਈਫ। 25 answer is also whole life। एक मिनट, एक बार ये चेक कर देना, मेरे को 2 आंसर सेम ही लग गया। ਤੁਸੀਂ ਕੀ ਆਨਸਰ ਲਗਾਇਆ ਜੀ ਜਿਹੜਾ ਕੁਐਸਚਨ ਨੰਬਰ 25 ਆ? मैम टर्म लाइफ। 24 ਦਾ ਤਾਂ ਦੇਖੋ ਜੀ ਆਪਣਾ ਆਨਸਰ ਆ ਰਿਹਾ ਹੈ the amount of which I am insured will be decided when I take the policy if I am buying a whole life insurance policy। ਠੀਕ ਹੈ ਜੀ, ਇਹ ਤਾਂ ਆਨਸਰ ਆ ਗਿਆ whole life। ਜਿਹੜਾ ਹੁਣ ਆਪਣਾ ਨੈਕਸਟ ਆਨਸਰ ਆ a dash insurance policies unlike policies that answer is whole life, ਦੋਨਾਂ ਦਾ whole life ਹੀ ਆਏਗਾ। Because of third line ਦੇ ਵਿੱਚ ਮੈਮ unlike term plans which are for a specified term।
हाँ जी बिल्कुल सो तीजी लाइन ਇਹ ਦੋਨੇ ਆਨਸਰ ਪਹਿਲੀਆਂ ਤਿੰਨ ਲਾਈਨਾਂ ਚੋਂ ਹੀ ਮਿਲਨੇ ਸੀ ਦੋਨਾਂ ਦਾ ਹੀ ਆਨਸਰ ਹੋਲ ਲਾਈਫ ਆ ਸੋ ਪਹਿਲਾਂ ਉਹਨਾਂ ਨੇ ਹੋਲ ਲਾਈਫ ਇੰਸ਼ੋਰੈਂਸ ਪਾਲਿਸੀ ਦੀ ਗੱਲ ਕੀਤੀ ਜੋ ਕਿ ਹੋਲ ਲਾਈਫ ਨੂੰ ਕਹਿੰਦੇ ਕੀ ਕਰਦਾ ਇੰਸ਼ੋਰ ਕਰਦਾ ਹੈ ਕੁਝ ਕੇਸਿਸ ਦੇ ਵਿੱਚ ਅਪ ਟੂ ਦਾ ਏਜ ਆਫ 100 ਇਅਰਸ ਅਨਲਾਈਕ ਟਰਮ ਪਲਾਨਸ ਦੀ ਤਰ੍ਹਾਂ ਨਹੀਂ ਸੋ ਆਨਸਰ ਟਰਮ ਪਲਾਨਸ ਨਹੀਂ ਸੀ ਆ ਸਕਦਾ ਸੋ ਵਿਚ ਆਰ ਫॉर ਅ ਸਪੈਸੀਫਾਈਡ ਟਰਮ ਸੋ ਆਨਸਰ ਦੋਨਾਂ ਦਾ ਹੀ ਹੋਲ ਲਾਈਫ ਆਏਗਾ Next 26th answer is child plan. 26th answer is child plan. Simply अगले paragraph clear सीगा lump sum or money every year. Next is 27 is retirement plan. 27 answer is retirement plan. ਹੁਣ ਹੈਗਾ ਜੀ next question. ਚੈੱਕ ਕਰਦੇ ਆ ਨੈਕਸਟ ਕੁਐਸਚਨਸ ਦੇ ਆਨਸਰ ਵੀ ਕੁਝ ਕਰ ਲਏ ਸੀ ਆਪਾਂ ਕੁਝ ਰਹਿੰਦੇ ਨੇ 28th ਆਨਸਰ ਆਏਗਾ F 29 C 30th is G 31 is D for doctor 32 is B for boy 33 is also B for boy 34 E 35 is also E 36th is not given हो गए सी वैसे सारे क्वेश्चन 37 answer is true 38 is true 39 is false 40th is true अगर ਤੁਹਾਡਾ ਕੋਈ ਡਾਊਟ ਹੈ ਤਾਂ ਤੁਸੀਂ ਪੁੱਛ ਸਕਦੇ ਹੋ 28 to 35 ਦੇ ਵਿੱਚ मैं 28 31 32 28 31 32 28 ਦੇਖਦੇ ਹਾਂ ਜੀ 30 ਵੀ ਕਰਵਾ ਦਿੰਦੇ ਆ ਸੋ ਕੁਐਸਚਨ ਨੰਬਰ ਆਪਾਂ ਦੇਖਦੇ ਹਾਂ ਜੀ ਪਹਿਲਾਂ 28 ਹਾਂਜੀ ਦੇਖੋ 28th क्वेश्चन ਸੀਗਾ ਕਹਿੰਦੇ an event that led to a change in viewpoint ਕੋਈ ਇਵੈਂਟ ਜਿਹਦੇ ਕਰਕੇ ਲਾਈਕ ਕੋਈ ਚੇਂजेस ਆਏ ਹੋਣ ਵਿਊ ਪੁਆਇੰਟ ਦੇ ਵਿੱਚ ਹੁਣ ਇੱਥੇ ਇਵੈਂਟ ਆਨਸਰ ਸੀਗਾ ਤੁਹਾਡਾ F ਪੈਰਾਗ੍ਰਾਫ ਦੇ ਵਿੱਚੋਂ F ਪੈਰਾਗ੍ਰਾਫ ਦੀ ਪਹਿਲੀ ਹੀ ਲਾਈਨ ਕੀ ਕਹਿ ਰਹੀ ਸੀ ਕਹਿੰਦੇ Art historians today believe that marriage of Everett and Effie acted as a catalyst in turning public opinion ਦਾ ਮਤਲਬ ਕੀ ਹੁੰਦਾ ਵਿਊ ਪੁਆਇੰਟ ਚੇਂਜ ਹੋ ਜਾਣਾ in his favor and inspired him to devote greater effort to his PRV movement ਇੱਥੋਂ ਆਪਾਂ ਨੂੰ ਕਲੀਅਰ ਹੋ ਰਿਹਾ ਸੀ ਕਿ ਲੋਕਾਂ ਦਾ ਵਿਊ ਪੁਆਇੰਟ ਹੈ ਜਿਹੜਾ ਚੇਂਜ ਹੋ ਰਿਹਾ ਉਹਨਾਂ ਤੋਂ ਇਨਸਪਾਇਰ ਹੋ ਕੇ ਸੋ ਆਪਣਾ ਕੁਐਸਚਨ ਕਹਿ ਰਿਹਾ ਸੀਗਾ ਕਹਿੰਦੇ ਕੋਈ ਵੀ ਇਵੈਂਟ ਕੀ ਸੀਗਾ ਮੈਰਿਜ ਨੂੰ ਕਿਹਾ ਗਿਆ ਸੀ ਇਵੈਂਟ ਤੇ ਵਿਊ ਪੁਆਇੰਟ ਚੇਂਜ ਹੋਣਾ ਲੋਕਾਂ ਦੇ ਓਪੀਨੀਅਨ ਥਿੰਕਿੰਗ ਚੇਂਜ ਹੋਣਾ ਦੱਸਿਆ ਗਿਆ ਸੀਗਾ 30th ਕੁਐਸਚਨ ਦੇਖੋ ਜੀ ਕਹਿੰਦੇ example of incorrect information being given example ਦਿੱਤੀ ਗਈ ਹੈ ਕੋਈ incorrect information ਦੀ incorrect ਨੂੰ ਕੀ word use ਕਰ ਸਕਦੇ ਆ wrong ਹੀ word use ਕੀਤਾ ਸੀ ਬੱਚੇ G paragraph ਦੀ ਆਹ ਵਾਲੀ ਲਾਈਨ ਦੇਖੋ ਕਹਿੰਦੇ he fell ill and was wrongly diagnosed as having influenza so wrongly diagnosed ਦਾ ਮਤਲਬ ਕੀ ਸੀਗਾ ਕੋਈ wrong information ਜਿਹੜੀ ਦਿੱਤੀ ਗਈ ਸੀ Next 31 32 ਵੀ ਦੇਖੋ 31 ਕੀ ਸੀ minority that showed appreciation minority ਦਾ ਮਤਲਬ ਹੈ ਅਗਰ 100 ਲੋਕ ਨੇ 100 ਦੇ ਵਿੱਚੋਂ 5 ਜਾਂ 10 appreciate ਕਰ ਰਹੇ ਨੇ ਤੇ ਬਾਕੀ 90% ਕੀ ਨੇ ਤੁਹਾਡੇ against ਨੇ ਸੋ same thing D paragraph ਦੇ ਵਿੱਚ ਹੀ ਲਾਈਨ ਕਿਹਾ ਗਿਆ ਸੀ D paragraph ਦੇ ਵਿੱਚ ਉਹਨਾਂ ਨੇ ਕਿਹਾ ਸੀ small ਨੇ ਜਿਹੜੇ ਤੁਹਾਨੂੰ appreciate ਕਰ ਰਹੇ ਨੇ appreciate ਦੇ ਲਈ word use ਕੀਤਾ ਸੀ synonym use ਹੋਇਆ ਸੀਗਾ ਦੇਖੋ ਜੀ ਇਹ ਲਾਈਨ ਸੀਗੀ praise word use ਕੀਤਾ ਸੀ ਹਾਂਜੀ although ਭਾਵੇਂ ਕਿ ਕਹਿੰਦੇ small portion ਹੈ ਜਿਹੜਾ of art lover praised his exhibition ਉਹਦੀ exhibition ਨੂੰ small portion ਨੇ ਕੀ ਕੀਤਾ ਸੀ praise ਕੀਤਾ ਸੀ small ਮਤਲਬ ਕੀ ਹੋ ਗਿਆ ਬਹੁਤ ਘੱਟ minority ਨੇ praise ਮਤਲਬ ਕੀ ਹੋ ਗਿਆ appreciate ਕਰਨਾ 32 ਵੀ ਦੇਖੋ ਜੀ ਧਿਆਨ ਨਾਲ ਕੀ ਹੈ ਜੀ an example of a positive change in human interaction so positive change ਆਉਣਾ ਕੋਈ ਵੀ ਹਨਾ so positive change in human interaction ਦੇਖਦੇ ਹਾਂ 32 ਦਾ ਆਨਸਰ ਆਇਆ ਸੀ B ਪੈਰਾਗ੍ਰਾਫ ਚੋਂ ਸੈਕੰਡ ਪੈਰਾਗ੍ਰਾਫ ਦੇ ਵਿੱਚੋਂ
ਆਹ ਵਾਲੀ ਲਾਸਟ ਲਾਈਨ ਇਹ ਜਿਹੜਾ ਅਫੈਕਸ਼ਨੇਟਲੀ ਹੁੰਦਾ ਲਾਈਕ ਬਹੁਤ ਕੇਅਰਲੀ ਹਨਾ ਕੋਈ ਚੇਂਜ ਆਉਣਾ ਕੋਈ ਪੋਜ਼ਿਟਿਵ ਵੇ ਦੇ ਨਾਲ ਚੇਂਜ ਆਉਣਾ ਬੀ ਪੈਰਾਗ੍ਰਾਫ ਦੀ ਲਾਸਟ ਲਾਈਨ ਚੋਂ ਹੀ ਆਨਸਰ ਕਲੀਅਰ ਸੀਗਾ ਜਿੱਥੇ ਲਿਖਿਆ ਸੀ ਕਹਿੰਦੇ his ability and age led to all his teacher affectionately referring to him as the child ਮਤਲਬ ਕਿ ਸਾਰੇ ਟੀਚਰਸ ਹੋ ਗਏ ਉਹਦੇ ਏਜ ਮੇਟਸ ਹੋ ਗਏ ਉਹ ਕੀ ਕਰ ਰਹੇ ਸੀ ਇੱਕ ਪੋਜ਼ਿਟਿਵ ਬਿਹੇਵੀਅਰ ਸੀਗਾ ਅਫੈਕਸ਼ਨੇਟਲੀ ਹੁੰਦਾ ਬਹੁਤ ਲਵ ਐਂਡ ਕੇਅਰ ਵਾਲਾ ਬਿਹੇਵੀਅਰ ਸੋ ਆਪਣਾ ਆਨਸਰ ਵੀ ਇੱਥੋਂ ਹੀ ਆ ਜਾਣਾ ਸੀਗਾ ਸੋ ਕੁਐਸਚਨ ਨੰਬਰ ਇੱਥੋਂ ਚੂਜ਼ ਹੋ ਰਿਹਾ ਸੀ 32 ਇੰਟਰੈਕਸ਼ਨ ਦਾ ਮਤਲਬ ਇਹ ਸੀ ਅਫੈਕਸ਼ਨੇਟਲੀ ਜਦੋਂ ਕਹਿੰਦੇ ਉਹ ਇੱਕ ਦੂਜੇ ਵੱਲ ਕਹਿੰਦੇ ਵੀ ਗੱਲ ਕਰਦੇ ਆ ਬਹੁਤ ਕੇਅਰ ਦੇ ਬਹੁਤ ਵਧੀਆ ਤਰੀਕੇ ਨਾਲ ਸੋ ਇੱਥੋਂ ਆਨਸਰ ਕਲੀਅਰ ਸੀ ਜੀ ਹਾਂਜੀ ਸੋ ਹੁਣ ਆਪਾਂ ਰੀਡਿੰਗ ਕਰਦੇ ਹਾਂ ਨੈਕਸਟ ਠੀਕ ਹੈ ਹੁਣ ਨੈਕਸਟ ਰੀਡਿੰਗ ਵੈਸੇ ਤਾਂ ਤੁਹਾਡੀ ਫੁੱਲ ਹੋਮਵਰਕ ਚ ਜਾਏਗੀ ਸੋ ਕਲਾਸ ਦੇ ਵਿੱਚ ਆਪਾਂ ਤੋਂ ਜਿੰਨੇ ਵੀ ਕੁਐਸਚਨ ਅਟੈਂਪਟ ਹੁੰਦੇ ਆ ਤੁਸੀਂ ਖੁਦ ਕਰੋਗੇ ਫਸਟ 7 ਕੁਐਸਚਨ ਟਰੂ ਫਾਲਸ ਦੇ ਨੇ ਮੈਂ ਜਸਟ ਇੱਕ ਵਾਰੀ ਰੀਡ ਕਰ ਦਿੰਨੀ ਆ ਕਿ ਕੋਈ ਤੁਹਾਨੂੰ ਨਾ ਸਮਝ ਆਵੇ ਫਸਟ ਕੁਐਸਚਨ ਕੀ ਕਹਿ ਰਿਹਾ ਤੁਸੀਂ ਅਟੈਂਪਟ ਕਰਨੇ ਆ ਸਾਰੇ ਸਟੂਡੈਂਟ ਨੇ ਮੈਂ ਕਿਸੇ ਤੋਂ ਵੀ ਆਨਸਰ ਪੁੱਛ ਸਕਦੀ ਆ ਪਹਿਲੇ 7 ਕੁਐਸਚਨ ਦੇਖ ਲੈਣੇ ਆ ਪੇਅਰ ਬਣਾ ਕੇ ਹੀ ਕਰਿਓ ਪਹਿਲਾ ਕੁਐਸਚਨ ਕੀ ਕਹਿ ਰਿਹਾ ਕਹਿੰਦੇ ਰੈਪਿਡ KL is the largest service provider in Lang Valley. So ਕੀ ਕਿਹਾ ਹੋਇਆ ਜਿਹੜੀ ਇਹ ਸਰਵਿਸ ਹੈ ਇੱਕ ਲਾਰਜੈਸਟ ਸਰਵਿਸ ਆ ਜੋ ਕਿ ਇਸ ਵੈਲੀ ਚ ਪ੍ਰੋਵਾਈਡ ਕੀਤੀ ਜਾਂਦੀ ਹੈ ਸਰਵਿਸ ਪ੍ਰੋਵਾਈਡਰ ਹੈ ਕਹਿੰਦੇ ਇਹ ਨੈਕਸਟ ਹੈ ਰੈਪਿਡ CL LRT stations provide sanitizers ਜਿਹੜੇ ਇਹ ਸਟੇਸ਼ਨਸ ਨੇ ਨਾ ਇਹ ਸੈਨੀਟਾਈਜ਼ਰਸ ਪ੍ਰੋਵਾਈਡ ਕਰਦੇ ਨੇ ਨੈਕਸਟ ਕੁਐਸਚਨ ਹੈ ਕਹਿੰਦੇ sick employees are taken to the hospital for checkups ਜਿਹੜੇ ਬਿਮਾਰ EMPLOYEES ਨੇ ਉਹਨਾਂ ਨੂੰ ਚੈੱਕਅਪਸ ਦੇ ਲਈ ਕਹਿੰਦੇ ਕਿੱਥੇ ਲੈ ਕੇ ਜਾਇਆ ਜਾਂਦਾ ਹੈ ਹਸਪੀਟਲ ਦੇ ਵਿੱਚ media sources have reported on an upcoming awareness campaign ਸੋ ਜਿਹੜੇ media sources ਨੇ ਹੁਣ media sources ਦੇ ਲਈ media sources word ਵੀ ਹੋ ਸਕਦਾ ਹੈ ਕੋਈ ਹੋਰ ਵੇ ਵੀ ਦੱਸਿਆ ਜਾ ਸਕਦਾ ਹੈ ਰਿਪੋਰਟਰਸ ਦੀ ਗੱਲ ਹੋ ਸਕਦੀ ਹੈ ਮੈਨੂੰ ਨਹੀਂ ਪਤਾ ਵੀ ਇਹ ਚ ਕਿਸ ਦੀ ਗੱਲ ਹੋਈ ਆ ਕਹਿੰਦੇ ਉਹ ਕੀ ਨੇ upcoming awareness campaign ਕੀ ਕਰਨੇ ਮਤਲਬ ਕਿ information provide ਕਰਨਗੇ next ਹੈ commuters should use a special card to access station services ਉਹਨਾਂ ਨੂੰ ਕੀ use ਕਰਨੇ ਚਾਹੀਦੇ ਆ special card use ਕਰਨੇ ਚਾਹੀਦੇ ਆ ਤਾਂ ਕਿ ਉਹ assess ਕਰ ਪਾਉਣ get ਕਰ ਪਾਉਣ ਠੀਕ ਹੈ next ਹੈ transit users are advised to use plastic money ਹੁਣ plastic money ਕਿਹੜੀ ਹੁੰਦੀ ਹੈ ਜੀ ਹਾਂਜੀ plastic money ਕਿਹੜੀ ਹੁੰਦੀ ਹੈ ਤੁਹਾਨੂੰ ਟਾਸਕ ਆ ਸਕਦਾ 2 ਟਾਸਕ 2 ਦੇ ਵਿੱਚ ਪਲਾਸਟਿਕ ਮਨੀ ਕਹਿ ਸਕਦੇ ਆ ਵੀ ਅੱਜ ਕੱਲ ਜਿਹੜੇ ਲੋਕ ਨੇ ਉਹ ਪਲਾਸਟਿਕ ਮਨੀ ਯੂਜ਼ ਕਰ ਰਹੇ ਨੇ ਜਿਹੜੇ ਆਪਾਂ ਕਾਰਡਸ ਦਾ ਯੂਜ਼ ਕਰ ਰਹੇ ਹਾਂ ਜੀ ਅੱਜ ਕੱਲ ਠੀਕ ਹੈ ਸੋ ਕਾਰਡਸ ਦਾ ਯੂਜ਼ ਉਹਨੂੰ ਆਪਾਂ ਕਹਿੰਦੇ ਆ ਪਲਾਸਟਿਕ ਮਨੀ ਲਾਈਕ ਆਪਾਂ ਆਪਣੇ ਕ੍ਰੈਡਿਟ ਕਾਰਡ ਦਾ ਯੂਜ਼ ਕਰਦੇ ਆ ਡੈਬਿਟ ਕਾਰਡ ਦਾ ਯੂਜ਼ ਕਰਦੇ ਆ ਸੋ ਉਹਨੂੰ ਆਪਾਂ ਪਲਾਸਟਿਕ ਮਨੀ ਕਹਿੰਦੇ ਆ ਕਹਿੰਦੇ ਟ੍ਰਾਂਜ਼ਿਟ ਯੂਜ਼ਰਸ ਆਰ ਐਡਵਾਈਜ਼ ਉਹਨਾਂ ਨੂੰ ਕੀ ਐਡਵਾਈਜ਼ ਕੀਤਾ ਗਿਆ ਕਿ ਉਹ ਯੂਜ਼ ਕਰਨ ਪਲਾਸਟਿਕ ਮਨੀ ਨੈਕਸਟ ਹੈ ਲਿਕੁਇਡ ਡਿਸਇਨਫੈਕਟੈਂਟਸ ਮਸਟ ਬੀ ਅਵੋਇਡਡ ਜਿਹੜੇ ਕੋਈ ਲਿਕੁਇਡ ਲਾਈਕ ਜੋ ਇਨਫੈਕਟ ਹੋ ਚੁੱਕੇ ਨੇ ਹਨਾ ਡਿਸਇਨਫੈਕਟੈਂਟਸ ਨੇ ਉਹਨਾਂ ਨੂੰ ਕਹਿੰਦੇ ਕੀ ਹੈ ਸ਼ੋਰਲੀ ਅਵੋਇਡ ਕੀਤਾ ਜਾਣਾ ਚਾਹੀਦਾ ਸੋ ਇਹ 7 ਕੁਐਸਚਨਸ ਨੇ ਐਂਡ ਤੁਹਾਡੇ ਕੋਲ ਸਾਰਿਆਂ ਕੋਲ ਇਹ ਰੀਡਿੰਗ ਹੈਗੀ ਆ ਅਗਰ ਤੁਹਾਡੇ ਕੋਲ ਪ੍ਰਿੰਟ ਆਊਟਸ ਹੈਗੇ ਆ ਬਹੁਤ ਵਧੀਆ ਗੱਲ ਆ ਅਦਰਵਾਈਜ਼ ਅਗਰ ਤੁਸੀਂ ਸਕਰੀਨ ਤੋਂ ਕਰਨਾ ਚਾਹੁੰਦੇ ਹੋ ਤਾਂ ਮੈਂ ਸਕਰੀਨ ਰੋਟੇਟ ਕਰ ਦੂੰਗੀ 7 ਕੁਐਸਚਨ ਨੇ 7 ਕੁਐਸਚਨਸ ਦੇ ਲਈ ਤੁਹਾਡੇ ਕੋਲ ਟੋਟਲ 10 ਮਿੰਟਸ ਨੇ 9:40 ਹੋਏ ਨੇ 9:50 ਤੱਕ ਟਾਈਮ ਆ ਫਟਾਫਟ ਆਪਣੇ ਆਨਸਰਸ ਕਰ ਲਓ ਐਂਡ ਮੈਂ ਕਿਸੇ ਨੂੰ ਵੀ ਪੁੱਛਣਾ ਹੈ ਆਨਸਰ ਜ਼ਰੂਰ ਕਰਨਾ ਚਾਹੇ ਤੁਹਾਡਾ ਸਹੀ ਹੋਵੇ ਚਾਹੇ ਤੁਹਾਡਾ ਗਲਤ ਹੋਵੇ 10 ਮਿੰਟਸ ਦਾ ਟਾਈਮ ਹੈ ਸੋ ਆ ਛੋਟਾ ਜਿਹਾ ਪੈਰਾਗ੍ਰਾਫ ਹੈ ਔਰ ਸਿੰਪਲ ਇੰਗਲਿਸ਼ ਲਿਖੀ ਹੋਈ ਹੈ ਇਹ ਵੀ ਨਹੀਂ ਕਿ ਤੁਸੀਂ ਉਹਨੂੰ ਸਮਝ ਨਹੀਂ ਸਕਦੇ ਸੋ 10 ਮਿੰਟਸ ਸਟਾਰਟ ਨੇ 9:40 ਹੋ ਗਏ 9:50 ਤੱਕ ਤੁਹਾਡੇ ਕੋਲ ਟਾਈਮ ਹੈ
हाँ जी स्टूडेंट्स ਤੁਹਾਡਾ ਟਾਈਮ ਅਪ ਹੋ ਚੁੱਕਿਆ ਸੋ ਮੈਨੂੰ ਦੱਸੋ ਫਸਟ ਆਨਸਰ ਕੀ ਲਗਾਇਆ I'm true. ਫਸਟ ਆਨਸਰ ਇਜ਼ ਟਰੂ ਕਰੈਕਟ ਹੈ ਜੀ ਸੈਕੰਡ ਆਨਸਰ ਫਾਲਸ ਥਰਡ ਨਾਟ ਗਿਵਨ Ma'am, Fourth second 'ਚ true. ਥੋੜੀ confusion ਹੈ। ਮੈਂ ਸਮਝਾਉਂਗੀ ਜੀ ਸਾਰੇ ਸਮਝਾਉਂਗੀ ਪਹਿਲਾਂ ਆਨਸਰਸ ਇੱਕ ਵਾਰ ਚੈੱਕ ਕਰ ਲਓ ਫਸਟ ਟਰੂ Yes, ma'am. ਸੈਕੰਡ ਫਾਲਸ Confused ਥਰਡ ਹੈ। ਨਾਟ ਗਿਵਨ Yes, ma'am. fourth true Yes, fifth ma'am. true sixth Yes, answer ma'am. is not given Not given. Seventh false. ma'am. seventh answer is false False. Yes, ma'am. ਠੀਕ ਹੈ ਜੀ Ma'am. ਸੋ ਆਨਸਰਸ ਹੁਣ ਦੱਸੋ ਕਿਹੜੇ ਕਿਹੜੇ ਚ ਡਾਊਟ ਹੈ Ma'am, only two. ਸੈਕਿੰਡ ਚ ਦੇਖੋ ਜੀ ਕਹਿੰਦੇ ਸਟੇਸ਼ਨ ਪ੍ਰੋਵਾਈਡ ਸੈਨੀਟਾਈਜ਼ਰ ਹਨਾ ਸੋ ਸੈਕਿੰਡ ਕੁਐਸਚਨ ਦੀ ਜਿਹੜੀ ਲੋਕੇਸ਼ਨ ਸੀ ਫਸਟ ਪੈਰਾ ਸੈਕਿੰਡ ਪੈਰਾਗ੍ਰਾਫ Second paragraph ਦੇ ਵਿੱਚ last ਵਿੱਚ ਹਾਂਜੀ ma'am. ਹਾਂਜੀ ਉਹਨਾਂ ਨੇ ਕਿਹਾ ਸੀਗਾ ਕਹਿੰਦੇ they also issued a communique to our staff on the pandemic apart from that rapid KL is also in the process of getting pharmaceutical companies to supply sanitizers for LRT stations ਹੁਣ ਉਹਨਾਂ ਨੇ ਕਿਹਾ ਉਹ ਹਲੇ ਪ੍ਰੋਸੈਸ ਦੇ ਵਿੱਚ ਹੈ ਉਹ ਕਹਿੰਦੇ ਪ੍ਰੋਵਾਈਡ ਕਰਦੇ ਆ ਪ੍ਰੋਸੈਸ ਦੇ ਮਤਲਬ ਤਾਂ ਵੀ ਹਲੇ ਚੱਲ ਰਿਹਾ ਹੈ ਵੀ ਪ੍ਰੋਵਾਈਡ ਕਰਨਾ ਹੈ ਜਾਂ ਨਹੀਂ ਕਰਨਾ ਉਹ ਹਲੇ ਇਨ ਪ੍ਰੋਸੈਸ ਹੈ ਉਹ ਦੂਸਰੇ ਕਹਿੰਦੇ ਵੀ ਉਹ ਪ੍ਰੋਵਾਈਡ ਕਰਦੇ ਆ ਸੋ ਦੈਟਸ ਵਾਈ ਆਨਸਰ ਕੀ ਹੋ ਗਿਆ ਜੀ ਤੁਹਾਡਾ ਕੰਟਰਾਡਿਕਟ ਫਾਲਸ ਠੀਕ ਹੈ ਹੋਰ ਕੋਈ ਡਾਊਟ ਕਿਸੇ ਦਾ ਹੋਰ ਕੁਐਸਚਨ Fourth and fifth. ਮੈਮ 5th Ma'am, fifth. fourth and fifth ਦੋਨੋਂ ਹੀ ਦੇਖਦੇ ਆ ਪਹਿਲਾਂ ਫਿਫਥ ਕੁਐਸਚਨ ਦੇਖਦੇ ਆ ਕਹਿੰਦੇ ਕੰਮਿਊਟਰ ਸ਼ੁੱਡ ਯੂਜ਼ ਅ ਸਪੈਸ਼ਲ ਕਾਰਡ ਟੂ ਅਸੈਸ ਸਟੇਸ਼ਨ ਸਰਵਿਸਿਜ਼ ਸੋ ਜੇ ਉਹਨਾਂ ਨੇ ਸਟੇਸ਼ਨ ਸਰਵਿਸਿਜ਼ ਅਸੈਸ ਕਰਨੀਆਂ ਨੇ ਤਾਂ ਉਹਨਾਂ ਨੂੰ ਕਹਿੰਦੇ ਸਪੈਸ਼ਲ ਕਾਰਡ ਯੂਜ਼ ਕਰਨਾ ਚਾਹੀਦਾ ਸੋ ਫਿਫਥ ਦੀ ਜਿਹੜੀ ਲੋਕੇਸ਼ਨ ਸੀ ਨਾ ਉਹ ਸੀਗੀ ਤੁਹਾਨੂੰ ਲਾਸਟ ਪੁਆਇੰਟਸ ਦੇ ਵਿੱਚ ਹੀ ਯੂਜ਼ ਦਾ ਟੱਚ ਆਹ ਵਾਲੇ ਪੁਆਇੰਟ ਦੇ ਵਿੱਚ ਯੂਜ਼ ਦਾ ਟੱਚ ਐਂਡ ਗੋ ਐਨ ਉਹਨਾਂ ਨੇ ਕੌਮੇ ਚ ਲਿਖਿਆ go card to reduce the need to touch surfaces at the ticket vending machines ticket counter etc and avoid touching paper money or coins so ਜਿਹੜਾ ਉਹਨਾਂ ਨੇ ਇਹ ਲਿਖਿਆ ਹੋਇਆ ਨਾ ਵੀ use touch n ਸੋ ਇਹ ਇੱਕ ਕੀ ਹੈ ਸਪੈਸ਼ਲ ਕਾਰਡ ਹੈ ਕਾਦੇ ਲਈ ਹੈ ਜਿਹੜੀਆਂ ਤੁਸੀਂ ਇਹ ਸਰਵਿਸਿਜ਼ ਗੈਟ ਕਰਨਾ ਚਾਹੁੰਦੇ ਹੋ ਇਸੇ ਤਰ੍ਹਾਂ ਫੋਰਥ ਸੀ fourth ਦੀ ਲੋਕੇਸ਼ਨ ਸੀਗੀ ਤੁਹਾਡੇ ਕੋਲ ਕਹਿੰਦੇ media sources have reported on an upcoming awareness campaign ਆਹ ਵਾਲੇ ਪੁਆਇੰਟ ਚ ਸੀਗਾ if ਵਾਲੇ ਪੁਆਇੰਟ ਚ ਕਹਿੰਦੇ this report in star talks ਕੀ ਆ ਇੱਕ ਚੈਨਲ ਆ media source ਹੀ ਆ star talks about how restrooms in KL central station have been provided with antibacterial soap and a hygiene awareness campaign will be taking place over a month in response to increase number of travelers so there is also a similar report in the new Straits Times so media sources ਦੇਖਣੇ ਸੀ ਉਹਨਾਂ ਨੇ ਕੀ ਕਹਤੇ ਦੋ media sources ਦੱਸਦੇ ਉਹਨਾਂ ਨੇ channels ਦੱਸ ਦਿੱਤੇ ਬਾਕੀ ਠੀਕ ਨੇ ਜੀ ਸਾਰੇ ਕੁਐਸਚਨਸ ਜੀ ਮੈਮ ਠੀਕ ਹੈ ਜੀ ਸੋ ਹੁਣ ਇਹ ਰੀਡਿੰਗ ਤਾਂ ਤੁਹਾਡੀ ਰਹੂਗੀ ਕੱਲ ਦੇ ਲਈ ਹੋਮਵਰਕ ਚ ਜਿਹੜੇ ਨੈਕਸਟ ਕੁਐਸਚਨ ਰਹਿ ਗਏ ਤੇ ਲੈਟਰ ਤੁਹਾਨੂੰ ਕੱਲ ਨੂੰ ਕਲਾਸ ਚ ਖੁਦ ਅਟੈਂਪਟ ਕਰਨ ਲਈ ਦਿੱਤਾ ਜਾਏਗਾ ਨੈਕਸਟ ਕੁਐਸਚਨ ਨੇ 8 to 13 ਠੀਕ ਹੈ ਪੈਰਾਗ੍ਰਾਫ ਮੈਚਿੰਗ ਦੇ ਨੇ ਨੈਕਸਟ ਕੁਐਸਚਨਸ ਨੇ 14 to 21 ਫਿਲਅਪਸ ਨੇ ਸੇਮ ਫਿਰ ਅਗਲੀਆਂ ਵੀ ਫਿਲਅਪਸ ਹੀ ਹੋਣਗੀਆਂ ਓਕੇ ਹੈਡਿੰਗਸ ਨੇ ਲਾਸਟ ਪੈਸੇਜ ਦੇ ਵਿੱਚ ਸਾਰੀਆਂ ਟਾਈਪਸ ਉਹੀ ਕੁਐਸਚਨ ਨੇ ਨੈਕਸਟ ਹੈ next question ਹੈ ਜੀ 28 to 32 true false and last question ਨੇ ਦਿੱਤੇ ਹੋਏ ਤੁਹਾਨੂੰ ਆਹ question statements ਦਿੱਤੀਆਂ ਨੀਚੇ ਆ ਤੁਹਾਨੂੰ ਚਾਰ options ਦਿੱਤੀਆਂ ਨੇ ਇਹ matching ਕਰਨੀਆਂ ਚਾਰ ਹੀ options ਨਹੀਂ ਕਾਫੀ ਸਾਰੀਆਂ ਨੇ G ਤੱਕ options ਨੇ ਠੀਕ ਹੈ ਤੇ ਇੱਕ ਹੋਰ ਲਾਸਟ ਦਿੱਤੇ ਹੋਏ ਆ ਦੋ MCQ ਤਿੰਨ MCQ questions ਸੋ ਇੱਕ ਵਾਰੀ ਇਹਨੂੰ ਤੁਸੀਂ ਖੁਦ attempt ਕਰ ਲਿਓ ਦੈਨ ਫਿਰ ਕੱਲ ਨੂੰ ਇਹਦੀ ਆਪਾਂ ਡਿਸਕਸ਼ਨ ਕਰਾਂਗੇ ਕਲਾਸ ਦੇ ਵਿੱਚ ਤੇ ਲੈਟਰ ਅਗੇਨ ਕਹਿ ਰਹੀ ਹਾਂ ਵੀ ਜਿੰਨੀਆਂ ਵੀ ਲੈਟਰਸ ਤੁਸੀਂ ਹੁਣ ਤੱਕ ਕੀਤੀਆਂ ਨੇ ਉਹਨਾਂ ਨੂੰ ਇੱਕ ਵਾਰੀ ਰੀਡ ਕਰ ਲਿਓ ਕਿ ਉਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਇਦਾਂ ਦੀ ਲੈਟਰ ਹੋਊਗੀ ਲੱਗ ਹੋਏਗੀ ਲੈਟਰ ਬਟ ਆਈਡੀਆ ਕੋਈ ਨਾ ਕੋਈ ਤੁਹਾਡਾ ਯੂਜ਼ ਹੋ ਜਾਊਗਾ ਸੋ ਜਸਟ ਹੁਣ 2 ਮਿੰਟ ਵੇਟ ਕਰੋ ਫਿਰ ਆਪਾਂ ਟਾਸਕ 2 ਦੀ ਕਲਾਸ ਸਟਾਰਟ ਕਰਾਂਗੇ
हेलो मैम। हाँ जी। क्लास अभी स्टार्ट तो नहीं हुई? नहीं जी नहीं, अभी स्टार्ट नहीं हुई। ਹੈਲੋ ਮੈਮ ਗੁੱਡ ਮਾਰਨਿੰਗ। गुड मॉर्निंग। ਮੈਮ ਆਹ ਵਾਲਾ ਟਾਸਕ ਕੀਤਾ ਨਹੀਂ ਹੋਇਆ ਪਹਿਲਾਂ? हाँ जी बच्चे दोबारा करवा रहे हैं, ये इंपॉर्टेंट टास्क है। कुछ कुछ स्टूडेंट्स ने किया होया, कुछ ने नहीं किया होया। सो ਓਕੇ ਜਿਹੜੇ ਮੈਮ। ਕੁਝ ਇੰਪੋਰਟੈਂਟ ਟਾਸਕ ਹੁੰਦੇ ਆ ਉਹ ਦੁਬਾਰਾ ਰਿਪੀਟ ਕਰਵਾ ਦਿੰਦੇ ਹੁੰਦੇ ਆ। ਠੀਕ ਹੈ।
हाँ जी बच्चे, मैं ऑडिबल टू एवरीवन? Yes, ma'am. Ma'am. गुड मॉर्निंग। Yes, ma'am. Good morning, ma'am. गुड मॉर्निंग। Morning, ma'am. मॉर्निंग बच्चे, मॉर्निंग। ਸੋ ਅੱਜ ਆਪਾਂ ਸਟਾਰਟਿੰਗ ਦੇ ਵਿੱਚ ਕੀ ਕਰਾਂਗੇ? ਲਿਸਨਿੰਗ ਦੇ ਵਰਡਸ ਕਰਾਂਗੇ, ਕੀ ਸਪੈਲਿੰਗ ਰਹਿਣਗੇ, ਕਿਵੇਂ ਉਹਨਾਂ ਨੂੰ ਯੂਜ਼ ਕਰਦੇ ਹੁੰਦੇ ਨੇ, ਤੇ ਐਕਚੁਅਲ ਤੁਹਾਨੂੰ ਬੇਸਿਕਲੀ ਉਹਨਾਂ ਦੇ ਸਪੈਲਿੰਗ ਹੀ ਨਹੀਂ ਆਉਂਦੇ ਹੁੰਦੇ, ਜਿਹਦੇ ਨਾਲ ਤੁਹਾਡਾ ਸਕੋਰ ਘਟ ਜਾਂਦਾ ਹੈ। ਪਹਿਲਾਂ ਕਰਾਂਗੇ ਮਨੀ ਰਿਲੇਟਡ ਵਰਡਸ, ਠੀਕ ਹੈ। ਪਹਿਲਾ ਵਰਡ ਕੀ ਆ? ਪਰਚੇਜ਼ ਕਰਨਾ। ਇਹਦੇ ਸਪੈਲਿੰਗ ਕੀ ਹੁੰਦੇ ਨੇ? PURCHASE। ਇਹਦੇ ਇਹੀ ਸਪੈਲਿੰਗ ਨੇ, ਸਿੰਗਲ ਈ ਤੇ ਸਿੰਗਲ ਏ, ਠੀਕ ਹੈ। ਉਸ ਤੋਂ ਬਾਅਦ ਹੈਗਾ ਜੀ ਪਾਰਸ਼ੀਅਲ ਰੀਫੰਡ। ਰੀਫੰਡ ਬੇਸਿਕਲੀ ਆਪਾਂ ਨੂੰ ਲਿਸਨਿੰਗ ਇਹਦੇ ਵਿੱਚ ਹੈਗੀ ਆ ਰੀਫੰਡ ਵਾਲੀ, ਜਦੋਂ ਉਹ ਕਹਿੰਦੇ ਹੁੰਦੇ ਨੇ ਕਿ ਮੈਂ ਤੁਹਾਡੀ ਕੰਪਨੀ ਤੋਂ ਇੱਕ ਪ੍ਰੋਡਕਟ ਬਾਏ ਕਰਿਆ ਸੀ ਜਿਹੜਾ ਗੁੱਡ ਕੰਡੀਸ਼ਨ ਦੇ ਵਿੱਚ ਹੈ ਨਹੀਂ ਸੀਗਾ, ਠੀਕ ਹੈ ਜੀ। ਪਾਰਸ਼ੀਅਲ ਮਤਲਬ PARTIAL, ਪਾਰਸ਼ੀਅਲ। ਰੀਫੰਡ ਮਤਲਬ ਮਨੀ ਨੂੰ ਜਦੋਂ ਦੁਬਾਰਾ ਤੋਂ ਵਾਪਿਸ ਕਰ ਦਿੰਦੇ ਨੇ, ਠੀਕ ਹੈ। ਅਗਲਾ ਹੈਗਾ ਨॉन ਰਿਫੰਡੇਬਲ। ਨॉन ਰਿਫੰਡੇਬਲ ਹੁੰਦਾ ਜਿਹਦਾ ਆਪਾਂ ਨੂੰ ਪੈਸਾ ਵਾਪਿਸ ਨਹੀਂ ਮਿਲਦਾ ਹੁੰਦਾ। ਹੁਣ ਮੈਂ ਕੋਈ ਵੀ ਚੀਜ਼ ਲਿਆਈ, ਉਹਨਾਂ ਨੇ ਉਹਦੇ ਤੇ ਕਿਸੇ ਕਿਸੇ ਦਾ ਹੁੰਦਾ ਵੀ ਜੇ ਤੁਹਾਨੂੰ ਨਹੀਂ ਪਸੰਦ ਆਇਆ ਤਾਂ ਤੁਹਾਨੂੰ ਪੈਸੇ ਵਾਪਿਸ ਕਰ ਦਾਂਗੇ, ਬਟ ਕੋਈ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੇ ਆਪਾਂ ਨੂੰ ਪੈਸੇ ਵਾਪਿਸ ਨਹੀਂ ਮਿਲਦੇ, ਉਹਨੂੰ ਕਹਿੰਦੇ ਆ ਨॉन ਰਿਫੰਡੇਬਲ। NON ਤੇ ਵਨ ਵਰਡ ਹੀ ਹੁੰਦਾ ਜੀ, ਨॉन ਪਲੱਸ ਦੇ ਨਾਲ ਹਾਈਫਨ ਹੁੰਦਾ। ਅਗਲਾ ਹੈਗਾ ਮਾਸਟਰ ਕਾਰਡ। ਮਾਸਟਰ ਕਾਰਡ ਵੀ ਇੱਕ ਯੂਜ਼ ਗੈਜਟ ਹੁੰਦਾ ਹੈ। ਵੀਜ਼ਾ ਵੀ ਬੱਚੇ ਇੱਕ ਵੀਜ਼ਾ ਕਾਰਡ ਹੁੰਦਾ ਹੈ ਮਨੀ ਦੇ ਟ੍ਰਾਂਸਫਰਿੰਗ ਲਈ, ਉਹਨੂੰ ਕਹਿੰਦੇ ਹੁੰਦੇ ਨੇ ਵੀਜ਼ਾ। ਉਹ ਨਹੀਂ ਵੀ ਜਿਹੜਾ ਆਪਣੀ ਫਾਈਲ ਲੱਗਦੀ ਹੈ, ਵੀਜ਼ਾ ਕਾਰਡ ਵੀ ਹੁੰਦਾ ਇੱਕ। ਅਗਲਾ ਹੈਗਾ ਡਿਸਟ੍ਰੀਬਿਊਸ਼ਨ ਕਾਸਟ, ਜਿਹਦੇ ਸਪੈਲਿੰਗ ਦੇਖੋਗੇ ਤੇ ਇਹਨਾਂ ਸਪੈਲਿੰਗ ਦਾ ਇਹ ਨਹੀਂ ਪਤਾ ਤੁਹਾਡਾ ਸੈਟਰਡੇ ਨੂੰ ਟੈਸਟ ਹੋ ਜੇ, ਇਹ ਨਹੀਂ ਪਤਾ ਲਿਸਨਿੰਗ ਦੇ ਟਾਈਮ ਕਦੇ ਟੈਸਟ ਹੋ ਜੇ। ਟੈਸਟ ਹੋਊਗਾ ਜ਼ਰੂਰ। ਅੱਜ ਦੋ ਟਾਈਪ ਦੇ ਕਰਾਂਗੇ, ਇੱਕ ਮਨੀ ਮੈਟਰਸ, ਇੱਕ ਸਬਜੈਕਟ, ਤੇ ਇਹਨਾਂ ਦਾ ਟੈਸਟ ਕਦੋਂ ਵੀ ਹੋ ਸਕਦਾ। ਮੈਂ ਲੱਗਦੀ ਕਲਾਸ ਦੇ ਵਿੱਚ ਇਕੱਲਾ ਵਰਡ ਬੋਲਿਆ ਕਰੂੰ ਤੇ ਕਿਸੇ ਨੂੰ ਵੀ ਕਿਹਾ ਕਰੂੰ ਵੀ ਤੁਸੀਂ ਮੈਨੂੰ ਸਪੈਲਿੰਗ ਦੱਸੋਗੇ, ਠੀਕ ਹੈ ਜੀ। Yes, ma'am. ਅਗਲਾ ਹੈਗਾ ਇਨਕਮ। ਇਨਕਮ ਸਾਰਿਆਂ ਨੂੰ ਹੀ ਪਤਾ ਵੀ ਕੀ ਹੁੰਦੀ ਹੈ, ਜਿਹੜਾ ਆਪਾਂ ਪੈਸਾ ਕਮਾਉਂਦੇ ਹਾਂ। ਅਗਲਾ ਹੈਗਾ ਫਾਈਨੈਂਸ ਡਿਪਾਰਟਮੈਂਟ, ਜਿਹੜਾ ਡਿਪਾਰਟਮੈਂਟ ਪੈਸੇ ਦੇ ਰਿਗਾਰਡਿੰਗ ਚੀਜ਼ਾਂ ਨੂੰ ਸਾਂਭਦਾ ਹੈਗਾ, ਜਾਂ ਜਿਹਦੇ ਵਿੱਚ ਸਾਰੀ ਮੈਨੇਜਮੈਂਟ ਹੁੰਦੀ ਹੈ ਪੈਸੇ ਨੂੰ ਰਿਗਾਰਡਿੰਗ, ਉਹਨੂੰ ਫਾਈਨੈਂਸ ਕਹਿੰਦੇ ਨੇ। ਅਗਲਾ ਹੈਗਾ ਬਜਟ ਡਿਫਿਕਟ। ਇਹਨਾਂ ਸਾਰਿਆਂ ਦੇ ਬੇਸਿਕਲੀ ਲੋੜ ਹੈ ਤੁਹਾਨੂੰ ਜੀ ਯਾਦ ਕਰਨ ਦੀ। ਕੀ ਯਾਦ ਕਰਨ ਦੀ? ਸਪੈਲਿੰਗਸ। ਅਗਲਾ ਹੈਗਾ ਰੀਟੇਲ ਵਾਊਚਰ, VOUCHER ਹੁੰਦਾ ਹੈ। ਅਗਲਾ Ma'am, ਕੂਪਨ। defect मतलब? ਹਾਂਜੀ Ma'am, defect मतलब? ਘੱਟ ਘੱਟ Okay, thank you. ਦੈਨ ਉਸ ਤੋਂ ਬਾਅਦ ਵਾਊਚਰ। ਕੂਪਨ ਨੂੰ ਤਾਂ ਤੁਸੀਂ ਇੰਨਾ ਰੱਟ ਹੀ ਲਓ ਨਾ ਕਿ ਜਦੋਂ ਵੀ ਲਿਸਨਿੰਗ ਦੇ ਵਿੱਚ ਤੁਹਾਨੂੰ ਪਤਾ ਮਨੀ ਰਿਗਾਰਡਿੰਗ ਗੱਲ ਹੋਊ ਤਾਂ ਕੂਪਨ ਤਾਂ ਉਹ ਜ਼ਰੂਰ ਬੋਲਣਗੇ। ਪਬਲਿਕ ਮਨੀ, ਟੈਕਸ ਪੇਅਰਸ ਮਨੀ, ਡੈਬਿਟ, ਇੰਟਰਸਟ ਫ੍ਰੀ ਕ੍ਰੈਡਿਟ, ਫੈਮਿਲੀ ਇਨ ਐਡਵਾਂਸ, ਇਹ ਵੀ ਹੋ ਸਕਦਾ। ਐਨੂਅਲ ਫੀਸ। ਐਨੂਅਲ ਫੀਸ ਸਭ ਤੋਂ ਜ਼ਿਆਦਾ ਰਿਪੀਟ ਹੋਣ ਵਾਲਾ ਵਰਡ ਹੈ। ਮੈਂਬਰਸ਼ਿਪ ਸਭ ਤੋਂ ਜ਼ਿਆਦਾ ਰਿਪੀਟ ਹੋਣ ਵਾਲਾ ਵਰਡ ਹੈ। ਇੰਟਰਸਟ ਰੇਟ, ਫਾਈਨੈਂਸਿਸ, ਇਹ ਵੀ ਬਹੁਤ ਰਿਪੀਟ ਹੋਣ ਵਾਲਾ ਵਰਡ ਹੈ। ਡਿਊਟੀ ਫ੍ਰੀ ਸਟੋਰ, ਇਹ ਕਿਤੇ ਕਿਤੇ ਯੂਜ਼ ਹੁੰਦਾ। ਕੈਸ਼, ਡੈਬਿਟ, ਕ੍ਰੈਡਿਟ, ਚੈੱਕ, ਡਿਪੋਜ਼ਿਟ, ਜਿਹੜੇ ਆਹ ਨੇ ਨਾ ਤਿੰਨ, ਬਾਈ ਕੈਸ਼, ਬਾਈ ਡੈਬਿਟ, ਬਾਈ ਕ੍ਰੈਡਿਟ, ਇਹ ਤਾਂ ਇੰਨੇ ਵਾਰੀ ਯੂਜ਼ ਹੋਣਗੇ ਨਾ, ਇੰਨੇ ਕੁ ਵਾਰੀ ਵੀ ਤੁਹਾਨੂੰ ਇਹਨਾਂ ਦੇ ਤਾਂ ਟਿਪਸ ਤੇ ਹੋਣੇ ਚਾਹੀਦੇ ਨੇ ਸਪੈਲਿੰਗ। ਅਗਲਾ ਹੈਗਾ ਚੈੱਕ, ਬਹੁਤ ਯੂਜ਼ ਹੁੰਦਾ। ਡਿਪੋਜ਼ਿਟ, ਟਿਊਸ਼ਨ ਫੀ, ਉਹ ਵੀ ਯਾਦ ਕਰ ਲਓ। ਅਗਲਾ ਹੈਗਾ ਪਾਵਰਟੀ, ਬੈਂਕ ਸਟੇਟਮੈਂਟ, ਮਨੀ ਮੈਨੇਜਮੈਂਟ, ਕਰੰਟ ਅਕਾਊਂਟ, ਸਟੂਡੈਂਟ ਅਕਾਊਂਟ, ਵਿਡਰੋ ਯਾਦ ਕਰ ਲਓ, ਸਟੂਡੈਂਟ ਅਕਾਊਂਟ ਯਾਦ ਕਰ ਲਓ। ਅਗਲਾ ਹੈਗਾ ਲੋ ਰਿਸਕ ਇਨਵੈਸਟਮੈਂਟ, ਇਹ ਵੀ ਜ਼ਰੂਰੀ ਹੈ। ਗ੍ਰੇਸ ਪੀਰੀਅਡ, ਇਹ ਵੀ ਬਹੁਤ ਜ਼ਰੂਰੀ ਹੈ।
ਉਸ ਤੋਂ ਬਾਅਦ ਹੈਗਾ ਜੀ ਸਬਜੈਕਟ, ਮਤਲਬ ਸਬਜੈਕਟਾਂ ਦੇ ਜਦੋਂ ਨਾਮ ਆ ਜਾਂਦੇ ਨੇ, ਪਹਿਲਾ ਕੀ ਹੈ ਫਿਜ਼ਿਕਸ, ਕੈਮਿਸਟਰੀ, ਮੈਥਮੈਟਿਕਸ, ਸਾਇੰਸ ਤੇ ਸਾਈਕੋਲੋਜੀ ਦੇ ਵਿੱਚ ਪੀ ਕੀ ਹੁੰਦੀ ਹੈ ਜੀ, ਸਾਇਲੈਂਟ ਹੁੰਦੀ ਆ। ਇਹ ਨਹੀਂ ਵੀ ਇਹਨੂੰ ਪੜ੍ਹੀ ਤਾਂ ਸਾਈਕੋਲੋਜੀ ਜਾਂਦੇ, ਫਿਰ ਪੀ ਕਿੱਥੋਂ ਆ ਗਈ? ਠੀਕ ਹੈ ਜੀ। ਯੈਸ ਮੈਮ, ਸਾਇਲੈਂਟ ਹੁੰਦੀ ਹੈ। ਅਗਲਾ ਹੈਗਾ ਐਂਥਰੋਪੋਲੋਜੀ, ਉਸ ਤੋਂ ਬਾਅਦ ਇਕਨੋਮਿਕਸ, ਫਿਲੋਸਫੀ, ਪਰਫਾਰਮਿੰਗ ਆਰਟਸ, ਵਿਜ਼ੂਅਲ ਆਰਟਸ, ਹਿਊਮੈਨਿਟੀਜ਼, ਪੋਲਿਟਿਕਸ, ਹਿਸਟਰੀ, ਬਾਇਓਲੋਜੀ, ਇਹ ਬਹੁਤ ਯੂਜ਼ ਹੁੰਦਾ। ਅਗਲਾ ਹੈਗਾ ਆਰਕੀਟੈਕਚਰ, ਇਹਦੇ ਸਪੈਲਿੰਗ ਬਹੁਤ ਜ਼ਰੂਰੀ ਨੇ, ਲਾਅ, ਜਿਓਗ੍ਰਾਫੀ, ਆਰਕਿਓਲੋਜੀ, ਲਿਟਰੇਚਰ, ਬਿਜ਼ਨਸ ਮੈਨੇਜਮੈਂਟ, ਐਗਰੀਕਲਚਰ ਐਂਡ ਸਟੈਟਿਕਸ। ਠੀਕ ਹੈ ਬੱਚੇ ਜੀ, यस मैम। ਸਮਝ ਆ ਰਿਹਾ ਸਾਰਿਆਂ ਨੂੰ? मेरी ना ਹਾਂਜੀ लिखने से ज्यादा एप्स दी मिस्टेक हुंदी है मैम। ਬੱਚੇ ਸਮਝਿਆ ਕਰੋ, ਸਿੰਗੂਲਰ ਬੋਲ ਰਿਹਾ ਕਿ ਪਲੂਰਲ। ਸਿੰਗੂਲਰ ਮਤਲਬ ਇੱਕ, ਜਿਹਦੇ ਮਗਰ ਐਸ ਨਹੀਂ ਲੱਗੂ, ਬਟ ਪਲੂਰਲ ਮਤਲਬ ਦੋ, ਮਤਲਬ ਐਸ ਲੱਗੂਗੀ ਹੀ ਲੱਗੂਗੀ। ਹੁਣ ਮਨੀ ਮੈਟਰਸ ਮਤਲਬ ਇੱਕ ਤੋਂ ਵੱਧ ਨੇ ਤਾਂ ਐਸ, ਜੇ ਸਿੰਗੂਲਰ ਆ ਤਾਂ ਕੱਲਾ ਮੈਟਰ। यस मैम। ਕਲੀਅਰ? मैम एक और जिद्दां ਆਪਾਂ ਦੋ ਲਿਖਾਂਗੇ, ਜਿੱਦਾਂ ਆਪਸ਼ਨ 'ਚ ਡਿਊਟੀ ਫ੍ਰੀ ਸਟੋਰ ਆ ਗਿਆ, ਆਪਾਂ ਹਾਈਪਨ ਨਹੀਂ ਪਾਇਆ, ਫਿਰ ਆਪਣਾ ਆਨਸਰ ਰੋਂਗ ਹੋ ਜਾਊਗਾ। ਹਾਂਜੀ। ਓਕੇ ਮੈਮ। ਦੈਨ ਬੱਚੇ ਇਹਨਾਂ ਦਾ ਲਓ ਸਕਰੀਨਸ਼ਾਟ ਤੇ ਉਸ ਤੋਂ ਬਾਅਦ ਆਪਾਂ ਅੱਗੇ ਦੇਖਦੇ ਹਾਂ। ਡਨ ਬੱਚੇ? यस मैम। ਕੱਲ ਤੁਹਾਨੂੰ ਟਾਸਕ ਦਿੱਤਾ ਸੀ ਘਰੋਂ ਕਰਨਾ, ਟਾਸਕ 2 ਪਲੱਸ ਟਾਸਕ 1। ਠੀਕ ਹੈ, ਸਾਰਿਆਂ ਨੂੰ ਕਿਹਾ ਸੀ ਵੀ ਤੁਸੀਂ 40 ਮਿੰਟਸ ਦਾ ਟਾਈਮ ਪੀਰੀਅਡ ਲਾ ਕੇ ਇਹਨੂੰ ਆਪਣੀ ਵਰਡਿੰਗ ਦੇ ਵਿੱਚ, ਆਪਣੇ ਪੁਆਇੰਟਸ ਦੇ ਨਾਲ ਤੁਸੀਂ ਇਹਨੂੰ ਕੀ ਕਰੋਗੇ, ਅਟੈਂਪਟ ਕਰੋਗੇ। ਤੇ ਫਿਰ ਜਿਹੜੇ ਬੱਚਿਆਂ ਨੇ ਇਹ ਸਮਝਿਆ ਕਿ ਟੀਚਰ ਨੂੰ ਤਾਂ ਪਤਾ ਹੀ ਨਹੀਂ ਲੱਗਣਾ, ਗੂਗਲ ਦਾ ਸੇਮ ਸੈਂਪਲ ਤੁਸੀਂ ਨੋਟਬੁੱਕ ਤੇ ਸਾਨੂੰ ਲਿਖ ਕੇ ਚੈੱਕ ਕਰਨ ਨੂੰ ਭੇਜ ਰਹੇ ਹੋ। ਮੈਂ ਨਾਮ ਨਹੀਂ ਲਵਾਂਗੀ ਸਟੂਡੈਂਟਸ ਦਾ ਵੀ ਕਿੰਨਾ ਨੇ ਇਹ ਚੀਜ਼ ਕੀਤੀ ਸੀ, ਉਹਨਾਂ ਨੂੰ ਪਤਾ ਹੀ ਹੈ ਵੀ ਕਿੰਨਾ ਨੇ ਦੇਖ ਕੇ ਕਰਿਆ ਸੀ। ਤੇ ਸਾਡਾ ਉਹਦੇ ਵਿੱਚ ਕੋਈ ਨਹੀਂ ਗਿਆ, ਅਸੀਂ ਸਿੰਪਲ ਟਿਕਸ ਮਾਰਨੀਆਂ ਸੀ। ਜੇ ਤੁਸੀਂ ਗੂਗਲ ਤੋਂ ਸੈਂਪਲ ਸਟੂਡੈਂਟ ਹੋ ਕੇ ਦੇਖ ਰਹੇ ਹੋ, ਅਸੀਂ ਤਾਂ ਫਿਰ ਵੀ ਟੀਚਰ ਹਾਂ ਜੀ, ਸਾਨੂੰ ਨਹੀਂ ਪਤਾ ਹੋਊਗਾ ਕਿ ਗੂਗਲ ਦਾ ਸੈਂਪਲ ਕੀ ਹੈ। ਸੇਮ ਟੂ ਸੇਮ ਸੈਂਪਲ, ਬਸ ਫਰਕ ਕੀ ਸੀ, ਉਹ ਸੈਂਪਲ ਦੀਆਂ ਲਾਸਟ ਵਾਲੀਆਂ 3 ਲਾਈਨਾਂ ਜਿਹੜੀਆਂ ਲਿਖੀਆਂ ਸੀ ਉਹ ਉਹਨਾਂ ਨੇ ਲਿਖਿਆ ਨਹੀਂ ਵੀ ਡਾਊਟ ਨਾ ਕ੍ਰੀਏਟ ਹੋਵੇ। ਸੋ ਇਹਦੇ ਵਿੱਚ ਬੇਵਕੂਫ ਕੌਣ ਬਣ ਰਿਹਾ? ਫੀਸ ਤੁਸੀਂ ਭਰ ਰਹੇ ਹੋ ਬੱਚੇ, ਅਸੀਂ ਨਹੀਂ ਭਰ ਰਹੇ। ਜੇ ਤੁਸੀਂ ਆਪਣਾ ਲਿਖ ਕੇ ਭੇਜਦੇ, ਸਾਨੂੰ ਉਹਦੇ ਵਿੱਚ ਗਲਤੀਆਂ ਕੱਢਣੀਆਂ ਪੈਣੀਆਂ ਸੀ, ਬਟ ਤੁਸੀਂ ਤਾਂ ਸੈਂਪਲ ਭੇਜਦਾ, ਉਹ ਵੀ ਸੇਮ ਗੂਗਲ ਵਾਲਾ। ਇਹ ਕੀ ਗੱਲ ਹੋਈ ਜੀ, ਦੱਸੋਗੇ? ਕਿਹਦਾ ਲਾਸ ਹੈ ਇਹਦੇ ਵਿੱਚ, ਸਟੂਡੈਂਟ ਦਾ ਕਿ ਟੀਚਰ ਦਾ? ਸਟੂਡੈਂਟ ਦਾ। ਸੋ ਨੈਕਸਟ ਟਾਈਮ ਤੋਂ ਅਟੈਂਪਟ ਹੀ ਨਾ ਕਰਿਆ ਕਰੋ ਬੱਚੇ। ਕਿਉਂ ਤੁਸੀਂ ਆਪਣੀ ਇੱਕ ਪੇਜ ਖਰਾਬ ਕਰਿਆ, ਕਿਉਂ ਪੈਨਸਲ ਖਰਾਬ ਕਰੀ? ਜਦੋਂ ਨਹੀਂ ਆ ਰਿਹਾ ਉਸ ਦਿਨ ਅਟੈਂਪਟ ਨਾ ਕਰੋ, ਕਿਉਂਕਿ ਤੁਹਾਨੂੰ ਕਿਹਾ ਗਿਆ ਸੀ ਕਿ ਬਾਅਦ ਦੇ ਵਿੱਚ ਤੁਹਾਨੂੰ ਉਹ ਚੀਜ਼ ਕਰਵਾ ਦਿੱਤੀ ਜਾਊਗੀ। ਬਟ ਜਦੋਂ ਆਪਾਂ ਸੇਮ ਚੀਜ਼ ਕਾਪੀ ਪੇਸਟ ਕਰ ਰਹੇ ਹਾਂ ਤਾਂ ਉਹਦੇ ਵਿੱਚ ਲਾਸ ਕਿਹਦਾ? ਤੁਹਾਡਾ ਹੀ ਲਾਸ ਹੈ ਨਾ ਜੀ। ਸੋ ਨੈਕਸਟ ਟਾਈਮ ਤੋਂ ਕੋਈ ਵੀ ਗੂਗਲ ਤੋਂ ਕਾਪੀ ਪੇਸਟ ਕਰਕੇ ਨਾ ਹੀ ਭੇਜਿਓ, ਕਿਉਂਕਿ ਟੀਚਰ ਨੂੰ ਜੀ ਉਹਦੀ ਪਤਾ ਲੱਗ ਜਾਂਦਾ ਵੀ ਬੱਚੇ ਨੂੰ ਕਿਹੜੀ ਚੀਜ਼ ਅਸੀਂ ਕਰਾਉਣਾ ਤੇ ਕਿਹੜੀ ਚੀਜ਼ ਉਹਨਾਂ ਨੇ ਪਤਾ ਨਹੀਂ ਕਿੱਥੋਂ ਲਿਖੀ ਹੋਈ ਹੈ। ਉਹ ਵਰਡ ਤਾਂ ਆਪਾਂ ਕਦੇ ਕਰੇ ਹੀ ਨਹੀਂ ਨਾ, ਆਪਾਂ ਉਹ ਸਟਾਰਟਿੰਗ। ਕੱਲ ਟਾਸਕ ਕੀ ਸੀਗਾ, ਰੀਜ਼ਨਸ ਐਂਡ ਸੋਲਿਊਸ਼ਨ, ਉਹਦੇ ਵਿੱਚ ਔਨ ਦਾ ਵਨ ਹੈਂਡ, ਔਨ ਦਾ ਅਦਰ ਹੈਂਡ ਕਿਵੇਂ ਯੂਜ਼ ਹੋ ਜਾਊਗਾ? ਉਹ ਕਦੋਂ ਕਨੈਕਟਰ ਯੂਜ਼ ਹੁੰਦੇ ਨੇ? ਜਦੋਂ ਆਪਾਂ ਦੋ ਅਲੱਗ-ਅਲੱਗ ਪੁਆਇੰਟਾਂ ਦੀ ਗੱਲ ਕਰਦੇ ਹਾਂ, ਵੀ ਇੱਕ ਵਿਊ ਨੂੰ ਡਿਸਕਸ ਕਰ ਰਹੇ ਹਾਂ, ਦੂਜੇ ਵਿਊ ਦੇ ਬੀਪੀ ਦੇ ਵਿੱਚ ਦੂਸਰੇ ਵਿਊ ਨੂੰ, ਉਹਦੇ ਉਲਟ ਵਾਲੇ ਨੂੰ ਡਿਸਕਸ ਕਰ ਰਹੇ ਹਾਂ, ਤੇ ਤੁਸੀਂ ਔਨ ਦਾ ਵਨ ਹੈਂਡ ਤੇ ਅਦਰ ਹੈਂਡ ਆਪਾਂ ਤਾਂ ਕਰੇ ਹੀ ਨਹੀਂ। 2 ਹਫ਼ਤੇ ਤੋਂ ਜਿਹੜੀਆਂ ਆਪਾਂ ਕੁਐਸਚਨ ਟਾਈਪ ਕਰ ਰਹੇ ਹਾਂ ਉਹਦੇ ਵਿੱਚ ਕੀ ਕਰ ਰਹੇ ਹਾਂ, ਟੂ ਕਮੈਂਸ ਵਿਦ, ਤੇ ਉਸ ਤੋਂ ਬਾਅਦ ਡਿਸਕਸ ਅਫੋਰਮੈਂਸ਼ਨਡ ਵਾਲਾ ਕਰ ਰਹੇ ਹਾਂ। ਇਹ ਤਾਂ ਆਪਾਂ ਕਰਿਆ ਹੀ ਨਹੀਂ ਹਲੇ ਤੱਕ, ਤੇ ਨਾ ਇਹ ਰੈਲੀਵੈਂਟ ਆ। ਜਰਨਲ ਰਾਈਨ ਸਾਰੇ ਕੁਛ ਕੁ ਬੱਚੇ, ਮਤਲਬ 100 ਜੋ 50% ਦੀ ਰੈਲੀਵੈਂਟ ਹੁੰਦੀ ਹੈ,
ਨਹੀਂ ਰੈਲੀਵੈਂਟ ਹੁੰਦੀ। ਕਿਸੇ ਕਿਸੇ ਦੀ ਜਿਹੜੀ ਆਪਾਂ ਰੀਫਰੇਜ਼ ਕਰਦੇ ਹੁੰਦੇ ਆ ਉਹਦੇ ਵਿੱਚ ਜਿਹੜਾ ਮੇਨ ਟਾਸਕ ਦੀ ਚੀਜ਼ ਰਹਿ ਜਾਂਦੀ ਆ ਵੀ ਟਾਸਕ ਨੇ ਪੁੱਛਿਆ ਕੀ ਆ ਉਹ ਤਾਂ ਹੁੰਦਾ ਹੀ ਨਹੀਂ, ਕੁਛ ਉਹਦੇ ਵਿੱਚ ਹੋਰ ਹੀ ਲਿਖਿਆ ਹੁੰਦਾ। ਤੇ ਜੇ ਟਾਸਕ ਹੈਗਾ ਵੀ ਐਡਵਾਂਟੇਜ ਡੂ ਦਾ ਐਡਵਾਂਟੇਜ ਆਊਟਵੇ ਦਾ ਡਿਸਐਡਵਾਂਟੇजेस, ਉਹਦੇ ਵਿੱਚ ਤੁਸੀਂ ਅਟੈਂਪਟ ਕਰੀ ਜਾਂਦੇ ਹੋ ਵੀ ਇਹ ਇੱਕ ਨੈਗੇਟਿਵ ਅਪਰੋਚ ਹੈ, ਉਹ ਤਾਂ ਤੁਹਾਡੀ ਸਾਰੀ ਥੀਸਿਸ ਹੀ ਗਲਤ ਜਾ ਰਹੀ ਹੈ। ਟਾਸਕ ਹੈਗਾ ਵੀ ਐਡਵਾਂਟੇਜ ਵੱਧ ਨੇ ਕਿ ਡਿਸਐਡਵਾਂਟੇਜ ਵੱਧ ਨੇ, ਤੁਸੀਂ ਕਹੀ ਜਾਂਦੇ ਹੋ ਵੀ ਇਹ ਅਪਰੋਚ ਹੀ ਨੈਗੇਟਿਵ ਆ। ਉਹ ਤਾਂ ਆਊਟਵੇ ਵਾਲਾ ਟਾਸਕ ਆ, ਇੱਕ ਤਾਂ ਆਪਾਂ ਨੂੰ ਕਰਨਾ ਹੀ ਪਊ ਵੀ ਬਈ ਐਡਵਾਂਟੇਜ ਵੱਧ ਨੇ ਜਾਂ ਡਿਸਐਡਵਾਂਟੇਜ ਵੱਧ ਨੇ। ਸੋ ਬੇਸਿਕਲੀ ਇੰਨੀਆਂ ਕੁ ਸਿਲੀ ਐਰਰਸ ਹੋ ਰਹੀਆਂ ਨੇ। ਹੁਣ ਬੀਪੀ ਤੁਹਾਨੂੰ ਕੀ ਕਿਹਾ ਗਿਆ ਵੀ ਜਿਹੜਾ ਕਨਕਲੂਜਨ ਹੋਊਗਾ ਉਹ ਤੁਹਾਡੇ ਦੋਨੇ ਬੀਪੀਜ਼ ਦੇ ਵਿੱਚ ਜੋ ਲਿਖਿਆ ਹੋਊ ਉਹਨਾਂ ਦਾ ਨਿਚੋੜ ਹੋਊਗਾ। ਬੀਪੀਜ਼ ਦੇ ਵਿੱਚ ਤਾਂ ਉਹ ਗੱਲ ਹੀ ਨਹੀਂ ਕਰੀ, ਕਨਕਲੂਜਨ ਦੇ ਵਿੱਚ ਤੁਸੀਂ ਨਵੀਂ ਚੀਜ਼ ਕਿਵੇਂ ਐਡ ਔਨ ਕਰ ਰਹੇ ਹੋ ਜੀ। ਤੁਹਾਨੂੰ ਕਿੰਨਾ ਹੀ ਮੱਥਾ ਮਾਰਿਆ ਜਾਂਦਾ ਆਨਲਾਈਨ ਕਲਾਸ ਦੇ ਉੱਤੇ, ਬਟ ਫੇਰ ਵੀ ਤੁਹਾਡਾ ਰਿਸਪੌਂਸ ਨਹੀਂ ਆ ਰਿਹਾ ਜੀ। ਸਭ ਤੋਂ ਕੱਲ ਜਿਹੜੀ ਬੁਰੀ ਗੱਲ ਦੇਖੀ ਗਈ ਕਿ ਕਾਪੀ ਪੇਸਟ ਵਾਲੀ, ਫਿਰ ਫੀਸ ਭਰ ਹੀ ਕਿਉਂ ਰਹੇ ਹੋ ਬੱਚੇ ਜਦੋਂ ਤੁਸੀਂ ਭੇਜਣਾ ਹੀ ਗੂਗਲ ਤੋਂ ਕਾਪੀ ਪੇਸਟ ਕਰਕੇ ਆ। ਜਿਹੜੀ ਚੀਜ਼ ਤੁਹਾਨੂੰ ਕਲਾਸ ਦੇ ਵਿੱਚ ਕਰਵਾਈ ਜਾਂਦੀ ਹੈ ਉਸ ਤੇ ਹੀ ਰਹੋ, ਉਹ ਇਨਫ ਹੈ ਸਕੋਰ ਲੈਣ ਦੇ ਲਈ। ਉਹਦੇ ਨਾਲ 7.5 ਆ ਜਾਣਗੇ ਆਰਾਮ ਦੇ ਨਾਲ। ਜਿਹੜੇ ਗਲਾਂਸ ਪਤਾ ਨਹੀਂ ਤੁਸੀਂ ਕਿਹੜੇ ਵਰਡ ਯੂਜ਼ ਕਰਦੇ ਹੋ ਸਟਾਰਟ ਕਨੈਕਟਰ ਕਰਨ ਲਈ, ਉਹ ਤਾਂ ਆਪਾਂ ਕਰੇ ਹੀ ਨਹੀਂ, ਆਪਾਂ ਸਿੰਪਲ ਕਰਦੇ ਹਾਂ ਟੂ ਬਿਗਨ ਵਿਦ, ਮੂਵਿੰਗ ਫਰਦਰ, ਇਹੋ ਜਿਹੇ ਜਿਹੜੇ ਤੁਸੀਂ ਇਹ ਯੂਜ਼ ਕਰੀ ਜਾਂਦੇ ਹੋ ਤਾਂ ਤੁਹਾਡੇ ਲਈ ਹੀ ਨੈਗੇਟਿਵ ਹੈ ਜੀ। ਸਕਰੀਨ ਤੁਹਾਡੇ ਨਾਲ ਇੱਕ ਸ਼ੀਟ ਸ਼ੇਅਰ ਹੋ ਰਹੀ ਹੈ, ਇਹ ਸ਼ੀਟ ਦਿਖ ਰਹੀ ਹੈ ਸਾਰਿਆਂ ਨੂੰ? ਯੈਸ ਯੈਸ ਮੈਮ। ਮੈਮ। ਇਹਦੇ ਉੱਤੇ ਜਿੱਥੇ ਮੈਂ ਕਰਸਰ ਘੁਮਾ ਰਹੀ ਹਾਂ ਉੱਥੇ ਇੱਕ ਸੈਕਸ਼ਨ ਹੈ ਮੈਮੋਰਾਈਜ਼ਡ। ਇਹਦਾ ਮਤਲਬ ਕੀ ਹੁੰਦਾ? ਯਾਦ ਕੀਤੀਆਂ ਹੋਈਆਂ ਚੀਜ਼ਾਂ। ਯਾਦ ਕੀਤੀਆਂ ਹੋਈਆਂ ਚੀਜ਼ਾਂ। ਜਦੋਂ ਤੁਹਾਡਾ ਐਗਜ਼ਾਮੀਨਰ ਤੁਹਾਡਾ ਪੇਪਰ ਚੈੱਕ ਕਰ ਰਿਹਾ, ਤੁਹਾਡਾ ਟਾਸਕ ਚੈੱਕ ਕਰ ਰਿਹਾ, ਪਹਿਲਾਂ ਉਹ ਕੀ ਦੇਖੂਗਾ? ਟਾਸਕ ਅਚੀਵਮੈਂਟ, ਜਿਹਦੇ ਵਿੱਚ ਕੀ ਦੇਖਿਆ ਜਾਂਦਾ ਵੀ ਤੁਹਾਡਾ ਟਾਸਕ ਅੰਡਰ ਲੈਂਥ ਤਾਂ ਨਹੀਂ ਹੈਗਾ, ਮਤਲਬ ਉਹਦੇ ਵਰਡਸ ਤਾਂ ਨਹੀਂ ਘਟ ਰਹੇ, ਕਿੰਨੇ ਵਰਡ ਦਾ ਲਿਖ ਰਹੇ ਹੋ ਉਹ ਦੱਸਣਗੇ। ਦੈਨ ਆਫ ਟੌਪਿਕ ਕਿੰਨਾ ਲਿਖਿਆ ਉਹ ਉਸਦੇ ਵੀ ਸਕੋਰ ਦੇਣਗੇ। ਮੈਮੋਰਾਈਜ਼ਡ, ਕਿੰਨੀਆਂ ਲਾਈਨਾਂ ਤੁਸੀਂ ਗੂਗਲ ਤੋਂ ਰਟੀਆਂ ਰਟਾਈਆਂ ਲਿਖ ਰਹੇ ਹੋ ਉਹਦਾ ਵੀ ਕੱਟਿਆ ਜਾਊ। ਤਾਂ ਇਹ ਚੀਜ਼ ਜੀ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਲੱਗਦਾ ਕਿ ਉਦਾਂ ਹੀ ਕਹਿ ਦਿੰਦੇ ਨੇ ਆ ਪਿਆ ਸਪੈਸ਼ਲ ਕਾਰਨਰ ਮੈਮੋਰਾਈਜ਼ਡ, ਜਿੰਨੀਆਂ ਰਟੀਆਂ ਰਟਾਈਆਂ ਲਾਈਨਾਂ ਲਿਖੋਗੇ ਉਹ ਤੁਹਾਡੇ ਲਈ ਹੀ ਲਾਸ ਹੈ ਜੀ। ਤੁਹਾਡਾ ਸਕੋਰ ਇੱਥੇ ਮਾਈਨਸ ਚ ਜਾਊ, ਕਿਉਂਕਿ ਟਾਸਕ ਅਚੀਵਮੈਂਟ, ਕੋਹਰੈਂਸ ਐਂਡ ਕੋਹੇਜ਼ਨ, ਲੈਕਸੀਕਲ ਰਿਸੋਰਸਿਸ ਐਂਡ ਗ੍ਰਾਮੈਟੀਕਲ ਰੇਂਜ, ਇਹਨਾਂ ਦੇ ਬੇਸਿਸ ਦੇ ਉੱਤੇ ਤੁਹਾਨੂੰ ਸਕੋਰ ਮਿਲਦਾ ਤੁਹਾਡਾ ਓਵਰਆਲ। ਮੈਮ ਐਗਜ਼ਾਮ ਤੇ ਏਦਾਂ ਦੀ ਕਾਪੀ ਹੁੰਦੀ ਹੈ ਲਿਖਣ ਵਾਸਤੇ? ਹਾਂਜੀ, ਐਗਜ਼ਾਮ ਦੇ ਵਿੱਚ ਇਹ ਕਾਪੀ ਮਿਲੂਗੀ ਜਿੱਥੇ ਤੁਸੀਂ ਦੋ ਕਲਰ ਦੀ ਹੁੰਦੀ ਹੈ, ਮੇਬੀ ਇੱਕ ਰੈੱਡ ਇੱਕ ਗ੍ਰੀਨ। ਰੈੱਡ ਟਾਸਕ 1 ਲਈ ਹੁੰਦੀ ਹੈ, ਗ੍ਰੀਨ ਟਾਸਕ 2 ਲਈ ਹੁੰਦੀ ਹੈ। ਉਹਦੇ ਵਿੱਚ ਪਹਿਲਾਂ ਤੁਸੀਂ ਆਪਣਾ ਨਾਮ, ਫਿਰ ਤੁਹਾਡਾ ਸੈਂਟਰ ਨੰਬਰ, ਉਹ ਤੁਹਾਨੂੰ ਉੱਥੇ ਸਲਿੱਪ ਤੇ ਲਿਖਿਆ ਮਿਲ ਜੂ। ਕੈਂਡੀਡੇਟ ਨੰਬਰ ਉਹ ਵੀ ਉੱਥੇ ਮਿਲ ਜੂ। ਜੇ ਅਕੈਡਮਿਕ ਹੋ ਤਾਂ ਤੁਸੀਂ ਇਹਨੂੰ ਫਿਲ ਕਰੋਗੇ, ਕਲਰ ਕਰੋਗੇ, ਜੇ ਜਰਨਲ ਆ ਤਾਂ ਇਹਨੂੰ, ਤੇ ਇੱਥੇ ਟੈਸਟ ਦੀ ਡੇਟ ਲਿਖੋਗੇ। ਇਹ ਸ਼ੀਟ ਹੁੰਦੀ ਹੈ ਟਾਸਕ 1 ਲਈ ਤੇ ਸੇਮ ਸ਼ੀਟ ਹੁੰਦੀ ਹੈ ਟਾਸਕ 2 ਲਈ, ਬਸ ਉਹਦਾ ਕਲਰ ਦਾ ਫਰਕ ਹੁੰਦਾ ਜੀ। ਮੈਮ ਥੱਲੇ ਤਾਂ ਨਹੀਂ ਆਪਾਂ ਕੁਝ ਵੀ ਇਹ ਫਿਲ ਕਰਨਾ ਹੁੰਦਾ ਜਿਹੜਾ ਇੱਥੇ ਤੁਸੀਂ ਕੁਝ ਥੱਲੇ ਵੀ ਨਹੀਂ, ਨਹੀਂ ਆਪਾਂ ਕੱਲਾ ਸਿਰਫ ਆਹ ਕਾਰਨਰ ਫਿਲ ਕਰਨਾ ਹੁੰਦਾ ਤੇ ਇੱਥੇ ਤੱਕ ਹੀ ਲਿਖਣਾ ਹੁੰਦਾ। ਹੁਣ ਕਈ ਬੱਚੇ ਕੀ ਕਰਦੇ ਨੇ, ਇੱਥੋਂ ਸ਼ੁਰੂ ਕਰ ਲੈਂਦੇ ਨੇ ਲਿਖਣਾ। ਹਰੇਕ ਬੀਪੀ ਤੋਂ ਬਾਅਦ ਇੱਕ ਲਾਈਨ ਛੱਡੋਗੇ, ਓਵਰਆਲ ਤੋਂ ਬਾਅਦ ਇੱਕ ਲਾਈਨ ਛੱਡੋਗੇ ਜੀ। ਇਹ ਨਹੀਂ ਕਿ ਸਾਰਾ ਇਕੱਠਾ ਹੀ ਲਿਖ ਦੋਗੇ। ਮੈਮ ਟਾਸਕ 1 ਲਿਖਿਆ ਉਹਦੇ ਥੱਲੇ ਵਾਲੀ ਲਾਈਨ ਤੋਂ ਲਿਖਣਾ ਹੀ ਸਟਾਰਟ ਕਰ ਦਈਏ? ਇੱਥੋਂ ਬੱਚੇ, ਹਾਂ ਇੱਥੋਂ ਆ ਲਾਈਨ ਤੋਂ। ਮੈਮ ਜੇ ਉੱਥੇ ਸ਼ੀਟ ਹੋਰ ਚਾਹੀਦੀ ਹੋਊਗੀ ਦੇ ਦਿੰਦੇ ਆ? ਹਾਂਜੀ ਹਾਂਜੀ, ਜਿੰਨੀਆਂ ਮਰਜ਼ੀ ਲਓ ਸ਼ੀਟਾਂ, ਉਹ ਸ਼ੀਟ ਜਿੱਦਾਂ ਨੂੰ ਨਹੀਂ ਰੋਕਦੇ। ਠੀਕ ਹੈ ਮੈਮ ਇੱਕ ਸ਼ੀਟ ਤੇ ਆਪਣਾ ਪੂਰਾ ਆ ਨਹੀਂ ਪਾਉਂਦਾ ਹੋਊ?
ਨਹੀਂ ਬੱਚੇ ਇੱਕ ਸ਼ੀਟ ਤੇ ਨਹੀਂ ਟਾਸਕ 1 ਅਟੈਂਪਟ ਹੋ ਜਾਂਦਾ ਬਟ 2 ਨਹੀਂ ਹੁੰਦਾ। ਓਕੇ ਮੈਮ। ਮੈਮ ਜਿੱਥੇ ਲਿਖਿਆ ਡੂ ਨਾਟ ਰਾਈਟ ਬਿਲੋ ਦਿਸ ਲਾਈਨ। ਇੱਥੇ ਆਪਾਂ ਲਿਖਣਾ ਨਹੀਂ ਹੁੰਦਾ, ਬਸ ਆਪਾਂ ਤਾਂ ਇੱਥੋਂ ਲੈ ਕੇ ਇੱਥੇ ਤੱਕ ਹੀ ਲਿਖਣਾ ਹੁੰਦਾ। ਓਕੇ ਮੈਮ। ਠੀਕ ਹੈ, ਹੁਣ ਅੱਜ ਟਾਸਕ ਕਲੀਅਰ ਹੋ ਗਿਆ ਤਾਂ ਉਸ ਤੋਂ ਬਾਅਦ ਪਲੀਜ਼ ਕੋਈ ਵੀ ਬੱਚਾ ਕਾਪੀ ਪੇਸਟ ਕਰਕੇ ਨਾ ਹੀ ਭੇਜੋ, ਕਿਉਂਕਿ ਜਿਨ੍ਹਾਂ ਨੇ ਕਰਿਆ ਸੀ ਉਹਨਾਂ ਦੀ ਰਾਈਟਿੰਗ ਮੈਂ ਹੀ ਚੈੱਕ ਕਰੀ ਸੀ ਤੇ ਮੈਨੂੰ ਪਤਾ ਵੀ ਮੈਂ ਰਾਈਟਿੰਗ ਦੇ ਵਿੱਚ ਤੁਹਾਨੂੰ ਕੀ ਕਰਾਉਣੀ ਹੈ, ਕੀ ਕਨੈਕਟਰ ਹੁੰਦੇ ਨੇ, ਕੀ ਆਪਣੀ ਵੋਕੈਬਲਰੀ ਹੁੰਦੀ ਹੈ। ਸੋ ਗੁੱਡ ਫॉर ਆਲ ਆਫ ਯੂ ਕਿ ਆਪਣਾ ਆਪਣਾ ਲਿਖੋ ਜੀ, ਕਿਉਂਕਿ ਸਕੋਰ ਤੁਸੀਂ ਫਿਰ ਇਹ ਕਹਿੰਦੇ ਨਾ ਮੈਮ ਮੈਂ ਵੋਕੈਬ ਵੀ ਲਿਖ ਕੇ ਆਈ ਸੀ, ਮੈਨੂੰ ਤਾਂ ਸਾਰੇ ਕਨੈਕਟਰ ਵੀ ਲਾਏ ਸੀਗੇ, ਫਿਰ ਮੇਰਾ ਸਕੋਰ 5.5 ਕਿਉਂ ਆਇਆ ਪੇਪਰ ਦੇ ਵਿੱਚੋਂ ਜਾਂ ਮਾਰਕ ਚੋਂ ਹੀ ਕਿਉਂ ਆਇਆ? ਕਿਉਂਕਿ ਟੀਚਰ ਨੇ ਤਾਂ ਮੈਮੋਰਾਈਜ਼ਡ ਚੀਜ਼ਾਂ ਦੇ ਕੱਟਣੇ ਹੀ ਕੱਟਣੇ ਨੇ ਜੀ ਸਕੋਰ। ਹਾਂਜੀ ਪਰਮ ਸਿੱਧੂ ਦੱਸੋ ਬੱਚੇ। ਹਾਂਜੀ ਆ ਲਓ ਜੀ। ਸੋ ਜਿਹੜੀ ਚੀਜ਼ ਕਲਾਸ ਦੇ ਵਿੱਚ ਕਰਵਾਈ ਜਾਂਦੀ ਹੈ ਕਿਰਪਾ ਕਰਕੇ ਉਸ ਤੇ ਹੀ ਰਹੋ, ਨਕਲ ਨਾ ਮਾਰੋ, ਕਿਉਂਕਿ ਪੇਪਰ ਦੇ ਵਿੱਚ ਜੀ ਨਹੀਂ ਵੱਜਣੀ। ਇੰਨਾ ਕਿ ਇਸ ਚੀਜ਼ ਨੂੰ ਧਿਆਨ ਦੇ ਵਿੱਚ ਹੀ ਰੱਖ ਕੇ ਚੱਲਿਓ, ਤੁਹਾਡੀ ਇਮਾਨਦਾਰੀ ਤੁਹਾਡੇ ਲਈ ਸਭ ਤੋਂ ਜ਼ਰੂਰੀ ਹੈ। ਹਾਂਜੀ ਸ਼ੋ ਹੋਈ ਮੈਮ। ਹਾਂਜੀ ਸਟੇਟਮੈਂਟ ਮੈਮ ਨਹੀਂ ਸ਼ੋ ਹੋਈ। ਸਟੇਟਮੈਂਟ ਤਾਂ ਬੱਚੇ ਹਲੇ ਕਰਾਂਗੇ, ਹਲੇ ਥੋੜੀ ਜਿਹੀ ਇਹਨਾਂ ਦੀ ਕਲਾਸ ਅੱਜ ਲੱਗ ਰਹੀ ਸੀ। ਸੋ ਅੱਜ ਤੋਂ ਬਾਅਦ ਕਿਸੇ ਬੱਚੇ ਦੀ ਇਹ ਕੰਪਲੇਂਟ ਨਾ ਹੀ ਆਵੇ ਜੀ। Be honest with yourself and ourselves. मैम मैं एक डाउट पूछना है कल वाली रीडिंग से, कल वाली राइटिंग से मैम। मैं जिदा ਹਾਂਜੀ थीसिस लाइन च रीजन एंड सॉल्यूशन लिखिया है मैम, मैं एक ही रीजन देना सी ते एक ही सॉल्यूशन देना है, इसलिए मैं एस नहीं लाया मैम, लेकिन मैम ने एस लाया उत्ते एस लगूगा मैम जो आप एक ही रीजन देना होवे? ਕਈ ਵਾਰ ਬੱਚੇ ਗਲਤੀ ਨਾਲ ਹੋ ਗਿਆ ਉਹ, ਜਦੋਂ ਆਪਾਂ ਇੱਕ ਹੀ ਦੇ ਰਹੇ ਹਾਂ ਤਾਂ ਫਿਰ ਰੀਜ਼ਨ ਹੀ ਰਹੂਗਾ। ओके मैम। I will discuss the reasons behind this. I will discuss reason, what are the reason behind it. ਦੋਨੇ ਸਹੀ ਨੇ ਬੱਚੇ, ਐਸ ਵੀ ਸਹੀ ਆ ਬਿਨਾਂ ਐਸ ਤੋਂ ਵੀ ਸਹੀ ਆ, ਕਿਉਂਕਿ ਥੀਸਿਸ ਚ ਕੋਈ ਨਾ ਜੇ ਰੀਜ਼ਨਸ ਲਿਖਤਾ ਕੋਈ ਚੱਕਰ ਨਹੀਂ, ਬਟ ਜਦੋਂ ਬੀਵੀ ਦਾ ਸਟਾਰਟ ਕਰੋਗੇ ਵਿਦ ਦਾ ਵਿਊ ਟੂ ਡਿਸਕਸ ਵਾਈ ਇਟ ਇਜ਼, ਇਹ ਕੋਈ ਚੱਕਰ ਨਹੀਂ, ਐਸ ਲਾ ਲਓ ਨਹੀਂ ਲਾ ਲਓ ਕੋਈ ਪ੍ਰੋਬਲਮ ਨਹੀਂ। यस मैम। ਸੋ ਅੱਜ ਮੂਵ ਹੋਈਏ ਜੀ ਟਾਸਕ ਦੇ ਉੱਪਰ। यस मैम। टास्क है जी, in many countries many people throw away a lot of food from restaurants and shop. Why do you think people waste food in this way? What can be done to reduce the amount of food thrown away? ਕਹਿੰਦੇ ਕੁਝ ਕੁ ਕੰਟਰੀਆਂ ਦੇ ਵਿੱਚ ਜਿਹੜੇ ਲੋਕ ਨੇ ਥਰੋ ਕਰਨਾ ਮਤਲਬ ਸੁੱਟ ਦੇਣਾ, ਬਹੁਤ ਜ਼ਿਆਦਾ ਫੂਡ ਰੈਸਟੋਰੈਂਟ ਜਾਂ ਸ਼ਾਪਸ ਦੇ ਬਾਹਰ ਸੁੱਟ ਦਿੰਦੇ ਨੇ। ਕਹਿੰਦੇ ਤੁਹਾਨੂੰ ਕਿਉਂ ਲੱਗਦਾ ਵੀ ਲੋਕ ਫੂਡ ਨੂੰ ਵੇਸਟ ਕਿਉਂ ਕਰਦੇ ਨੇ? ਵਟ ਆਰ ਦਾ ਰੀਜ਼ਨਸ ਬਿਹਾਈਂਡ ਦਿਸ ਐਂਡ ਹਾਊ ਕੈਨ ਦਿਸ ਪ੍ਰੋਬਲਮ ਬੀ ਸੋਲਵ? ਕਹਿੰਦੇ ਕਿ ਇਹ ਪ੍ਰੋਬਲਮ ਨੂੰ ਸੋਲਵ ਕਰਨ ਲਈ ਕੀਤਾ ਜਾ ਸਕਦਾ। ਐਨੀ ਡਾਊਟ ਟੂ ਐਨੀਵਨ ਰਿਗਾਰਡਿੰਗ ਦਾ ਸਟੇਟਮੈਂਟ? मैम ये टास्क तो हो चुके हैं। ਹਾਂਜੀ ਬਹੁਤ ਇੰਪੋਰਟੈਂਟ ਐਸੇ ਆ ਤਾਂ ਕਰਕੇ ਕਰ ਰਹੇ ਹਾਂ। यस ਗੋਇੰਗ ਟੂ ਲਈ ਡਿਊ ਟੂ ਵਰਡ ਯੂਜ਼ ਹੋ ਸਕਦਾ ਹੈ। ਅਫੋਰਡੇਬਲੀ ਚੀਪਰ, ਨੇਸ਼ਨ, ਕੰਟਰੀ, ਕਸਟਮੇਬਲਸ मतलब फूड आइटम्स, हेक्टिक, बिजी, यूटिलाइजेशन, यूसेज, आउटडेट, एक्सपायर्ड, एलिमिनेट करना, रिड्यूस करना, पावर होल्डर्स मतलब हायर अथॉरिटीज या गवर्नमेंट, पेनल्टीज, चार्जेस या फाइन, इंप्लीमेंटेशन, इंपोज करना। क्लियर जी इत्थे तक सारिਆਂ ਨੂੰ ਇਹ ਵਰਡ ਤੁਹਾਡੇ ਵੋਕੈਬਲਰੀ ਵਾਲੇ ਰਹਿਣਗੇ ਅੱਜ। तो स्टार्ट करते हैं जी। मतलब किमें जी? ਇੰਪੋਜ਼ ਦਾ ਮਤਲਬ ਹੀ इंपोज करना, किसी भी चीज ਨੂੰ ਲਾਗੂ ਕਰ ਦੇਣਾ। ਓਕੇ ਇੰਪਲੀਮੈਂਟ ਕਰ ਦੇਣਾ। ਪਹਿਲਾਂ ਗੱਲ ਕਰਾਂਗੇ ਇੰਟਰੋ ਦੀ। ਅੱਜ ਧਿਆਨ ਨਾਲ ਸਮਝਣੋ, ਵੈਸੇ ਕੋਈ ਮੈਨੂੰ ਲੱਗਦਾ ਨਹੀਂ ਵੀ ਤੁਸੀਂ ਸਮਝਦੇ ਹੋ, ਕਿਉਂਕਿ ਤੁਸੀਂ ਆਪਣੇ ਹਿਸਾਬ ਨਾਲ ਹੀ ਚੱਲਣਾ ਹੁੰਦਾ। ਹੁਣ ਸਟਾਰਟਿੰਗ ਕਿਹਦੇ ਨਾਲ ਕਰਨੀ ਆ? ਆਈਐਨਜੀ ਨਾਲ, ਜਿਰਨ ਨਾਲ, ਓਇੰਗ ਟੂ ਮਾਡਰਨਾਈਜੇਸ਼ਨ।
food is available at affordable prices। ਕਹਿੰਦੇ modernization ਦੇ ਕਰਕੇ ਜਿਹੜਾ food ਹੈ affordable ਮਤਲਬ reasonable prices ਦੇ ਉੱਤੇ ਕੀ ਆ available ਆ। however in many nations country ਲਈ nations word use ਕਰਤਾ। individuals ਕਹਿੰਦੇ throw ਕਰਦੇ ਨੇ food items which they bought from shops as well as restaurants। ਜਿਹੜੇ ਉਹ ਕਿੱਥੋਂ ਖਰੀਦਦੇ ਨੇ which they buy ਵੀ ਕਹਿ ਸਕਦੇ ਹੋ, ਕਿੱਥੋਂ ਕਰਦੇ ਨੇ shops ਚੋਂ ਜਾਂ restaurant ਚੋਂ ਖਰੀਦਦੇ ਨੇ। I believe that there are various reasons। ਮੈਂ ਮੰਨਦਾ ਇਹਦੇ ਪਿੱਛੇ ਬਹੁਤ ਸਾਰੇ reasons ਨੇ and viable solutions ਤੇ ਸਹੀ solutions ਵੀ ਨੇ of this notion which I will elaborate in upcoming paragraphs। ਠੀਕ ਹੈ ਜੀ। ਜਾਂ ਇਹਨੂੰ ਹੋਰ ਕਿਵੇਂ ਲਿਖ ਸਕਦੇ ਹੋ I believe that there are various reasons behind this notion and some solutions can be taken to tackle this issue which I will discuss in forthcoming paragraphs। ਤਾਂ ਦੋ ਤਰੀਕੇ ਨੇ ਤੁਹਾਡੀ thesis line ਨੂੰ ਲਿਖਣ ਦੇ। ਜਾਂ ਤਾਂ ਇਹ ਕਿ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ ਤੇ viable solutions ਵੀ ਨੇ ਜਿਹੜਿਆਂ ਨੂੰ ਮੈਂ upcoming paragraph ਦੇ ਵਿੱਚ elaborate ਕਰੂੰਗਾ। ਜਾਂ ਵੀ ਮੈਂ ਮੰਨਦਾ ਇਹਦੇ ਪਿੱਛੇ ਬਹੁਤ ਸਾਰੇ reasons ਨੇ ਤੇ ਕੁਝ ਕੁ solutions ਵੀ ਨੇ ਜਿਹੜੇ ਆਪਾਂ ਇਹ problem ਨੂੰ solve ਕਰਨ ਲਈ use ਕਰ ਸਕਦੇ ਹਾਂ, ਜਿਹੜਿਆਂ ਨੂੰ ਮੈਂ discuss ਕਰੂੰਗਾ forthcoming paragraph ਦੇ ਵਿੱਚ। ਸੋ ਦੋ type ਦੀ thesis ਬਣ ਸਕਦੀ ਹੈ ਤੇ basically ਤੁਹਾਡੀ general line food ਦੇ ਉੱਪਰ ਹੀ ਰਹੂਗੀ and rephrase ਕਰੋਗੇ then ਉਹਨੂੰ। Yes, ma'am. ਅੱਗੇ ਚੱਲੀਏ ਜੀ intro ਤੋਂ। Yes, ma'am. Yes, ma'am. BP1 for the reasons first with the view to discuss why मतलब reason ਦੇ ਰਹੇ हैं why people waste a huge ਹੁੰਦਾ ਬਹੁਤ ਜ਼ਿਆਦਾ amount of food they buy from shops ਦੀ ਜਗ੍ਹਾ ਤੁਸੀਂ hotel ਵੀ ਲਿਖ ਸਕਦੇ ਹੋ restaurant word ਵੀ ਲਿਖ ਸਕਦੇ ਹੋ। the prime reason ਕੀ ਹੈ preference to buy consumables on monthly basis। ਕਹਿੰਦੇ ਲੋਕ ਕੀ ਕਰਦੇ ਨੇ ਪ੍ਰੈਫਰ ਕਰਦੇ ਨੇ ਵੀ ਇੱਕ ਮਹੀਨੇ ਵਾਸਤੇ ਚੀਜ਼ ਖਰੀਦ ਸਕਦੇ ਆ ਮਤਲਬ ਲੌਂਗ ਟਰਮ ਮਹੀਨੇ ਦੀ ਮਹੀਨੇ ਚੀਜ਼ਾਂ ਖਰੀਦਣੀਆਂ ਪਸੰਦ ਕਰਦੇ ਨੇ। ਜਿਵੇਂ ਟੂ ਐਕਸਪਲੇਨ ਇਟ ਇਨ ਥੀਸ ਡੇਜ਼ ਕਹਿੰਦੇ all ਲੋਕਾਂ ਦਾ ਕੀ ਹੈ ਹੈਟਿਕ schedule ਆ। they find it disturbing for them if they visited shop or repeatedly ਜਾਂ on their regular basis to have grocery goods। ਕਹਿੰਦੇ ਲੋਕ ਦਾ ਬਿਜ਼ੀ ਸ਼ਡਿਊਲ ਹੈ ਤੇ ਉਹ ਵੇਸਟੇਜ ਆਫ ਟਾਈਮ ਆਉਂਦੇ ਨੇ ਵੀ ਜੇ ਅਸੀਂ ਰੋਜ਼ ਬਾਜ਼ਾਰ ਗਰੋਸਰੀ ਕਰਨ ਜਾਵਾਂਗੇ ਚੀਜ਼ਾਂ ਲੈਣ ਜਾਵਾਂਗੇ ਰੈਗੂਲਰਲੀ ਲਿਖ ਸਕਦੇ ਹੋ ਰਿਪੀਟਡਲੀ ਲਿਖ ਸਕਦੇ ਹੋ ਜਾਂ on their daily basis ਲਿਖ ਸਕਦੇ ਹੋ। therefore ਕਹਿੰਦੇ rather than going to shops after few days ਕਹਿੰਦੇ ਵੀ ਥੋੜੇ ਕੁ ਦਿਨਾਂ ਬਾਅਦ ਸ਼ਾਪ ਤੇ ਜਾਣ ਨਾਲ ਉਹ ਕੀ ਕਰਦੇ ਨੇ ਵੀ ਫੂਡ ਆਈਟਮਸ ਨੂੰ ਆਪਾਂ ਖਰੀਦ ਲੈਂਦੇ ਹਾਂ ਜਿਹੜਿਆਂ ਨੂੰ ਆਪਾਂ ਲੰਬੇ ਟਾਈਮ ਤੱਕ ਵਰਤਾਂਗੇ। ਹੁਣ ਕਈ ਲੋਕ ਕੀ ਕਰਦੇ ਨੇ ਹੁਣ ਹਫ਼ਤੇ ਭਰ ਦੀਆਂ ਸਬਜ਼ੀਆਂ ਲੈ ਆਉਂਦੇ ਨੇ ਕੋਈ ਉਦੋਂ ਵੀ ਵੱਧ ਟਾਈਮ ਦੀ ਸਬਜ਼ੀ ਲੈ ਆਉਂਦਾ ਕੋਈ ਹੋਰ ਚੀਜ਼ ਲੈ ਆਉਂਦਾ। ਹੁਣ ਦਹੀਂ ਆ ਕਈ ਲੋਕ ਕੋਈ ਤਾਂ ਡੇਲੀ ਬੇਸਿਸ ਤੇ ਉਹਦੀ ਛੋਟੀ ਪੈਕੇਜਿੰਗ ਲਈ ਆਉਂਦਾ ਕੋਈ ਉਹਦੀ ਵੱਡੀ ਹੋਈ ਪੈਕੇਜਿੰਗ ਲੈ ਆਉਂਦਾ ਵੀ ਆਪਾਂ 15-20 ਦਿਨ ਇਹਦੇ ਨਾਲ ਹੀ ਕੱਢ ਲਾਂਗੇ ਵੀ ਇਹਨੇ ਕਿਹੜਾ ਖਰਾਬ ਹੋਣਾ। ਦਹੀਂ ਦੀ ਗੱਲ ਕਰ ਰਹੇ ਹੋ? ਹਾਂਜੀ ਕਿਹਦੀ ਗੱਲ ਕਰ ਰਹੇ ਮੈਮ ਦਹੀਂ ਦੀ? ਦਹੀਂ ਦੀ ਜੀ। ਹੁਣ ਫੋਰਨ ਕੰਟਰੀਜ਼ ਦੇ ਵਿੱਚ ਇਹੀ ਹੁੰਦਾ ਚਲੋ ਆਪਣੇ ਤਾਂ ਇੱਥੇ ਇਹੀ ਆ ਬਟ ਫੋਰਨ ਕੰਟਰੀ ਚ ਕੀ ਹੁੰਦਾ ਕਿ ਉਹਨਾਂ ਨੇ ਇੱਕ ਵੱਡੀ ਪੈਕੇਜਿੰਗ ਲੈ ਲੈਣੀ ਹੈ ਦਹੀਂ ਦੀ ਉੱਥੇ ਨਾ ਉਹ ਖਰਾਬ ਹੋਵੇ। ਉਹ ਦੁੱਧ ਦਾ ਵੀ ਉਹਨਾਂ ਦਾ ਸੇਮ ਸਿਸਟਮ ਹੁੰਦਾ। ਹੁਣ ਆਪਣੇ ਤਾਂ ਡੇਲੀ ਬੇਸਿਸ ਤੇ ਆਪਾਂ ਨੂੰ ਦੁੱਧ ਪ੍ਰੋਵਾਈਡ ਹੁੰਦਾ ਹਨਾ ਪਰ ਉੱਥੇ ਨਹੀਂ ਨਾ ਹੁੰਦਾ। ਉੱਥੇ ਕੀ ਹੁੰਦਾ ਕਿ ਉਹ ਵੱਡੀ ਪੈਕੇਜਿੰਗ ਲੈ ਆਉਂਦਾ ਕਿਉਂਕਿ ਉੱਥੇ ਘੱਟ ਫੈਟ ਵਾਲਾ ਦੁੱਧ ਹੁੰਦਾ ਹੈਗਾ ਤਾਂ ਉਹ ਲੰਬੇ ਟਾਈਮ ਤੱਕ ਰਹਿ ਜਾਂਦਾ। ਠੀਕ ਹੈ ਤਾਂ ਲੋਕ ਕੀ ਕਰਦੇ ਨੇ ਉਹਨੂੰ ਲੰਬੇ ਟਾਈਮ ਤੱਕ ਖਰੀਦ ਲੈਂਦੇ ਨੇ। ਕਹਿੰਦੇ in the other words for monthly utilization and it is happening many times that various food products get expired। ਕਹਿੰਦੇ ਆਪਣੇ ਮਹੀਨੇ ਦੀ ਯੂਟਿਲਾਈਜੇਸ਼ਨ ਲਈ ਇਹ ਚੀਜ਼ ਹੁੰਦਾ ਤੇ ਜਿਹੜੇ ਬਹੁਤ ਸਾਰੇ ਪ੍ਰੋਡਕਟਸ ਨੇ ਉਹ ਐਕਸਪਾਇਰਡ ਹੋ ਜਾਂਦੇ ਨੇ। ਹੁਣ ਕੋਈ 15 ਦਿਨਾਂ ਵਾਸਤੇ ਹੁੰਦਾ ਕੋਈ 20 ਦਿਨਾਂ ਵਾਸਤੇ ਹੁੰਦਾ ਹਰੇਕ ਐਕਸਪਾਇਰਡ ਹੋਣਾ ਕਿਸੇ ਨੂੰ ਇਹਦਾ ਮਤਲਬ ਨਾ ਪਤਾ ਹੋਵੇ ਵੀ ਐਕਸਪਾਇਰਡ ਹੋਣਾ। ਠੀਕ ਹੈ ਜਦੋਂ ਆਪਾਂ ਕੋਈ ਚੀਜ਼ ਲਿਆਉਣਾ ਆਪਾਂ ਨੀ ਕਹਿੰਦੇ ਇਹਦੀ ਐਕਸਪਾਇਰੀ ਡੇਟ ਲੰਘ ਗਈ ਵੀ ਹੁਣ ਇਹਦੇ ਯੂਜ਼ ਕਰਨ ਦੀ ਸੀਮਾ ਖਤਮ ਹੋ ਗਈ। ਦਸ ਕਹਿੰਦੇ ਪੀਪਲ ਨੀਡ ਟੂ ਥਰੋ ਫਿਰ ਲੋਕਾਂ ਨੂੰ ਕੀ ਲੋੜ ਕਰਦੀ ਹੁੰਦੀ ਆ ਵੀ ਇਹਨਾਂ ਨੂੰ ਸੁੱਟ ਦੋ ਕਿਉਂਕਿ ਉਹਨਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਬਚਦੀ। ਠੀਕ ਹੈ ਅਨਦਰ ਰੀਜ਼ਨ ਬਿਹਾਈਂਡ ਵੇਸਟੇਜ ਆਫ ਫੂਡ ਕਹਿੰਦੇ ਹੋਰ ਇਹਦੇ ਪਿੱਛੇ ਕੀ ਰੀਜ਼ਨ ਆ ਬਟ ਕਹਿੰਦੇ ਲੋਕ ਕੀ ਕਰਦੇ ਨੇ ਰੈਸਟੋਰੈਂਟ ਤੋਂ ਚੀਪ ਕਾਸਟ ਦਾ ਫੂਡ ਮੰਗਾ ਲੈਂਦੇ ਨੇ। ਹੁਣ ਸਸਤਾ ਜਿਹਾ ਫੂਡ ਖਰੀਦ ਲੈਂਦੇ ਨੇ ਕੀ ਕਰਦੇ ਨੇ ਟੂ ਇਲਿਸਿਟੇਟ ਡਿਊ ਟੂ ਐਡਵਾਂਸਮੈਂਟ ਇਨ ਐਗਰੀਕਲਚਰ ਟੈਕਨੋਲੋਜੀਜ਼ such as by the help of genetic modification method food is available to general public। genetic modification method ਹੁੰਦਾ ਕਿ ਇੱਕੇ ਖੇਤ ਦੇ ਵਿੱਚ ਲੋਕ ਅਲੱਗ-ਅਲੱਗ ਤਰ੍ਹਾਂ ਦੇ
ਦੇ ਯੂਜ਼ ਕਰੀ ਜਾਂਦੇ ਹੁੰਦੇ ਨੇ। ਹੁਣ ਇੰਨੇ ਕੁ ਥਾਂ 'ਚ ਉਹਨਾਂ ਨੇ ਸਬਜ਼ੀ ਲਾ ਲਈ, ਇੰਨੇ ਕੁ 'ਚ ਉਹਨੇ ਕੁਛ ਹੋਰ ਲਾ ਲਿਆ, ਠੀਕ ਹੈ। ਕਹਿੰਦੇ ਇਹਦੇ ਨਾਲ ਫੂਡ ਉਹਨਾਂ ਨੂੰ ਈਜ਼ੀਲੀ ਅਵੇਲੇਬਲ ਹੈ, ਠੀਕ ਹੈ ਜੀ। ਤੇ ਕੀ ਕਰਦੇ ਨੇ ਫਿਰ ਉਹਦੇ ਨਾਲ ਉਹ ਕੀ ਕਰਦੇ ਨੇ, ਪੀਪਲ ਡੂ ਨਾਟ ਨੋ ਐਗਜ਼ੈਕਟਲੀ ਫੂਡ ਵੈਲਿਊ ਆਫ ਈਟੇਬਲ ਫੂਡਸ। ਕਹਿੰਦੇ ਉਹਨਾਂ ਨੂੰ ਫਿਰ ਉਹਨਾਂ ਦੀ ਕੀਮਤ ਹੀ ਨਹੀਂ ਸਮਝ ਆਉਂਦੀ। ਆਈਦਰ ਦੇ ਲੀਵ ਦਾ ਫੂਡ ਅਨਫਿਨਿਸ਼ਡ ਔਰ ਥਰੋ। ਫਿਰ ਉਹ ਕੀ ਕਰਦੇ ਨੇ, ਫੂਡ ਨੂੰ ਬਿਨਾਂ ਖਾਦੇ ਮਤਲਬ ਪੂਰੇ ਤਰੀਕੇ ਨਾਲ ਨਾ ਖਾਦੇ ਸੁੱਟ ਦਿੰਦੇ ਨੇ, ਜਾਂ ਕੀ ਕਰਦੇ ਨੇ ਉਹ ਕੀ ਕਰ ਜਾਂ ਤਾਂ ਅਨਫਿਨਿਸ਼ ਫੂਡ ਨੂੰ ਐਂ ਛੱਡ ਦਿੰਦੇ ਨੇ, ਜਾਂ ਉਹਨੂੰ ਕੀ ਕਰ ਦਿੰਦੇ ਨੇ, ਸੁੱਟ ਦਿੰਦੇ ਨੇ ਇਨਟੂ ਦ ਡਸਟਬਿਨ ਵਿਚ ਕੰਟਰੀਬਿਊਟਸ ਥਰੂ ਅ ਵੇਸਟੇਜ ਆਫ ਫੂਡ। ਜਿਹਦੇ ਨਾਲ ਕੀ ਹੁੰਦੀ ਹੈ, ਵੇਸਟੇਜ ਆਫ ਫੂਡ ਹੁੰਦੀ ਹੈ। ਮੈਮ ਸਟੇਟਮੈਂਟ ਦਿਖਾਇਓ ਮਾੜੀ ਜਿਹੀ। ਕਲੀਅਰ? मैम ਹਾਂਜੀ। मैं एग्रीकल्चर वाला थोड़ा दोबारा एक्सप्लेन करो प्लीज। ਕਿਹੜਾ ਜੀ? पॉइंट वाला एग्रीकल्चर टेक्नोलॉजी वाला। ਕਹਿੰਦੇ ਆਉਂਦਾ ਅਨਦਰ ਰੀਜ਼ਨ ਬਿਹਾਈਂਡ ਕੀ ਆ, ਲੋਕ ਕੀ ਕਰਦੇ ਨੇ, ਰੈਸਟੋਰੈਂਟ ਤੋਂ ਸਸਤਾ ਖਾਣਾ ਮੰਗਾ ਲੈਂਦੇ ਨੇ, ਖਰੀਦ ਲੈਂਦੇ ਨੇ। ਡਿਊ ਟੂ ਕਿਉਂ, ਕਹਿੰਦੇ ਐਗਰੀਕਲਚਰ ਦੇ ਵਿੱਚ ਬਹੁਤ ਸਾਰੀਆਂ ਐਡਵਾਂਸਮੈਂਟਸ ਹੋ ਗਈਆਂ, ਜਿਵੇਂ ਜੈਨੇਟਿਕ ਮੋਡੀਫਿਕੇਸ਼ਨ ਮੈਥਡ ਹੋ ਗਿਆ, ਜਿਹਦੇ ਨਾਲ ਕਹਿੰਦੇ ਫੂਡ ਕੀ ਆ, ਈਜ਼ੀਲੀ ਅਵੇਲੇਬਲ ਹੋ ਗਿਆ ਜਨਰਲ ਪਬਲਿਕ ਨੂੰ। ਮਤਲਬ ਆਮ ਲੋਕਾਂ ਨੂੰ ਫੂਡ ਕੀ ਆ, ਈਜ਼ੀਲੀ ਅਵੇਲੇਬਲ ਹੋ ਗਿਆ। ਇਹਦੇ ਨਾਲ ਕੀ ਹੁੰਦਾ, ਬਿਕੋਜ਼ ਆਫ ਦਿਸ ਕਹਿੰਦੇ ਲੋਕਾਂ ਨੂੰ ਵੈਲਿਊ ਹੀ ਨਹੀਂ ਪਤਾ ਵੀ ਖਾਣੇ ਦੀ ਅਸਲੀ ਵੈਲਿਊ ਕੀ ਆ। ਫਿਰ ਇਹਦੇ ਨਾਲ ਕੀ ਹੁੰਦਾ, ਆਈਦਰ ਜਾਂ ਤਾਂ ਕੀ ਕਰਦੇ ਨੇ, ਅਨਫਿਨਿਸ਼ਡ ਖਾਣਾ ਐਂ ਛੱਡ ਦਿੰਦੇ ਨੇ, ਜਾਂ ਉਹਨੂੰ ਕਹਿੰਦੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਨੇ। ਠੀਕ ਹੈ ਜੀ। ਮੈਂ ਵੀ ਲਿਖ ਸਕਦਾ ਨਾ ਵੀ ਹਾਈ मैम ਕੁਆਂਟੀਟੀ ਮਤਲਬ ਜ਼ਿਆਦਾ ਮਾਤਰਾ ਚ ਉਹ ਲੈ ਆਉਂਦੇ ਨੇ। ਹਾਂਜੀ। मैम ਜੈਨੇਟਿਕ ਮੋਡੀਫਿਕੇਸ਼ਨ ਤਾਂ ਇੱਕ ਐਗਜ਼ਾਮਪਲ ਦਿੱਤੀ ਹੈ, ਜੇ ਉਹਨੂੰ ਨਾ ਵੀ ਲਿਖੋਗੇ ਤਾਂ ਵੀ ਸਹੀ ਹੈ ਜੀ। ਠੀਕ ਹੈ ਜੀ। यस ਦੈਨ ਮੂਵ ਕਰਦੇ ਹਾਂ ਜੀ ਅੱਗੇ ਸੋਲਿਊਸ਼ਨ ਦੇ ਉੱਪਰ। Moving toward the solution. The prominent one ਕੀ ਹੈ, people need to buy food items after a short period of time। ਇਹਦਾ solution ਕੀ ਹੈ ਕਿ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ, food items ਨੂੰ ਥੋੜੇ ਪੀਰੀਅਡ ਦੇ ਬਾਅਦ ਬਾਏ ਕਰ ਲੈਣੇ ਚਾਹੀਦੇ ਨੇ। ਟੂ ਬੀ ਮੋਰ ਪ੍ਰੀਸਾਈਜ਼, ਇਟ ਵਿਲ ਬੀ ਬੈਟਰ ਫॉर ਕਾਮਨ ਇੰਡੀਵਿਜੂਅਲ ਵੈਨ ਦੇ ਬਾਏ ਈਟੇਬਲ ਆਈਟਮਸ ਫਰॉम ਸ਼ਾਪਸ ਔਰ ਮਾਰਕੀਟ ਫॉर ਵੀਕਲੀ ਯੂਜ਼। ਤੇ ਕਹਿੰਦੇ ਉਹਨਾਂ ਲਈ ਬੈਟਰ ਹੋਊਗਾ ਜਿਹੜੇ ਆਪਣੇ ਹਫਤੇ ਦੇ ਯੂਜ਼ ਲਈ ਚੀਜ਼ਾਂ ਬਾਏ ਕਰਦੇ ਨੇ, ਕਿੱਥੋਂ, ਸ਼ਾਪਸ ਤੋਂ ਜਾਂ ਮਾਰਕੀਟ ਦੇ ਵਿੱਚੋਂ। ਬਾਏ ਡੂਇੰਗ ਦਿਸ ਕਹਿੰਦੇ ਉਹ ਇਹ ਕਰਨ ਨਾਲ ਉਹ ਕੀ ਕਰਨਗੇ, ਨਾ ਤਾਂ ਉਹ ਐਨੀ ਫਲਕਚੁਏਸ਼ਨ ਇਨ ਦਰ ਬਜਟ। ਹੁਣ ਜਦੋਂ ਆਪਾਂ ਮਹਿੰਗੀ ਚੀਜ਼ ਖਰੀਦ ਲਈ, ਕਿੱਥੇ ਤਾਂ ਆਪਾਂ ਹਫਤੇ ਦੀ ਹਫਤੇ ਉਸ ਤੇ 10-10 ਰੁਪਏ ਲਾਉਣੇ, ਕਿੱਥੇ ਲਗਾਤਾਰ ਹੀ ਉੱਤੇ 200-300 ਰੁਪਏ ਲਾਤਾ। ਕਹਿੰਦੇ ਉਹਨਾਂ ਨੂੰ ਕੀ ਹੋ ਜੇ, ਉਹਨਾਂ ਦੀ ਫਲਕਚੁਏਸ਼ਨ ਨਹੀਂ ਉਹਨਾਂ ਦੇ ਬਜਟ ਦੇ ਉੱਤੇ, ਤੇ ਨਾ ਹੀ ਜਿਹੜਾ ਫੂਡ ਆ ਉਹ ਕੀ ਹੋਊਗਾ, ਆਊਟਡੇਟਡ ਹੋਊ, ਮਤਲਬ ਪੁਰਾਣਾ ਨਹੀਂ ਹੋਣਾ ਉਹਨਾਂ ਦਾ ਫੂਡ। ਠੀਕ ਹੈ ਵੀ ਕਿੱਥੇ ਤਾਂ ਰੋਜ਼ 10 ਰੁਪਏ ਦੀ ਦਹੀਂ ਖਰੀਦਣੀ, ਕਿੱਥੇ ਕਹਿੰਦੇ ਇਕੱਠੀ 400-500 ਦੀ ਖਰੀਦ ਕੇ ਰੱਖ ਲੈਂਦੇ ਨੇ। ਨਾਲੇ ਖਰਾਬ ਸਿੰਸ ਹੋ ਕਹਿੰਦੇ ਜਾਂਦੀ। ਹਾਂਜੀ, ਕਹਿੰਦੇ since less amount of grocery items do not need much amount of money as compared to the longer time period apart from this। ਕਹਿੰਦੇ ਫਿਰ ਕੀ ਹੋ ਜਾਊਗਾ, ਜਦੋਂ ਤੱਕ ਕਹਿੰਦੇ less amount of grocery items do not need much amount of money as compared to the longer time। ਵੀ ਮਤਲਬ ਜੇ ਥੋੜੀ ਚੀਜ਼ ਲੈ ਕੇ ਆਉਣਗੇ ਤਾਂ ਉਹਤੇ ਜ਼ਿਆਦਾ ਪੈਸਾ ਲਾਉਣ ਦੀ ਜ਼ਰੂਰਤ ਨਹੀਂ ਹੋਣੀ, ਜਿਹੜੀ ਉਹ ਕਿਹਦੇ ਲੈ ਕੇ ਅਸੀਂ ਲੰਬੇ ਟਾਈਮ ਦੇ ਖਾਤਰ ਵਰਤਣ ਨਾਲ। ਠੀਕ ਹੈ। apart from this there is also important participation of government। ਕਹਿੰਦੇ ਗਵਰਨਮੈਂਟ ਦਾ ਵੀ ਇਹਦੇ ਵਿੱਚ ਬਹੁਤ ਜ਼ਰੂਰੀ ਰੋਲ ਆ, ਯੋਗਦਾਨ ਆ। ਕਿਵੇਂ ਆ, ਕਹਿੰਦੇ ਗਵਰਨਮੈਂਟ in order to eliminate the wastage of eatables for by people। ਕਹਿੰਦੇ ਗਵਰਨਮੈਂਟ ਹੋਰ eliminate ਕਰ ਸਕਦੇ ਆ ਵੀ ਜਿਹੜੇ ਲੋਕ ਫੂਡ ਨੂੰ ਬਾਏ ਕਰਦੇ ਨੇ, ਮਤਲਬ ਖਰਾਬ ਕਰਦੇ ਨੇ, ਸੌਰੀ। ਕਹਿੰਦੇ ਟੂ ਐਕਸਪਲੇਨ ਇਟ, ਜਿਹੜੇ ਪਾਵਰ ਹੋਲਡਰਸ ਨੇ ਮਤਲਬ ਅਥਾਰਟੀਜ਼ ਨੇ, should charge penalties for leaving food unfinished in the restaurants। ਕਹਿੰਦੇ ਉਹਨਾਂ ਨੂੰ ਉਹਨਾਂ ਤੋਂ ਫਾਈਨ ਲੈਣੇ ਚਾਹੀਦੇ ਨੇ, ਪੈਨਲਟੀ ਲੈਣੀ ਚਾਹੀਦੀ ਹੈ ਵੀ ਜਿਹੜਾ ਬੰਦਾ ਆਪਦਾ ਖਾਣਾ ਪੂਰਾ ਨਹੀਂ ਕਰੂਗਾ ਨਾ, ਅਨਫਿਨਿਸ਼ਡ ਫੂਡ ਛੱਡੂਗਾ, ਉਹਨਾਂ ਤੋਂ ਕਹਿੰਦੇ ਉਹਨਾਂ ਨੂੰ ਪੈਸੇ ਚਾਰਜ ਕਰਨੇ ਚਾਹੀਦੇ ਨੇ। ਬਾਈ ਦਿਸ ਇੰਡੀਵਿਜੂਅਲਸ ਮਾਈਟ
ਰਿਫਿਊਜ਼ ਟੂ ਪੇ ਡਬਲ ਅਮਾਉਂਟ ਆਫ ਐਕਚੁਅਲ ਬਿੱਲ। ਕਹਿੰਦੇ ਫਿਰ ਲੋਕ ਹੁਣ ਇਹ ਚੀਜ਼ ਤੋਂ ਵਰਜਣਗੇ ਹੀ ਨਾ ਵੀ ਕਿੱਥੇ ਮੈਂ ਦੁੱਗਣੇ ਪੈਸੇ ਦੇਵਾਂ ਆਪਦੇ ਬਿੱਲ ਦੇ। ਦੇ ਵਿਲ ਆਰਡਰ ਐਡਿਊਕੇਟ ਅਮਾਉਂਟ ਆਫ ਫੂਡ। ਕਹਿੰਦੇ ਫਿਰ ਉਹ ਕੀ ਕਰਨਗੇ ਵੀ ਸਹੀ ਮਾਤਰਾ ਦੇ ਵਿੱਚ ਫੂਡ ਹੀ ਮੰਗਵਾਉਣਗੇ। ਹੁਣ ਗੱਲ ਸਮਝੋ, ਮੈਂ ਤੇ ਮੇਰੇ 2 ਫਰੈਂਡ ਅਸੀਂ ਗਏ ਆ ਖਾਣ, ਠੀਕ ਆ, ਤੇ ਕਿੱਥੇ ਤਾਂ ਅਸੀਂ ਮਤਲਬ 2 ਲਾਰਜ ਪੀਜ਼ੇ ਮੰਗਾਏ ਵੀ ਚਲ ਕੋਈ ਨਹੀਂ ਦੇਖਾਂਗੇ, ਟੇਸਟ ਕਰਕੇ ਹੀ ਦੇਖਣਾ। ਕਿੱਥੇ ਅਸੀਂ ਆਪਦੇ ਇੱਕ ਵੀ ਸਾਨੂੰ ਇੱਕ ਨਾਲ ਸਾਰੀ ਹੀ ਜਾਊਗਾ ਵੀ ਅਸੀਂ ਕਿੱਥੇ ਇੱਕ ਮੰਗਾਈਏ, ਕਿਉਂਕਿ ਸਾਨੂੰ ਪਤਾ ਵੀ ਅਸੀਂ 2 ਜਾਣੇ 2 ਤਾਂ ਖਾ ਨਹੀਂ ਨਾ ਸਕਦੇ ਲਾਰਜ। ਤਾਂ ਲੋਕ ਵੀ ਸਾਨੂੰ ਦੁੱਗਣਾ ਬਿੱਲ ਨਾ ਭਰਨਾ ਪਵੇ। ਹੁਣ ਕਿੱਥੇ ਤਾਂ ਮੇਰਾ ਬਿੱਲ 600 ਬਣਨਾ ਸੀ, ਜੇ ਮੈਂ ਉਹਨੂੰ ਛੱਡੂਗੀ ਤਾਂ ਮੈਨੂੰ ਦੁੱਗਣੇ ਪੈਸੇ ਮਤਲਬ ਮੈਨੂੰ 1200 ਰੁਪਏ ਦੇਣਾ ਪਊਗਾ। ਤਾਂ ਲੋਕ ਉਨਾ ਹੀ ਫੂਡ ਮੰਗਵਾਉਣਗੇ ਨਾ ਜਿੰਨਾ ਉਹ ਖਾ ਸਕਣਗੇ, ਠੀਕ ਹੈ। ਸੋ देयर विल बी ਸੋਲੂਸ਼ਨ ਆਫ ਦਿਸ ਪ੍ਰੋਬਲਮ। ਤਾਂ ਕਹਿੰਦੇ ਇਹੀ ਇਹਦੇ ਕੀ ਹੋਣਗੇ, ਸੋਲੂਸ਼ਨਸ ਹੋਣਗੇ। ਮੈਮ ਇਦਾਂ ਵੀ ਕਹਿ ਸਕਦੇ ਆ ਵੀ ਉਹ ਪੈਕ ਕਰਾ ਕੇ ਲੈ ਕੇ ਜਾ ਸਕਦੇ ਆ ਨਾਲ। ਫਿਰ ਘਰੇ ਵੀ ਤਾਂ ਜਾ ਕੇ ਸੁੱਟਣਗੇ ਹੀ। ਜਿਹੜਾ ਉਹਨਾਂ ਨੇ ਰੈਸਟੋਰੈਂਟ 'ਚ ਨਹੀਂ ਖਾਦਾ ਉਹ ਇਹ ਜਾਓ ਘਰੇ ਖਾਣਗੇ, ਹਾਂਜੀ ਸੋ ਦਾ ਠੀਕ ਕੀ ਹੈ। ਮੀਨਿੰਗ ਹੈ ਕਿਹਦਾ ਜੀ? ਮੈਮ ਥਰਡ ਲਾਈਨ 'ਚ ਬਾਈ ਡੂਇੰਗ ਸੋ। ਬਾਈ ਡੂਇੰਗ ਦਿਸ ਮਤਲਬ ਇਹਨੂੰ ਕਰਨ ਦੇ ਨਾਲ। ਓਕੇ ਮੈਮ। ਕਲੀਅਰ। ਹੁਣ ਸੋਲੂਸ਼ਨ 'ਚ ਤਾਂ ਨਹੀਂ ਮੈਨੂੰ ਲੱਗਦਾ ਕੋਈ ਡਾਊਟ ਰਿਹਾ ਹੋਣਾ, ਕਿ ਰਹਿ ਗਿਆ ਕੋਈ? ਨੋ ਮੈਮ। ਲਾਸਟ ਕੀ ਰਹਿ ਗਿਆ? ਕਨਕਲੂਜਨ ਰਹਿ ਗਿਆ। ਕਹਿੰਦੇ all the wastage of food is a result of cheap cost of edibles। ਕਹਿੰਦੇ ਜਿਹੜਾ ਕਨਕਲੂਜਨ ਹੈ ਵੀ all the ਜਿਹੜੀ ਫੂਡ ਦੀ ਵੇਸਟੇਜ ਕਿਉਂ ਹੋ ਰਹੀ ਹੈ, ਕਿਉਂਕਿ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ ਉਹ ਸਸਤੇ ਰੇਟਾਂ ਤੇ ਮਿਲੀ ਜਾਂਦੀਆਂ ਨੇ। ਕਹਿੰਦੇ this problem can be solved by some remedies। ਕਹਿੰਦੇ ਇਹ ਪ੍ਰੋਬਲਮ ਨੂੰ ਕੁਛ ਕੁ ਕਹਿੰਦੇ ਸੋਲੂਸ਼ਨਸ ਦੇ ਨਾਲ ਸੋਲਵ ਕਰ ਸਕਦੇ ਨੇ, such as buy food items in a limited and implementation of penalties। ਵੀ ਫੂਡ ਨੂੰ ਲਿਮਿਟਡ ਅਮਾਉਂਟ ਦੇ ਵਿੱਚ ਹੀ ਮੰਗਾਓ, ਵੀ ਜੇ ਤੁਹਾਡਾ ਇੱਕ ਪੀਜ਼ੇ ਨਾਲ ਸਰਦਾ ਤਾਂ ਇੱਕ ਹੀ ਮੰਗਾਓ, ਵੱਧ ਨਾ ਮੰਗਾਓ ਮਤਲਬ। ਤੇ ਇੰਪਲਟੇਸ਼ਨ ਆਫ ਪੈਨਲਟੀਜ਼ ਮਤਲਬ ਤੁਹਾਡੇ ਤੇ ਜੁਰਮਾਨਾ ਨਾ ਲੱਗੇ, ਠੀਕ ਹੈ ਜੀ। ਬਹੁਤ ਸੌਖੀ ਜਿਹੀ ਚੀਜ਼ ਸੀ ਜੇ ਪੰਜਾਬੀ 'ਚ ਐਕਸਪਲੇਨ ਕਰਾਂ। ਕਹਿੰਦੇ ਲੋਕ ਮਤਲਬ ਕਿਸੇ ਵੀ, ਜੇ ਤੁਹਾਨੂੰ ਪਰਸਨਲ ਐਗਜ਼ਾਮਪਲ ਦਿੰਦੀ ਆ ਵੀ ਹਾਂ ਮੈਂ ਚਲੋ ਖਾਣ ਗਈ, ਮੈਂ ਖਾਦਾ ਤਾਂ ਗਿਆ ਨਹੀਂ, ਕਹਿੰਦੇ ਫਿਰ ਮੈਂ ਖਾਣਾ ਡਸਟਬਿਨਾਂ 'ਚ ਕਿਉਂ ਸਿੱਟਦੀ ਹਾਂ? ਪਹਿਲਾ ਕਹਿੰਦੇ ਰੀਜ਼ਨ ਕੀ ਹੋ ਗਿਆ ਵੀ ਬਈ ਮੇਰਾ ਤਾਂ ਬਿਜ਼ੀ ਰੂਟੀਨ ਹੈ, ਮੈਂ ਵਿਹਲੀ ਨਹੀਂ ਹੈਗੀ, ਮੈਂ ਰੋਜ਼-ਰੋਜ਼ ਜਾ ਕੇ ਚੀਜ਼ਾਂ ਨੂੰ ਖਰੀਦਾਂ, ਮੈਂ ਤਾਂ ਮਹੀਨੇ ਦੀ ਇਕੱਠੀ ਹੋਈ ਚੀਜ਼ ਲੈ ਆਉਣੀ ਆ। ਉਹ ਮਹੀਨੇ ਦੀ ਇਕੱਠੀ ਚੀਜ਼ ਪਈ ਕਹਿੰਦੇ ਉਹ ਖਰਾਬ ਹੋ ਜਾਂਦੀ ਆ ਤੇ ਲੋਕ ਉਹਨੂੰ ਡਸਟਬਿਨ ਦੇ ਵਿੱਚ ਸਿੱਟ ਦਿੰਦੇ ਨੇ। ਸੈਕੰਡ ਰੀਜ਼ਨ ਕੀ ਦੇਤਾ ਵੀ ਹਾਂ ਬਈ ਹੁਣ ਐਗਰੀਕਲਚਰ ਦੇ ਵਿੱਚ ਇੰਨੀਆਂ ਐਡਵਾਂਸਮੈਂਟਸ ਹੋ ਗਈਆਂ, ਲੋਕਾਂ ਕੋਲੇ ਕੀ ਹੈ ਵੀ ਫੂਡ ਈਜ਼ੀਲੀ ਅਵੇਲੇਬਲ ਆ, ਉਹਨਾਂ ਨੂੰ ਤਾਂ ਇੰਨਾ ਮਹਿੰਗਾ ਵੀ ਨਹੀਂ ਹੈਗਾ, ਤਾਂ ਕਰਕੇ ਉਹ ਕਿਤੇ ਵੀ ਜਾਂਦੇ ਨੇ ਉਹ ਵੱਧ ਹੀ ਫੂਡ ਮੰਗਾ ਲੈਂਦੇ ਨੇ ਵੀ ਚੱਲ ਕੋਈ ਨਾ ਫਿਰ ਕੀ ਹੁੰਦਾ ਉਹਨਾਂ ਨੂੰ। ਮੈਨੂੰ ਹੁਣ ਖਾਣੇ ਦੀ ਕੀਮਤ ਪਤਾ ਨਹੀਂ ਨਾ ਵੀ ਫਿਰ ਕੀ ਹੈ, ਜੇ ਮੇਰੇ 400 ਲੱਗਣਾ ਚੱਲ 700 ਲਾ ਦਿੰਨੀ ਆ, ਖਾ ਤਾਂ ਲੈਂਦੀ ਆ। ਫਿਰ ਕਹਿੰਦੇ ਇਹ ਰੀਜ਼ਨਸ ਹੋ ਗਏ। ਫਿਰ ਸੋਲੂਸ਼ਨ ਕੀ ਦੇਤੇ ਵੀ ਪਹਿਲੇ ਨੰਬਰ ਤੇ ਤਾਂ ਉਹਨਾਂ ਨੂੰ ਕਹਿ ਦੋ ਬਈ ਆਪਦਾ ਹਫਤੇ ਦਾ ਖਾਣਾ ਲੈ ਕੇ ਆਓ, ਇਹ ਨਹੀਂ ਵੀ ਮਹੀਨੇ ਦੀਆਂ ਚੀਜ਼ਾਂ ਇਕੱਠੀਆਂ ਖਰੀਦੀ ਜਾਓ। ਤਾਂ ਕਹਿੰਦੇ ਲੋਕਾਂ ਨੂੰ ਕੀ ਕਰਨਾ ਚਾਹੀਦਾ, ਹਫਤੇ ਦਾ ਮੈਂ ਹਫਤੇ ਦੀ ਗਰੋਸਰੀ ਲੈ ਕੇ ਆਵਾਂ, ਮੈਂ ਦਹੀਂ ਇੱਕ ਹਫਤੇ ਦੀ ਲੈ ਕੇ ਆਵਾਂ, ਇਹ ਨਹੀਂ ਮੈਂ 1 ਮਹੀਨੇ ਦੀ ਲਿਆਵਾਂ, ਸੋ ਦੈਟ ਉਹ ਖਰਾਬ ਨਾ ਹੋਵੇ। ਦੂਜਾ ਰੀਜ਼ਨ ਕੀ ਹੈ ਵੀ ਉਹਨਾਂ ਨੂੰ ਕਹਿ ਦੋ ਵੀ ਜੇ ਤੁਸੀਂ ਖਾਣਾ ਨਹੀਂ ਖਾਦਾ ਥੋੜੇ ਤੋਂ ਦੁੱਗਣੇ ਪੈਸੇ ਲਵਾਂਗੇ। ਤਾਂ ਲੋਕ ਕਹਿੰਦੇ ਲਿਮਿਟਡ ਖਾਣਾ ਮੰਗਵਾਉਣਗੇ, ਠੀਕ ਹੈ ਜੀ। ਰੀਜ਼ਨ ਐਂਡ ਸੋਲੂਸ਼ਨ। ਮੈਮ ਇਸ ਚ ਮੈਮ ਰੀਜ਼ਨ ਇਹ ਵੀ ਆ ਸਕਦਾ ਵੀ ਜਿਵੇਂ ਹੁਣ ਆਪਾਂ ਕਈ ਵਾਰ ਫੈਮਿਲੀ ਫੰਕਸ਼ਨਸ ਕਰਦੇ ਆ ਹਨਾ ਆਪਣੇ, ਹਨਾ ਮਤਲਬ ਕਿ ਲੋਕ ਕਰਦੇ ਨੇ, ਫਿਰ ਉਹਦੇ ਚ ਜਿਹੜਾ ਖਾਣਾ ਹੈ ਵੀ ਇਕੱਠਾ ਜ਼ਿਆਦਾ ਮੰਗਵਾ ਲੈਂਦੇ ਨੇ। ਇਹਨਾਂ ਨੇ ਫੈਮਿਲੀ ਫੰਕਸ਼ਨ ਦੀ ਤਾਂ ਗੱਲ ਹੀ ਨਹੀਂ ਨਾ ਕਰੀ, ਕਿਉਂਕਿ ਉਹਨਾਂ ਨੇ ਕਿਹਾ ਵੀ ਛੋਟੇ ਅਮਾਉਂਟ ਚ ਵੀ ਜਿਹੜੇ ਲੋਕ ਖਾਣਾ ਹੋਟਲ ਰੈਸਟੋਰੈਂਟ ਜਾਂ ਸ਼ਾਪ ਤੋਂ ਬਾਏ ਕਰਦੇ ਨੇ, ਓਕੇ ਮੈਮ। ਠੀਕ ਹੈ। ਮੈਮ ਰੈਮਡੀਜ਼ ਦਾ ਮਤਲਬ ਕੀ ਹੁੰਦਾ ਹੈ? ਹਾਂਜੀ ਮੈਮ ਰੈਮਡੀਜ਼ ਦਾ ਮਤਲਬ ਕੀ ਹੁੰਦਾ ਹੈ? ਸੋਲੂਸ਼ਨਸ। ਯੈਸ ਮੈਮ। ਮੈਮ ਕਮੈਸਟੀਬਲਸ ਦਾ ਮਤਲਬ? ਕਿਹੜਾ ਬੱਚੇ? ਕਮੈਸਟੀਬਲਸ। ਰਿਵਰਸੀਬਲ ਮਤਲਬ? ਹੈਲੋ ਹੈਲੋ ਮੈਮ, ਜਿਹੜਾ ਵਿਦ ਦਾ ਵਿਊ ਟੂ ਡਿਸਕਸ ਵਾਲੇ ਚ ਮੈਮ ਲਿਖਿਆ ਨਹੀਂ ਹੋਇਆ ਬਾਏ ਕਮੈਸਟੀਬਲਸ, ਰੈਫਰੈਂਸ ਟੂ ਬਾਏ ਕਮੈਸਟੀਬਲਸ, ਫੂਡ ਪ੍ਰਾਈਮ ਆਈਟਮਸ, ਰੀਜ਼ਨ ਦਿੱਤਾ ਮੈਨੂੰ। ਫੂਡ ਆਈਟਮਸ ਫੂਡ ਨੂੰ ਆਈਟਮ, ਕਹਿੰਦੇ ਨੇ। ਠੀਕ, ਓਕੇ ਮੈਮ, ਥੈਂਕ ਯੂ। ਹਾਂਜੀ ਮੈਮ ਸਟੇਟਮੈਂਟ ਸ਼ੋ ਕਰਿਓ। ਲਓ ਜੀ, ਹੁਣ ਸਕਰੀਨਸ਼ਾਟ ਲੈ ਲਓ, ਜੇ ਡਾਊਟ ਰਹਿ ਗਿਆ ਤਾਂ ਪੁੱਛ ਲਓ।
ਵਰਡ ਯੂਜ਼ ਕਰ ਸਕਦੇ ਹਾਂਜੀ ਕੁਜ਼ੀਨ ਵਰਡ ਕੁਜ਼ੀਨਸ ਫੂਡ ਆਈਟਮਸ ਲਈ ਵਰਡ ਯੂਜ਼ ਹੋਊਗਾ ਕਿਸੇ ਪਾਰਟਿਕੂਲਰ ਫੂਡ ਆਈਟਮ ਲਈ। ਓਕੇ ਹੋ ਗਿਆ ਸਕਰੀਨਸ਼ਾਟ, ਹੁਣ ਇਹਦਾ ਲੈ ਲਓ ਜੀ। ਕੰਕਲੂਜਨ ਸ਼ੋ ਕਰਿਓ। ਲਓ ਜੀ। ਹਾਂਜੀ ਮੈਮ ਹੋ ਗਿਆ। ਸਾਰਿਆਂ ਨੂੰ ਟਾਸਕ 2 ਕਲੀਅਰ ਬੱਚੇ? यस मैम। Yes, ma'am. थोड़ी ਓਕੇ इंट्रो दिखाओ। ਹਾਂਜੀ इंट्रो दिखाओ। ਲਓ ਜੀ। ओके मैम हो गया। ਮੈਮ ਸਟੇਟਮੈਂਟ ਵੀ ਦਿਖਾਇਓ। ਲਓ ਜੀ। ਹੁਣ ਹੋਈਏ ਅੱਗੇ ਮੂਵ। यस मैम। ਅੱਗੇ ਲਾਵਾਂਗੇ ਆਪਾਂ ਸਪੀਕਿੰਗ ਦੀ ਕਲਾਸ। ਮੈਂ ਇਹ ਸੋਚ ਰਹੀ ਸਪੀਕਿੰਗ ਦੇ 1 to 5 ਪਹਿਲੇ 5 ਕਿਊ ਕਾਰਡ ਚੱਕ ਲੈਨੇ ਆ। ਉਹਨਾਂ ਚ ਜੇ ਕਿਸੇ ਨੂੰ ਕੋਈ ਡਾਊਟ ਆ ਤਾਂ ਉਹ ਕਰ ਲਾਂਗੇ। ਡੇਲੀ ਦੇ 5 ਦੇਖ ਲਿਆ ਕਰਾਂਗੇ ਵੀ ਤੁਹਾਡੇ ਇੱਕ ਵਾਰੀ ਸਾਰੇ ਕਲੀਅਰ ਹੋ ਜਾਣ। ਤੇ ਇੱਕ ਗੱਲ ਮੈਂ ਹੋਰ, ਹੁਣ ਸਪੀਕਿੰਗ ਦੀ ਵੀ ਕੰਪਲੇਂਟ ਤੁਹਾਨੂੰ ਦੱਸ ਹੀ ਦਿਨਾਂ ਚ ਪ੍ਰੋਬਲਮ ਹੋਇਆ ਕਰੂਗੀ। मैम ਹਾਂਜੀ मेरे ਠੀਕ को ਹੈ। ਅੱਜ स्पीकिंग की ਇਹ कॉल ही ਕਰਦੇ नहीं ਅੱਜ आई। ਪਹਿਲੇ 5 ਕਿਊ ਕਾਰਡ ਕਰਦੇ ਆ। ਤੁਹਾਡਾ ਨਾਮ ਬੱਚੇ? मैम गगनदीप मैम मेरी 2 ਵਾਰੀ स्पीकिंग ਹੁੰਦੀ ਹੈ। ਇੱਕ 320 ਤੇ ਉਹ ਮੇਰੀ ਹੋ ਗਈ ਸੀ, ਲੇਕਿਨ ਜਿਹੜੀ ਫੋਰਵਰਡ ਹੁੰਦੀ ਆ ਉਹ ਨਹੀਂ ਆਈ ਮੈਮ ਮੈਨੂੰ ਕਾਲ। ਕੀ ਕਹਿ ਰਹੇ ਹੋ ਬੱਚੇ? ਮੈਮ ਮੇਰੀ 2 ਵਾਰੀ ਸਪੀਕਿੰਗ ਹੁੰਦੀ ਆ, 3:20 ਤੇ ਜਿਹੜੀ ਹੁੰਦੀ ਉਹ ਮੇਰੀ ਹੋ ਗਈ ਸੀ, ਲੇਕਿਨ 4 ਵਜੇ ਮੈਨੂੰ ਕਾਲ ਨਹੀਂ ਆਈ ਮੈਮ। ਬੱਚੇ ਤੁਹਾਡੀ 2 ਟਾਈਮ ਤਾਂ ਕਿਸੇ ਦੀ ਵੀ ਨਹੀਂ ਹੁੰਦੀ ਸਪੀਕਿੰਗ। ਟਾਈਮ ਨਹੀਂ ਦੀ ਮੈਮ ਹੁੰਦੀ ਹੈ ਮੇਰੀ ਸਭ ਹੁੰਦੀ ਹੈ 1 ਵੀਕ ਤੋਂ। ਗਲਤੀ ਨਾਲ ਹੋ ਜਾਂਦੀ ਮੈਨੂੰ ਹੋਣੀ ਕੱਲ ਬੱਚੇ। ਕੀਤੀ ਸੀ ਮੈਮ। ਮੈਮ 4 ਵਜੇ ਕੱਲ ਮੈਨੂੰ ਕਾਲ ਨਹੀਂ ਆਈ ਸਪੀਕਿੰਗ ਦੀ। 4 ਵਜੇ ਸਪੀਕਿੰਗ ਹੁੰਦੀ ਆ ਤੁਹਾਡੀ? ਯਸ ਮੈਮ। ਡਬਲ ਟਾਈਮ ਤਾਂ ਬੱਚੇ ਕਿਸੇ ਨੂੰ ਵੀ ਨਹੀਂ ਮਿਲਦਾ ਨਾ ਸਪੀਕਿੰਗ ਨੂੰ। ਮੈਮ ਮੇਰੀ 1 ਹਫ਼ਤੇ ਤੋਂ ਹੋ ਰਹੀ ਹੈ ਨਾ। ਮੈਂ ਮੈਮ ਨੂੰ ਕਿਹਾ ਸੀ, ਮੇਰੀ ਰੂਪ ਮੈਮ ਨਾਲ ਗੱਲ ਹੋਈ ਸੀ, ਮੈਮ ਨੇ ਕਿਹਾ ਸੀ ਠੀਕ ਹੈ। ਫਿਰ ਮੈਮ ਨੇ ਕਾਫੀ ਟਾਈਮ ਬਾਅਦ ਮੈਨੂੰ ਮੈਮ ਦਿੱਤਾ ਡਬਲ ਟਾਈਮ। ਪਤਾ ਨਹੀਂ ਬੱਚੇ ਇਸ ਚੀਜ਼ ਦਾ, ਮੈਨੂੰ ਤਾਂ ਨਹੀਂ ਇਸ ਚੀਜ਼ ਬਾਰੇ ਨੌਲੇਜ। ਓਕੇ ਮੈਮ ਕੋਈ ਨਾ ਮੈਮ ਅੱਜ ਆ ਜਾਓ। ਹਾਂਜੀ ਮੈਮ ਆਪਾਂ ਫੋਲੋ ਉਹ ਕਿਉ ਕੱਟ ਕਰੀਏ। ਕੱਲ ਤੁਹਾਨੂੰ ਕਾਲ ਕੀਤੀ ਗਈ ਹੈ ਬੱਚੇ ਤੇ ਤੁਹਾਡਾ ਨੋਟ ਆਨਸਰਿੰਗ ਹੈ ਫੋਨ। ਸਾਡੇ ਕੋਲ ਰਿਕਾਰਡ ਹੁੰਦਾ ਵੀ ਕਿਹੜੇ ਬੱਚੇ ਨੂੰ ਕਾਲ ਕਰੀ ਗਈ ਹੈ। ਤੁਹਾਨੂੰ ਤੇ ਮੈਮ ਨੇ ਕਾਲ ਕਰੀ ਹੈ ਤੇ ਤੁਸੀਂ ਨੋਟ ਅਟੈਂਡਡ ਹੋ। ਮੈਮ ਇੱਧਰ ਤਾਂ ਕਾਲ ਆਈ ਨਹੀਂ। ਫਿਰ ਨੈਟਵਰਕ ਇਸ਼ੂ ਹੋ, ਕਿਉਂਕਿ ਵਿੱਚ ਸਾਡੇ ਕੋਲ ਤਾਂ ਡੇਲੀ ਰਿਕਾਰਡ ਹੁੰਦਾ ਹੈ ਕਿ ਜੇ ਮੈਮ ਤੁਸੀਂ ਨਹੀਂ ਪਿਕ ਨੈਟਵਰਕ ਕਰਦੇ ਇਸ਼ੂ ਤਾਂ। ਹੋ ਗਿਆ। ਹਾਂਜੀ ਓਕੇ ਮੈਮ ਥੈਂਕ ਯੂ ਮੈਮ। ਦੈਨ ਉਸ ਤੋਂ ਬਾਅਦ ਬੱਚੇ ਗੱਲ ਕਰ ਰਹੇ ਸਪੀਕਿੰਗ ਦੀ। ਹੁਣ ਆਨਲਾਈਨ ਵਾਲੇ ਆਪਣੀ ਸਪੀਕਿੰਗ ਦੀ ਕੰਪਲੇਂਟ ਵੀ ਸੁਣ ਲਓ। ਜਦੋਂ ਟੀਚਰ ਤੁਹਾਡੀ ਸਪੀਕਿੰਗ ਲੈਂਦਾ, ਟੀਚਰ ਕੋਲੇ ਵੀ ਬੁੱਕ ਖੁੱਲੀ ਹੁੰਦੀ ਹੈ ਤੇ ਤੁਸੀਂ ਵੀ ਸਾਰੇ ਬੁੱਕ ਤੋਂ ਹੀ ਸੁਣਾਉਣੇ ਹੁੰਦੇ ਹੋ। ਫਿਰ ਸੇਮ ਡਿਟੋ। ਸਾਡੇ ਕੋਲ ਤੇ ਬੁੱਕੀਆਂ ਨਹੀਂ। ਤੁਸੀਂ PDF ਖੋਲ ਕੇ ਸੁਣਾਉਣੇ ਹੋ ਨਾ। ਸਾਰੇ ਟੀਚਰ ਇਹ ਕੰਪਲੇਂਟ ਕਰ ਰਹੇ ਨੇ
कि ऑनलाइन वाले मेनली जिन्ने बच्चे ने सारे नहीं कुछ क बिल्कुल रट्टा रटाया सुनाਉਂਦੇ ਨੇ तो प्लीज ਤੁਸੀਂ ਆਪਣੇ ਮੋਡਿਊਲਾਂ ਨੂੰ ਲੈ ਕੇ ਜੀ ਇਮਾਨਦਾਰ ਹੋ ਜਾਓ ਸਾਰਿਆਂ ਨੂੰ ਹੰਬਲੀ ਰਿਕੁਐਸਟ ਆ ठीक है तो मुड़ के थोड़ी कोई कंप्लेंट ना आवे राइटिंग ਤੇ ਸਪੀਕਿੰਗ ਦੀ ਆ ਗਈ ਠੀਕ ਹੈ यस मैम ਸਾਰਿਆਂ ਨੂੰ ਕਹਿ ਰਹੀ ਹਾਂ ਕਿਸੇ ਪਾਰਟਿਕੂਲਰ ਬੱਚੇ ਨੂੰ ਕਿਸੇ ਨੂੰ ਵੀ ਨਹੀਂ ਕਿਹਾ ਗਿਆ ਹੁਣ ਪਹਿਲਾ ਕਿਉਂ ਕਾਰਡ ਸੀਗਾ ਡਿਸਕ੍ਰਾਈਬ ਐਨ ਐਕਸਾਈਟਿੰਗ ਐਕਟੀਵਿਟੀ that you experienced with someone else ਕੋਈ ਵੀ exciting activity ਜਿਹਨੂੰ ਤੁਸੀਂ experience ਕੀਤਾ ਹੋਵੇ ਕਿਸੇ person ਦੇ ਨਾਲ ਕਿਸੇ ਵੀ ਹੋਰ person ਦੇ ਨਾਲ experienced ਲਿਖਿਆ ਹੈ, ਮਤਲਬ ਕਿਊ ਕਾਰਡ ਕਾਦੇ ਵਿੱਚ ਰਹੂਗਾ ਜੀ past ਦੇ ਵਿੱਚ ਰਹੂਗਾ ਇਹਦੀ ਤਾਂ ਬੱਚੇ ਸਕਰੀਨ ਸ਼ੇਅਰ ਕੀਤੀ ਨਹੀਂ ओके मैम ਪਹਿਲਾ ਕਿਉਂ ਸੀ ਪਹਿਲਾ ਹੀ ਕਿਊ ਕਾਰਡ ਹੈ ਜੀ ਡਿਸਕ੍ਰਾਈਬ ਐਨ ਐਕਸਾਈਟਿੰਗ ਐਕਟੀਵਿਟੀ ਇਹਨੂੰ ਕਿਊ ਕਾਰਡ ਨੂੰ ਆਪਾਂ ਕਰਾਂਗੇ ਜੀ ਸਾਰਿਆਂ ਨੂੰ ਬਸ ਸਮਝਾ ਰਹੀ ਹਾਂ ਇਹ ਕਿਊ ਕਾਰਡ ਮੇਨਲੀ ਆਪਾਂ ਕਰਿਆ ਸੀ ਸਕੂਬਾ ਡਾਈਵਿੰਗ ਦੇ ਉੱਤੇ ਕਿਉਂਕਿ ਸਕੂਬਾ ਡਾਈਵਿੰਗ ਇੱਕ ਐਕਸਾਈਟਿੰਗ ਐਕਟੀਵਿਟੀ ਆ ਇਹਦੀ ਜਨਰਲ ਲਾਈਨ ਰਹੂਗੀ ਕਿ ਮੈਂ ਐਡਵੈਂਚਰ ਐਕਟੀਵਿਟੀਜ਼ ਕਰਨਾ ਪਸੰਦ ਕਰਦਾ ਮੈਂ ਐਡਵੈਂਚਰਸ ਪਰਸਨ ਆ ਜਾਂ ਐਡਵੈਂਚਰ ਐਕਟੀਵਿਟੀਜ਼ ਡੇ ਬਾय ਡੇ ਇਨਕਰੀਜ਼ ਹੋ ਰਹੀਆਂ ਨੇ in my life मैं number of activities करियां ने but today I would like to share my exciting experience with you ਕੀ ਸੀਗਾ ਜਦੋਂ ਮੈਂ ਮੇਰੇ ਫਰੈਂਡ ਨਾਲ exciting activity ਕੀਤੀ ਸੀ ਕੀ ਕੀਤੀ ਸੀ ਸਕੂਬਾ ਡਾਈਵਿੰਗ ਕੀਤੀ ਸੀ ਕਦੋਂ ਕਰੀ ਸੀ ਮੇਰੇ 10th ਕਲਾਸ ਦੇ ਪੇਪਰਾਂ ਤੋਂ ਬਾਅਦ ਕਰੀ ਸੀ ਲਾਸਟ ਈਅਰ ਕੀਤੀ ਸੀ ਲਾਸਟ ਮੰਥ ਕਰੀ ਸੀ ਕਦੋਂ ਵੀ ਕਹਿ ਦੋਗੇ ਕਿੱਥੇ ਕਰੀ ਸੀ ਗੋਆ ਚ ਕਰੀ ਸੀ ਫਿਰ ਗੋਆ ਦੀ ਇੰਟਰੋਡਕਸ਼ਨ ਗੋਆ ਕੀ ਹੈ ਇੱਕ ਫੇਮਸ ਪਲੇਸ ਆ exciting activities ਦੇ ਲਈ number of people visit there for spending their vacation holidays ਜਾਂ ਕੁਛ ਵੀ quality of time with their family I am the passenger of same lane ਮੈਂ ਉੱਥੇ ਗਿਆ ਸੀ ਮੇਰੇ friend ਦੇ ਨਾਲ ਬੌਸਮ ਬੱਡੀ ਦੇ ਨਾਲ ਬੂਸਮ ਬੱਡੀ ਨਹੀਂ ਹੁੰਦਾ ਬੌਸਮ ਬੱਡੀ ਹੁੰਦਾ ਹੈ ਇਹਦੀ pronunciation ਦਾ ਧਿਆਨ ਰੱਖਣਾ ਹੈ ਜੀ ਮੈਂ ਉਹਨਾਂ ਨਾਲ ਗਿਆ ਸੀ ਕਦੋਂ ਗਿਆ ਸੀ ਉਹ ਵੀ ਦੱਸਦਾ ਕਿਉਂ ਗਿਆ ਸੀ ਮੇਰੇ friend ਨੂੰ ਵਾਟਰ ਫੋਬੀਆ ਹੈ ਫੋਬੀਆ ਹੁੰਦਾ ਡਰ ਕਿਸੇ ਵੀ ਚੀਜ਼ ਦਾ ਡਰ ਮੇਰੇ ਫਰੈਂਡ ਨੂੰ ਵਾਟਰ ਫੋਬੀਆ ਸੀ ਸੋ ਫॉर ਓਵਰਕਮਿੰਗ ਹਿਸ ਫੀਅਰ ਉਹਦੇ ਡਰ ਨੂੰ ਘਟਾਉਣ ਦੇ ਲਈ ਉਹਨੂੰ ਡਰ ਤੋਂ ਛੁਟਕਾਰਾ ਪਾਉਣ ਦੇ ਲਈ ਅਸੀਂ ਇਹ ਐਕਟੀਵਿਟੀ ਕੀਤੀ ਸਟਾਰਟਿੰਗ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਨਰਵਸ ਸੀਗੇ ਬਟ ਫਿਰ ਅਸੀਂ ਐਕਸਾਈਟਡ ਵੀ ਹੋ ਗਏ ਸੀ ਤਾਂ ਅਸੀਂ ਕਿਹਦੀ ਹੈਲਪ ਨਾਲ ਕਰੀ ਸੀ ਟ੍ਰੇਨਰ ਦੀ ਹੈਲਪ ਨਾਲ ਇਕਵਿਪਮੈਂਟਸ ਨਹੀਂ ਹੁੰਦਾ ਇਕਵਿਪਮੈਂਟ ਸਿੰਗੂਲਰ ਤੇ ਪਲੂਰਲ ਇਕਵਿਪਮੈਂਟ ਹੀ ਰਹੂਗਾ ਤਾਂ ਅਸੀਂ ਉੱਥੇ ਕਰੀ ਸੀਗੀ ਦੋਨਾਂ ਨੇ ਕਰੀ ਸੀ ਐਕਸਾਈਟਿੰਗ ਓਪਰਚੁਨਿਟੀ ਸੀ ਸਾਡੇ ਲਈ ਕਿਉਂ ਕਿਉਂਕਿ ਅਸੀਂ ਸੀ ਕ੍ਰੀਏਚਰਸ ਨੂੰ ਬਹੁਤ ਨੇੜਿਓਂ ਦੇਖਿਆ ਸੀ ਸਾਡੀ ਲਾਈਫ ਦਾ ਇੱਕ ਵੰਡਰਫੁਲ ਐਕਸਪੀਰੀਅੰਸ ਸੀਗਾ ਜਿਹਨੇ ਸਾਡੇ ਉੱਤੇ ਇੱਕ ਪ੍ਰੋਫਾਊਂਡ ਇੰਪੈਕਟ ਪਾਇਆ ਅਸੀਂ ਬਹੁਤ ਜ਼ਿਆਦਾ ਇੰਪ੍ਰੈਸ ਹੋਏ ਬਾਈ ਦਾ ਬਿਊਟੀ ਆਫ ਗੋਆ ਜਾਂ ਬਾਈ ਡੂਇੰਗ ਦਿਸ ਐਕਟੀਵਿਟੀ ਅਸੀਂ ਔਨ ਦਾ 7th ਹੈਵਨ ਸੀਗੇ ਔਨ ਦਾ 9th ਕਲਾਊਡ ਸੀਗੇ ਠੀਕ ਹੈ ਜੀ ਸਾਡੇ ਲਈ ਐਕਸਪੀਰੀਅੰਸ ਬਹੁਤ ਵਧੀਆ ਸੀ ਤੇ ਅਨਫੋਰਗੇਟੇਬਲ ਸੀ ਅਨਫੋਰਗੇਟੇਬਲ ਜਿਹੜਾ ਅਸੀਂ ਕਦੇ ਵੀ ਨਾ ਭੁੱਲੀਏ ਕਲੀਅਰ ਜੀ ਪਹਿਲਾ ਕਿਊ ਕਾਰਡ यस मैम ਸੈਕਿੰਡ ਹੈਗਾ ਜੀ ਡਿਸਕ੍ਰਾਈਬ ਅ ਸਕਸੈਸਫੁਲ ਪਰਸਨ ਹੂ ਯੂ ਵਾਂਸ ਸਟੱਡੀ ਔਰ ਵਰਕਡ ਵਿਦ ਦੋ ਆਪਸ਼ਨਾਂ ਸੀ ਜਾਂ ਤਾਂ ਇਹ ਦੱਸਣਾ ਸੀ ਵੀ ਮੈਂ ਇੱਕ ਸਕਸੈਸਫੁਲ ਬੰਦੇ ਨਾਲ ਪੜ੍ਹਿਆ ਜਾਂ ਦੱਸਣਾ ਸੀ ਮੈਂ ਉਹਦੇ ਨਾਲ ਕੰਮ ਕਰਿਆ ਹੁਣ ਪੜ੍ਹੇ ਤਾਂ ਆਪਾਂ ਕਿਹੜੇ ਨਾਲ ਹੋਵਾਂਗੇ ਸਾਰੇ ਛੋਟੀ ਛੋਟੀ ਏਜ ਦੇ ਆਂਗੇ ਫਿਰ ਆਪਾਂ ਤਾਂ ਕੀ ਦੱਸਤਾ ਸੀ ਵੀ ਮੈਂ ਬਈ ਕੰਮ ਕਰਿਆ ਸੀ ਕਿਹਦੇ ਨਾਲ ਇੱਕ ਪਰਸਨ ਦੀ ਗੱਲ ਕਰਨੀ ਸੀ ਜਿਹੜਾ ਕਿਸੇ ਸਕਸੈਸਫੁਲ ਕੀ ਹੁੰਦਾ ਜਿਹਦੇ ਆਪਣੀ ਲਾਈਫ ਦੇ ਵਿੱਚ ਸਕਸੈਸ ਹਾਸਲ ਕੀਤੀ ਹੁੰਦੀ ਆ ਕਿਊ ਕਾਰਡ ਇਜ਼ ਅਬਾਊਟ ਅਨਮੋਲ ਕਵਤਰਾ ਕੀ ਹੈ ਇੱਕ ਸੋਸ਼ਲ ਵਰਕਰ ਆ ਸੋਸ਼ਲ ਇਨਫਲੂਐਂਸਰ ਆ ਜਿਹੜਾ ਲੋਕਾਂ ਨੂੰ ਇਨਫਲੂਐਂਸ ਕਰਦਾ ਆਪਣੀਆਂ ਸੋਸ਼ਲ ਚੀਜ਼ਾਂ ਦੇ ਨਾਲ ਉਹਨਾਂ ਦੀ ਹੈਲਪ ਕਰਦਾ ਹੈਗਾ ਅਨਮੋਲ ਕਵਤਰਾ ਐਨਜੀਓ ਚਲਾਉਂਦਾ ਫਸਟਲੀ ਆਪਣੀ ਇੰਟਰੋਡਕਸ਼ਨ ਹੋਊਗੀ ਜਨਰਲ ਲਾਈਨ ਦੇ ਵਿੱਚ ਕਿ ਮੈਂ ਕੀ ਕਰਦਾ ਬਟਰਫਲਾਈ ਆ ਸੋਸ਼ਲ ਪਰਸਨ ਆ ਮੈਨੂੰ ਡਿਫਰੈਂਟ ਕਾਈਂਡ ਆਫ ਪਰਸਨੈਲਿਟੀਜ਼ ਨਾਲ ਇੰਟਰੈਕਟ ਕਰਨਾ ਪਸੰਦ ਹੈ today I would like to talk about the time when I worked with a successful person he is none other than Anmol Kawatra is a famous person of my country as well as famous social influencer all as well as social person who he likes to help different kind of personality poor people ਦੀ help ਕਰਦਾ ਕਿਵੇਂ help ਕਰਦਾ NGO ਰਨ ਕਰਦਾ ਠੀਕ ਹੈ ਜੀ then ਤੁਸੀਂ ਕਿਵੇਂ ਦੱਸ ਦੋਗੇ
ਕਿ ਮੈਂ ਇਹ ਪਰਸਨ ਨੂੰ ਕਦੋਂ ਮਿਲਿਆ ਸੀ ਡਿਊਰਿੰਗ ਮਾਈ 10th ਸਟੈਂਡਰਡ ਐਟ that moment ਮਾਈ ਸਕੂਲ organized a help ਇੱਕ ਕੈਂਪ ਆਰਗੇਨਾਈਜ਼ ਕਰਾਇਆ ਸੀ ਸਾਡਾ ਅਨਮੋਲ ਕਵਤਰੇ ਨਾਲ ਤੇ ਇਹ ਸਾਡੇ ਲਈ ਕੀ ਸੀ ਇਟ ਵਾਸ ਅ ਗ੍ਰੇਟ ਓਪਰਚੁਨਿਟੀ ਫॉर whole class because I am the big fan of Anmol Kawatra. I usually listen his interviews as well as learn his stories. So I never wanna miss the boat. ਮੈਂ ਕਦੇ ਵੀ ਉਹਨੂੰ ਮਿਲਣ ਦੀ ਬੋਟ ਮਿਸ ਨਹੀਂ ਕਰਨਾ ਚਾਹੁੰਦਾ ਸੀ ਜੇ ਇਹਨੂੰ ਲਾਸਟ ਤੇ ਵੀ ਯੂਜ਼ ਕਰ ਸਕਦੇ ਹੋ ਤੇ ਮੈਂ ਉਹਨੂੰ ਮਿਲਿਆ ਮੈਂ ਉਹਦੇ ਨਾਲ ਫॉर the 2 weeks ਵਰਕ ਕਰਿਆ ਅਸੀਂ ਕੀ ਕੰਮ ਕਰਿਆ ਪੂਅਰ ਲੋਕਾਂ ਨੂੰ ਫੂਡ ਪ੍ਰੋਵਾਈਡ ਕਰਾਏ ਕਲੋਥਸ ਪ੍ਰੋਵਾਈਡ ਕਰਾਏ ਡਿਫਰੈਂਟ ਕਾਈਂਡ ਆਫ ਫਲਾਵਰਸ ਟਰੀਜ਼ ਪਲਾਂਟ ਕੀਤੇ ਸੀ ਵੇਰੀਅਸ ਐਕਟੀਵਿਟੀਜ਼ ਕੀਤੀਆਂ ਸੀਗੀਆਂ ਠੀਕ ਹੈ ਜੀ ਤੇ ਮੈਨੂੰ ਉਹਦੇ ਨਾਲ ਰਹਿ ਕੇ ਬਹੁਤ ਇੱਕ ਫਰੈਸ਼ ਫੀਲਿੰਗ ਆਈ ਇੱਕ ਮੋਟੀਵੇਸ਼ਨ ਵਾਲੀ ਫੀਲਿੰਗ ਆਈ ਵਾਈਬ ਬਹੁਤ ਅੱਛੀ ਸੀਗੀ ਉਹਦੇ ਨਾਲ ਕੰਮ ਕਰਨ ਦੀ ਤੇ ਕੀ ਕੀਤਾ ਸੀ ਨੇ ਸਾਰਾ ਜਦੋਂ ਕੰਮ ਕਰਿਆ ਤੇ ਮੇਰੀ ਜਰਨੀ ਉਹਨਾਂ ਨਾਲ ਵਰਕ ਕਰਨਾ ਬਹੁਤ ਵਧੀਆ ਰਿਹਾ ਮੈਨੂੰ ਉਹਨਾਂ ਨੇ ਬਹੁਤ ਸਾਰੀ ਮੋਟੀਵੇਸ਼ਨ ਪ੍ਰੋਵਾਈਡ ਕੀਤੀ ਰਿਗਾਰਡਿੰਗ ਮਾਈ subjects my studies as well as social works so while working with him I felt over the moon and if I will get opportunity to work with him again then I will never miss the boat ਤੇ ਜੇ ਮੈਨੂੰ ਫਿਊਚਰ ਦੇ ਵਿੱਚ ਵੀ ਉਹਨਾਂ ਨੂੰ ਮਿਲਣ ਦੀ ਓਪਰਚੁਨਿਟੀ ਦੁਬਾਰਾ ਤੋਂ ਮਿਲੂਗੀ ਤਾਂ ਮੈਂ ਕਦੇ ਵੀ ਨੈਵਰ ਦਾ ਮਿਸ ਬੋਟ ਮਤਲਬ ਕਦੇ ਓਪਰਚੁਨਿਟੀ ਨੂੰ ਮਿਸ ਨਹੀਂ ਕਰੂੰਗਾ ਕਲੀਅਰ ਬੱਚੇ ਯੈਸ ਮੈਮ ਕੱਲੇ ਗਗਨਦੀਪ ਕੌਰ ਨੇ ਕਲਾਸ ਦੇ ਵਿੱਚ ਬੋਲਣ ਦੀ ਹੀ ਰਿਸਪੌਂਸਿਬਿਲਿਟੀ ਲਈ ਹੈ ਸਿਰਫ ਇਹੀ ਸਟੂਡੈਂਟ ਨੇ ਕਲਾਸ ਦੇ ਵਿੱਚ ਮੇਨਲੀ ਕਲਾਸ ਦੇ ਵਿੱਚ ਦੋ ਨਵਪ੍ਰੀਤ ਰਾਜਵਿੰਦਰ ਨਵਜੋਤ ਐਂਡ ਗਗਨ 4 ਸਟੂਡੈਂਟ ਨੇ ਜਿਹੜੇ ਪਾਰਟਿਸਿਪੇਟ ਕਰ ਰਹੇ ਨੇ ਬਾਕੀ ਸਾਰੇ ਜੀ ਤੁਸੀਂ ਪੇਪਰ ਨਹੀਂ ਦੇਣਾ ਤੁਸੀਂ ਫੀਸ ਨਹੀਂ ਭਰਦੇ ਰਿੰਪੀ ਕੌਰ ਰਮਨ ਰੈਡਮੀ 9A ਰੈਡਮੀ RMX ਸ਼ਰਨਜੀਤ ਸਿਮਰਨਪ੍ਰੀਤ ਰਾਜਵਿੰਦਰ ਮਨਜੋਤ ਮਨਪ੍ਰੀਤ ਕੌਰ ਨਵਪ੍ਰੀਤ ਜਸਪ੍ਰੀਤ ਕੌਰ ਮਾਨਸਾ ਜਸਪ੍ਰੀਤ ਕੌਰ ਦੂਸਰੇ 4 ਜਸਪ੍ਰੀਤ ਨੇ ਕਲਾਸ ਦੇ ਵਿੱਚ ਤੇ ਮੈਂ ਇੱਕ ਬੱਚੇ ਨੂੰ ਵੀ ਅਨਮਿਊਟ ਹੋ ਕੇ ਇਹ ਨਹੀਂ ਪੁੱਛਿਆ ਵੀ ਸੁਣਿਆ ਵੀ ਮੈਮ ਆ ਸਮਝ ਨਹੀਂ ਆਇਆ ਮੈਮ ਇਹ ਕਰਾ ਦਿਓ ਇਹ ਲਾਈਨ ਕਿਵੇਂ ਸੀ ਜਦ ਤੁਸੀਂ ਬਹੁਤ ਇੰਟੈਲੀਜੈਂਟ ਹੋ ਜਾਂ ਕਲਾਸ ਦੇ ਵਿੱਚ ਸੋ ਰਹੇ ਹੋ ਦੱਸੋ ਬੱਚੇ ਜੀ ਕੀ ਰੀਜ਼ਨ ਆ ਵੀ ਤੁਸੀਂ ਕੋਈ ਵੀ ਕਲਾਸ ਦੇ ਵਿੱਚ ਬੋਲ ਹੀ ਨਹੀਂ ਰਿਹਾ ਅਨਮਿਊਟ ਹੋ ਕੇ ਬੈਠਣਾ ਦੱਸੋ ਜੀ ਰਿੰਪੀ ਕੌਰ ਕੀ ਰੀਜ਼ਨ ਆ ਜੀ ਤੁਸੀਂ ਕਲਾਸ 'ਚ ਬੋਲ ਨਹੀਂ ਰਹੇ ਓਕੇ ਸਿਮਰਨ ਤੁਹਾਡਾ ਤਾਂ ਰੀਜ਼ਨ ਮਿਲ ਗਿਆ ਬਾਕੀ ਤੁਹਾਡਾ ਹੀ ਫਾਇਦਾ ਹੈ ਜੀ ਹੌਸਟਲ ਚ ਰਹਿੰਦੀ ਆ ਮੇਰੇ ਰੂਮਮੇਟ ਨਾਈਟ ਡਿਊਟੀ ਕਰਕੇ ਆਉਂਦੇ ਇਸ ਕਰਕੇ ਮੈਂ ਜ਼ਿਆਦਾ ਬੋਲਦੀ ਨਹੀਂ ਹੈਗੀ ਓਕੇ ਡਿਸਟਰਬ ਹੁੰਦੇ ਆ ਓਕੇ ਮੈਮ ਮੇਰੇ ਕੋਲ ਛੋਟਾ ਬੇਬੀ ਹੈ ਨਾ ਅੱਜ ਤੇ ਉਹ ਇਸ ਕਰਕੇ ਉਹ ਸੁੱਤਾ ਨਹੀਂ ਅੱਜ ਇਸ ਕਰਕੇ ਡਿਸਟਰਬੈਂਸ ਹੁੰਦੀ ਮੈਂ ਬੋਲਦੀ ਪਿਆ ਬਜੇ ਤੁਹਾਡਾ ਹੀ ਦੇਖੋ ਜੀ ਤੁਹਾਡਾ ਹੀ ਲਾਸ ਆ ਮੇਰਾ ਤੇ ਇਸ ਚੀਜ਼ ਦੇ ਵਿੱਚ ਕੁਝ ਨਹੀਂ ਮੈਂ ਤਾਂ ਤੁਹਾਨੂੰ ਕਲਾਸ ਦੇ ਵਿੱਚ ਪਾਰਟਿਸਿਪੇਟ ਹੀ ਕਰਵਾ ਰਹੀ ਹਾਂ ਵੀ ਜੇ ਹੁਣ ਬੋਲਣਾ ਸਿੱਖੋਗੇ ਤਾਂ ਅੱਗੇ ਹੀ ਬੋਲੋਗੇ ਠੀਕ ਹੈ ਤਾਂ ਤੁਹਾਡੇ ਫਾਇਦੇ ਲਈ ਹੀ ਆਪਾਂ ਕਰਦੇ ਹਾਂ ਤੇ ਜੇ ਤੁਸੀਂ ਨਹੀਂ ਬੋਲੋਗੇ ਫਿਰ ਬੋਲਣ ਦਾ ਕੋਈ ਫਾਇਦਾ ਨਹੀਂ ਜੀ ਸੋ ਹੁਣ ਥਰਡ ਕਿਊ ਕਾਰਡ ਤੇ ਮੂਵ ਹੁੰਨੇ ਡਿਸਕ੍ਰਾਈਬ ਅ ਪਾਰਕ ਔਰ ਗਾਰਡਨ ਇਨ ਯੂਰ ਸਿਟੀ ਕਹਿੰਦੇ ਤੁਹਾਡੀ ਸਿਟੀ ਦੇ ਵਿੱਚ ਮੇਨਲੀ ਤੁਸੀਂ ਆਪਣੀ ਸਿਟੀ ਦੀ ਗੱਲ ਕਰੋਗੇ ਜਿੱਥੋਂ ਦੇ ਤੁਸੀਂ ਰਹਿਣ ਵਾਸੀ ਹੋ ਜਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਠੀਕ ਹੈ ਉੱਥੇ ਕੋਈ ਪਾਰਕ ਜਾਂ ਗਾਰਡਨ ਵੈਸੇ ਪਾਰਕ ਤੇ ਗਾਰਡਨ ਇੱਕੋ ਹੀ ਹੁੰਦੇ ਨੇ ਗਾਰਡਨ ਮੇਨਲੀ ਜਿਹਦੇ ਵਿੱਚ ਜ਼ਿਆਦਾ ਫਲਾਵਰਸ ਹੁੰਦੇ ਨੇ ਉਹਨੂੰ ਕਹਿੰਦੇ ਆ ਪਾਰਕ ਜਿਹਦੇ ਵਿੱਚ ਸਾਰਾ ਕੁਝ ਹੁੰਦਾ ਉਹਨੂੰ ਡਿਸਕ੍ਰਾਈਬ ਕਰਨਾ ਤੁਸੀਂ ਕੀ ਦੱਸੋਗੇ I visited numerous parks as well as gardens throughout my life, but today I would like to talk about a special park, a beautiful park, a wonderful park, a amazing park which is located in the my city. It is none other than Central Park, Silver Park, ਜਿਹੜਾ ਵੀ ਉਹਦਾ ਨਾਮ ਆ. It is located in the heart of my city. In the heart of my city, ਮਤਲਬ in the center of my city located ਹੈ ਜੀ.
ਤੇ ਮੈਂ ਕੀ ਕਰਦਾ ਇੱਥੇ ਯੂਜ਼ਲੀ ਜਾਣਾ। ਦੂਸਰਾ ਸੀ ਹਾਊ ਆਫਨ ਡੂ ਯੂ ਗੋ देयर, ਰੈਗੂਲਰਲੀ ਜਾਂਦੇ ਹੋ ਰੈਗੂਲਰਲੀ ਦੱਸੋਗੇ, ਵੀਕਲੀ ਜਾਂਦੇ ਹੋ ਤਾਂ ਵੀਕਲੀ ਦੱਸੋਗੇ। ਤੁਹਾਡਾ ਆਪਣਾ ਪਰਸਨਲ ਜਵਾਬ ਹੋ ਮੈਂ ਕਦੋਂ ਜਾਣਾ ਹੈ। This park is very beautiful, number of facilities are available there such as ਕੀ ਨੇ ਹੈਗੀਆਂ ਜੀ, ਪਲਾਂਟ ਕੀਤੇ ਹੋਏ ਨੇ, ਫਲਾਵਰਸ ਟਰੀ, ਠੀਕ ਹੈ ਜੀ। ਇੱਕ ਸਿਟਿੰਗ ਏਰੀਆ ਬਹੁਤ ਸੋਹਣਾ, ਬੈਂਚਿਸ ਲੱਗੇ ਹੋਏ ਨੇ, ਪਲੇਇੰਗ ਫੈਸਿਲਿਟੀਜ਼ ਨੇ ਬੱਚਿਆਂ ਦੇ ਲਈ, ਰਾਈਡਸ ਬਣੀਆਂ ਹੋਈਆਂ ਨੇ ਬਹੁਤ ਸੋਹਣੀਆਂ। ਇੱਕ ਸੈਂਟਰ ਦੇ ਵਿੱਚ ਇੱਕ ਲੇਕ ਹੈਗੀ ਉਹ ਦੱਸੋਗੇ। ਦੈਨ ਮੈਂ ਮੇਰੀ ਫੈਮਿਲੀ ਵਿਦ whom you go there, ਕਿਹਦੇ ਨਾਲ ਜਾਣੇ ਹੋ, ਮੈਂ ਮੇਰੇ ਫਰੈਂਡਸ ਨਾਲ ਜਾਣਾ, ਮੇਰੀ ਫੈਮਿਲੀ ਦੇ ਨਾਲ ਜਾਣਾ। for spending quality of time with them, what it is like, it is like ਬਹੁਤ ਸੋਹਣਾ ਪਾਰਕ ਹੈ, ਮੀਡੀਅਮ ਸਾਈਜ਼ਡ ਪਾਰਕ ਹੈ, ਫਲਾਵਰਸ ਨੇ, ਟਾਲ ਟਰੀਜ਼ ਨੇ, ਚਾਰਮਿੰਗ ਪੌਂਡ ਹੈ ਇੱਥੇ, ਇੱਕ ਸਮਾਲ ਪਲੇਗਰਾਉਂਡ ਹੈ, ਸਵਿੰਗਸ ਐਂਡ ਸਲਾਈਡਸ ਨੇਗੀਆਂ, ਇਕਵਿਪਮੈਂਟਸ ਨੇ, ਫਿਟਨੈਸ ਏਰੀਆ ਹੈਗਾ, ਠੀਕ ਹੈ ਜੀ। ਬੱਚੇ ਉੱਥੇ ਜਾ ਕੇ ਆਪਣੀ ਮਦਰ ਔਰ ਫਾਦਰ ਨਾਲ ਪਲੇ ਕਰਦੇ ਨੇ, ਆਪਣੇ ਆਪ ਦੇ ਵਿੱਚ ਖੇਡਦੇ ਨੇ। ਜਦੋਂ ਮੈਂ ਉੱਥੇ ਜਾਣਾ ਆਈ ਫੀਲ ਫੁੱਲ ਆਫ ਬੀਨਸ, ਮੈਂ ਬਹੁਤ ਜ਼ਿਆਦਾ એનર્ਜੈਟਿਕ ਫੀਲ ਕਰਦਾ। ਇਟ ਆਫਰਸ ਅ ਰਿਲੈਕਸੇਸ਼ਨ, ਸਾਨੂੰ ਇੱਥੇ ਰਹਿ ਕੇ ਰਿਲੈਕਸ ਹੁੰਦਾ ਗਾ। ਇਹ ਜਿਹੜੀ ਕਹਿੰਦੇ देयर इज अ नो डाउट, ਹੁਣ ਅੱਜ ਦੀ ਟੈਕਨੀਕਲ ਫੇਜ਼ ਦੇ ਉੱਤੇ everyone have hectic schedule for eliminating their stress, people usually visit there, ਆਪਣਾ ਸਟ੍ਰੈਸ ਨੂੰ ਘਟਾਉਣ ਦੇ ਲਈ ਲੋਕ ਉੱਥੇ ਅਕਸਰ ਜਾਂਦੇ ਨੇਗੇ, ਠੀਕ ਹੈ ਜੀ। ਹੁਣ ਕਰ ਲਓ ਆਪਣੇ ਆਪ ਨੂੰ ਅਨਮਿਊਟ। ਬਸ ਇਹੀ ਕਿਹਾ ਸੀ ਵੀ ਜੇ ਕੋਈ ਪੁੱਛ ਡਾਊਟ ਹੁੰਦਾ ਤਾਂ ਪੁੱਛ ਲਿਆ ਕਰੋ, ਇਹ ਨਹੀਂ ਕਿ ਅਨਮਿਊਟ ਹੋ ਕੇ ਬੈਠੇ ਰਹੋ। ਬਸ ਇਹ ਹੁੰਦਾ ਕਿ ਆਪਣਾ ਡਾਊਟ ਪੁੱਛਿਆ ਕਰੋ, ਪਾਰਟਿਸਿਪੇਟ ਕਰਿਆ ਕਰੋ ਜਦੋਂ ਲੋੜ ਹੁੰਦੀ ਹੈ। ਓਕੇ ਇਹ ਮੈਮ। ਬਹੁਤ ਵਧੀਆ ਪੌਂਟ ਬੱਚੇ, ਚਾਰਮਿੰਗ ਬਲਜਿੰਦਰ, ਇੱਕ ਬਿਊਟੀਫੁਲ ਜਿਹਾ ਪੌਂਡ ਹੁੰਦਾ ਜਿਹੜਾ ਝੀਲ ਜੀ ਹੁੰਦੀ ਹੈ। ਸੋ ਇਸ ਤਰ੍ਹਾਂ ਪਾਰਕ ਨੂੰ ਐਕਸਪਲੇਨ ਕਰੋਗੇ। ਇੱਕ ਮੇਰਾ ਬਿਊਟੀਫੁਲ, ਸੋ ਦਿਸ ਇਜ਼ ਮਾਈ ਅਕੋਰਡਿੰਗ ਟੂ ਮੀ ਅ ਬਿਊਟੀਫੁਲ ਪਾਰਕ ਇਨ ਜਿਹੜੀ ਮਾਈ ਤੁਸੀਂ ਟਾਊਨ। ਲੇਕ ਦੀ ਗੱਲ ਕਰੀ ਆ ਵੀ ਹਨਾ ਵੀ ਬਚਾਲੇ ਉਹਦੇ ਲੇਕ ਆ, ਉਹ ਮਤਲਬ ਮੈਨ ਮੇਡ ਲੇਕ ਵੀ ਕਹਿ ਸਕਦੇ ਆ ਆਪਾਂ? ਹਾਂ ਕਹਿ ਸਕਦੇ ਹੋ। ਹੁਣ ਮੈਨਮੇਡ ਵੈਸੇ ਜ਼ਰੂਰਤ ਨਹੀਂ ਨਾ, ਮੈਨਮੇਡ ਕਿਉਂ ਕਹਿਣਾ, ਓਕੇ ਮੈਮ, ਠੀਕ ਹੈ। ਓਕੇ ਮੈਮ। ਸੋ ਕਿਸੇ ਨੂੰ ਇਹਦੇ ਵਿੱਚ ਕੋਈ ਡਾਊਟ? ਮਨਵਾਈਡ ਮਤਲਬ ਮੈਮ ਲਾਸਟ ਤੇ ਇਹ ਵਾਲੀ ਲਾਈਨ ਬੋਲਣੀ ਵੀ ਜ਼ਰੂਰੀ ਹੁੰਦੀ ਹੈ, ਆਲ ਇਨ ਆਲ? ਯੈਸ, ਸਟਾਰਟਿੰਗ ਤੇ ਐਂਡਿੰਗ ਦੋਨੇ ਕਰੋਗੇ, ਟੀਚਰ ਨੂੰ ਪਤਾ ਲੱਗੇ ਵੀ ਹੁਣ ਮੈਂ ਸ਼ੁਰੂ ਕਰ ਰਿਹਾ, ਹੁਣ ਮੈਂ ਐਂਡ ਕਰ ਰਿਹਾ। ਠੀਕ ਹੈ ਮੈਮ ਸੋ ਟੂ ਦਿਸ ਕੱਟ ਇਜ਼ ਮਾਈ, ਸਟੋਰੀ ਸ਼ਾਰਟ ਇਹ ਵੀ ਕਹਿ ਸਕਦੇ ਆ? ਹਾਂਜੀ ਕਹਿ ਸਕਦੇ ਹੋ। ਬਸ ਐਂਡ ਕਰੋਗੇ ਵਟਐਵਰ ਯੂ ਵਾਂਟ, ਜਿਵੇਂ ਵੀ। ਓਕੇ ਥਰਡ ਕਲੀਅਰ? ਸਟਾਰਟਿੰਗ ਮੈਮ ਮੇਰਾ ਇੱਕ ਯੈਸ ਕੁਐਸਚਨ ਹੈ। ਹਾਂਜੀ ਮੈਮ ਜਿਹੜੇ ਫੋਲੋ ਅਪ ਹੁੰਦੇ ਆ ਕਿਊ ਕਾਰਡ ਦੇ ਰਿਲੇਟਡ ਹੁੰਦੇ ਕਿ ਕੋਈ ਹੋਰ ਟੌਪਿਕ ਵੀ ਹੋ ਸਕਦਾ? ਕਿਊ ਕਾਰਡ ਦੇ ਰਿਲੇਟਡ ਹੋਣਗੇ ਤੇ ਜਿਹੜੇ ਤੁਸੀਂ ਆਨਸਰ ਦਿਓਗੇ ਉਹਨਾਂ ਦੇ ਵਿੱਚੋਂ ਹੀ ਅੱਗੇ ਫਾਲੋ ਅਪ ਬਣਨਗੇ। ਠੀਕ ਹੈ ਮੈਮ। ਮੈਂ ਕਿਉਂਕਿ ਲਾਸਟ ਟਾਈਮ ਮੈਂ ਐਗਜ਼ਾਮ ਦਿੱਤਾ ਸੀਗਾ ਤੇ ਪਹਿਲਾਂ ਉਹਨਾਂ ਨੇ 2 ਕੁਐਸਚਨ ਮੇਰੇ ਕੋਲ ਕਿਊ ਕਾਰਡ ਦੇ ਰਿਲੇਟਡ ਪੁੱਛੇ, ਬਾਅਦ ਵਿੱਚ ਬਿਲਕੁਲ ਹੀ ਆਫ ਦਾ ਟੌਪਿਕ ਸੀਗੇ 3 ਕੁਐਸਚਨ। ਬੱਚੇ ਉਹੀ ਗੱਲ ਆ ਨਾ, ਤੁਹਾਨੂੰ ਆਨਸਰ ਕਰਨਾ ਆਉਣਾ ਚਾਹੀਦਾ, ਪੁੱਛ ਕੁਛ ਵੀ ਲੈਣ। ਬਟ ਮੈਮ ਥੋੜਾ ਜਿਹਾ ਰਿਲੇਟਡ ਹੀ ਹੁੰਦਾ, ਕਿਊ ਕਾਰਡ ਦੇ ਤਾਂ ਨਾਲ ਰਿਲੇਟਡ ਹੀ ਹੁੰਦਾ, ਆਪਾਂ ਨੂੰ ਕਈ ਹਾਂਜੀ ਵਾਰ ਕਿਉਂ, ਸਮਝ ਨਹੀਂ ਆਉਂਦਾ ਹੈਗਾ ਥੋੜਾ ਜਿਹਾ ਆਪਣੀ। ਹਾਂ ਹੁਣ ਮੇਰਾ ਐਕਸਪੀਰੀਅੰਸ ਕੀ ਰਿਹਾ ਸੀ ਜਦੋਂ ਮੈਂ ਐਗਜ਼ਾਮ ਦਿੱਤਾ ਸੀ, ਡੈਫੀਨੇਟਲੀ ਮੈਂ ਦੱਸਦੀ ਹਾਂ ਉਦੋਂ ਮੇਰੇ ਨਾਲ ਕੀ ਹੋਇਆ ਸੀ। ਮੈਨੂੰ ਟੈਕਨੀਕਲ ਇਸ਼ੂ ਆਇਆ ਸੀ ਕਿ ਮੈਨੂੰ ਕਿਊ ਕਾਰਡ ਰਿਹਾ ਸੀਗਾ, ਡਿਸਕ੍ਰਾਈਬ ਅ ਪੀਸ ਆਫ ਕਲੋਥਿੰਗ ਦੈਟ ਯੂ ਯੂਜ਼ਲੀ ਲਾਈਕ ਟੂ ਵੀਅਰ। ਦੈਨ ਮੇਰੇ ਕਿਊ ਕਾਰਡ ਤੋਂ ਬਾਅਦ ਜਦੋਂ ਆਪਣੇ ਫਾਲੋ ਅਪ ਹੁੰਦੇ ਨੇ, ਉਹਨਾਂ ਨੇ ਮੈਨੂੰ ਪੁੱਛਿਆ ਸੀ ਕਿ ਹਾਊ ਦਾ ਕਲਾਈਮੇਟ ਚੇਂਜ ਅਫੈਕਟ ਦਾ ਡਰੈਸਿੰਗ ਸੈਂਸ। ਉਹਨਾਂ ਨੇ ਕਿਹਾ ਸੀ ਵੀ ਕਲਾਈਮੇਟ ਚੇਂਜ। ਹੁਣ ਟੈਕਨੀਕਲ ਇਸ਼ੂ ਮੈਨੂੰ ਆ ਗਿਆ, ਮੈਨੂੰ ਸੁਣਿਆ ਕਿ ਹਾਊ ਦਾ ਕ੍ਰਾਈਮ ਰੇਟ ਵੀ ਕਿਵੇਂ ਇਨਫਲੂਐਂਸ ਹੁੰਦੇ ਨੇ ਕੱਪੜਿਆਂ ਨਾਲ। ਹੁਣ ਮੈਨੇ ਕੀ ਕਰਿਆ, ਮੈਨੇ ਆਪਣੇ ਹਿਸਾਬ ਨਾਲ ਸੁਣਾਤਾ। ਮੈਂ ਲੱਗ ਗਈ ਬੋਲਣ ਵੀ ਹਾਂਜੀ ਵੀ ਕ੍ਰਾਈਮ ਰੇਟ ਕੀ ਹੁੰਦਾ, ਵੀ ਸੋਸਾਇਟੀ ਦੇ ਵਿੱਚ ਮਿੱਥ ਹੈ ਵੀ ਲੋਕ ਜਦੋਂ ਮੇਨਲੀ ਵਿਮਨਸ ਜਦੋਂ ਸ਼ਾਰਟ ਕਲੋਥਸ ਵੀਅਰ ਕਰਦੀਆਂ ਨੇ ਦੈਨ ਕੀ ਹੁੰਦਾ, ਕ੍ਰਾਈਮ ਰੇਟ ਇਨਕਰੀਜ਼ ਹੁੰਦਾ। ਮੈਂ ਆਪਣਾ ਆਨਸਰ ਸੁਣਾ ਕੇ ਜਦੋਂ ਮੈਂ ਸਟਾਪ ਹੋਈ, ਐਗਜ਼ਾਮੀਨਰ ਦਾ ਤੁਹਾਨੂੰ ਮਾਈਂਡ ਦਿਖਾਉਣੀ ਆ, ਮੈਨੂੰ ਉਹਨਾਂ ਨੇ ਕਿਹਾ ਕਿ ਸੌਰੀ ਆਈ ਡੋਂਟ ਆਸਕ ਯੂ ਅਬਾਊਟ ਕ੍ਰਾਈਮ ਰੇਟ, ਆਈ ਆਸਕਡ ਯੂ ਅਬਾਊਟ ਕਲਾਈਮੇਟ ਚੇਂਜ। ਹੁਣ ਮੈਂ ਇੱਕਦਮ ਪਜ਼ਲ, ਮੈਨੂੰ ਥੋਟ ਗਿਆ ਵੀ ਇਹਨੇ ਮੇਰੇ ਤੋਂ ਸਾਰਾ ਸੁਣ ਲਿਆ ਤੇ ਹੁਣ ਇਹ ਮੈਨੂੰ ਸੌਰੀ ਕਹਿ ਰਹੀ ਹੈ ਵੀ ਨਹੀਂ ਮੈਂ ਤੁਹਾਡੇ ਤੋਂ ਇਹ ਪੁੱਛਿਆ। ਸੋ ਮੈਂ ਉਹਨਾਂ ਨੂੰ ਕਿਹਾ ਕਿ ਆਮ ਸੌਰੀ, ਤੇ ਦੈਨ ਮੈंने ਉਹਦੀ ਕੁਐਸਚਨ ਉਹਦੇ ਕਲਾਈਮੇਟ ਚੇਂਜ ਤੇ ਸੁਣਾਇਆ। ਫਰਕ ਕੀ ਹੈ ਹੁਣ ਇਹਨੂੰ ਚੀਜ਼ ਨੂੰ ਦੱਸਣ ਦਾ, ਕਿ
ਖੋ ਕੁਝ ਵੀ ਸਕਦਾ ਸਪੀਕਿੰਗ ਦੇ ਵਿੱਚ। ਕਈ ਵਾਰ ਆਪਾਂ ਨੂੰ ਕੁਝ ਆਪਾਂ ਨੂੰ ਸੁਣ ਜੇ ਬੋਲਣਾ ਆਉਣਾ ਟੈਕਨੀਕਲ ਚਾਹੀਦਾ। ਇਸ਼ੂਜ਼ ਤਾਂ ਤੁਹਾਨੂੰ ਬੋਲਣਾ ਆਉਣਾ ਚਾਹੀਦਾ ਹੈ। ਹੁਣ ਕਿਤੇ ਵੀ ਤੁਸੀਂ ਪੜ੍ਹ ਲਿਓ, ਆਪਾਂ ਨੂੰ ਕ੍ਰਾਈਮ ਰੇਟ ਵਾਲਾ ਤਾਂ ਕੁਐਸਚਨ ਹੈ ਹੀ ਨਹੀਂ ਸੀ। ਕਲੋਥਿੰਗ ਵਾਲਾ ਤੁਹਾਨੂੰ 13 ਨੰਬਰ ਕਿਉਂ ਘਾਟਾ, ਜਦੋਂ ਆਪਾਂ ਨੂੰ ਕੁਐਸਚਨ ਹੀ ਨਹੀਂ ਸੀ। ਬੇਸਿਕਲੀ ਤੁਹਾਨੂੰ ਸਟੇਟਮੈਂਟ ਸੈਂਟੈਂਸਸ ਬਣਾਉਣੇ ਆਉਣੇ ਚਾਹੀਦੇ, ਤੁਹਾਡੇ ਕੋਲ ਆਈਡੀਆ ਹੋਵੇ। ਉਹ ਤੁਹਾਨੂੰ ਕਿੰਨਾ ਹੀ ਪਜ਼ਲ ਕਰਨ ਬਟ ਆਪਾਂ ਹੋਣਾ ਨਹੀਂ ਨਾ। ਬੇਸਿਕਲੀ ਗੱਲ ਤਾਂ ਇਹ ਆਪਾਂ ਹੋਈਏ ਨਾ। ਮੈਮ ਤੁਸੀਂ ਐਗਜ਼ਾਮ ਹੁਣ ਹੀ ਦਿੱਤਾ ਹੈ? ਮੇਰਾ ਐਗਜ਼ਾਮ ਸੀਗਾ 27 ਮਈ। ਓਕੇ। ਹੋ ਗਏ 6-7 ਮਹੀਨੇ। ਮੈਮ ਮੈਮ ਕਿੱਥੇ ਕਈ ਦਿੱਤਾ ਵਾਰ ਸੀ? ਉਹਨਾਂ ਦਾ ਬੋਲਣ ਦਾ ਤਰੀਕਾ ਸਾਨੂੰ ਮੈਂ ਵੀ ਲੱਗਦਾ ਦਿੱਤਾ ਕਿ ਸੀ। ਹਨਾ ਉਹਨਾਂ ਦੇ ਸੰਗਰੂਰ ਵਰਡਸ ਹੁੰਦੇ ਆ ਨਾ ਵੀ ਆਪਾਂ ਆਪਣੀ ਪ੍ਰੋਨਾਂਸੀਏਸ਼ਨ 'ਚ ਥੋੜਾ ਜਿਹਾ ਉਹਨਾਂ ਨੂੰ ਹੋਰ ਟਾਈਪ ਨਾਲ ਪ੍ਰੋਨਾਉਂਸ ਕਰਦੇ ਆ ਤੇ ਹਾਂਜੀ, ਕਿਉਂਕਿ ਦੇਖੋ ਇੱਕ ਤਾਂ ਤੁਹਾਡੇ ਮਾਈਕ ਲੱਗੇ ਏਅਰਫੋਨ ਲੱਗੇ ਹੁੰਦੇ ਨੇ, ਉਤੋਂ ਉਹਨਾਂ ਦੀ ਪ੍ਰੋਨਾਂਸੀਏਸ਼ਨ ਇਸ ਹਿਸਾਬ ਦੀ ਹੁੰਦੀ ਆ। ਟੈਕਨੀਕਲ ਇਸ਼ੂ ਬਾਈ ਚਾਂਸ ਆਉਂਦਾ ਵੀ ਹੈ ਤਾਂ ਤੁਸੀਂ ਕੀਪ ਕੁਆਇਟ ਹੋ ਕੇ ਸਮਝੋ। ਕਈ ਵਾਰ ਜਦੋਂ ਤੁਹਾਨੂੰ ਆਪਾਂ ਨੂੰ ਜਿਵੇਂ ਕਿਸੇ ਨੂੰ ਇੰਡੀਅਨ ਆ ਜਾਂਦਾ, ਕਿਸੇ ਨੂੰ ਫੋਰਨ ਆ, ਪਰ ਕਿਸੇ ਨੂੰ ਜਦੋਂ ਸਾਊਥ ਅਫਰੀਕਨ ਆ ਜਾਂਦੇ ਨੇ ਨਾ, ਉਹਨਾਂ ਦੀ ਆਪਾਂ ਨੂੰ ਪ੍ਰੋਨਾਂਸੀਏਸ਼ਨ ਨਹੀਂ ਕਲੀਅਰ ਹੁੰਦੀ, ਤਾਂ ਕੀਪ ਕੁਆਇਟ, ਲਿਸਨ। ਜੇ ਨਹੀਂ ਸਮਝ ਆਇਆ ਤਾਂ then you can say that ma'am can you please repeat the question। then ਉਹ ਡੈਫੀਨੇਟਲੀ ਰਿਪੀਟ ਕਰਨਗੇ, ਬਟ ਸੁਣਨ ਦਾ ਤੇ ਆਈਡੀਆ ਡਿਵੈਲਪ ਕਰਨ ਦਾ ਸੋਚਣਾ ਨਾ। ਮੈਮ ਆਪਾਂ ਕਿੰਨੀ ਕੁ ਵਾਰ ਕਹਿ ਸਕਦੇ ਹਾਂ ਵੀ ਕੈਨ ਯੂ ਰਿਪੀਟ ਇੱਕ ਦ ਵਾਰੀ ਕਹਿ ਕੁਐਸਚਨ? ਸਕਦੇ ਹਾਂ। 1 ਜਾਂ 2 ਵਾਰੀ ਕਹਿ ਸਕਦੇ ਹੋ, ਪਰ ਇਹ ਨਹੀਂ ਹਰੇਕ ਵਾਰੀ ਕੈਨ ਯੂ ਰਿਪੀਟ ਦਾ ਕੁਐਸਚਨ। ਇੱਕ ਮੈਂ ਇਹ ਚੀਜ਼ ਤੁਹਾਡੀ ਦੇਖੀ, ਹੁਣ ਜਿਵੇਂ ਟੀਚਰ ਨੇ ਕੁਐਸਚਨ ਪੁੱਛ ਲਿਆ, ਦੈਨ ਤੁਸੀਂ ਆਨਸਰ ਦੇ ਹੀ ਜਾਂਦੇ ਹੋ, ਆਨਸਰ ਸਟਾਰਟ ਵੀ ਕਰ ਲਿਆ, ਫਿਰ ਤੁਸੀਂ ਉਸ ਤੋਂ ਬਾਅਦ ਕਹਿ ਰਹੇ ਹੋ ਨਾ ਮੈਮ ਕੈਨ ਯੂ ਰਿਪੀਟ ਦਾ ਕੁਐਸਚਨ, ਉਹ ਗਲਤ ਹੈ ਬੱਚੇ। ਜਾਂ ਤਾਂ ਆਨਸਰ ਸਟਾਰਟ ਹੀ ਨਾ ਕਰੋ। ਹੁਣ ਇੱਥੇ ਵੀ ਬੇਸਿਕਲੀ ਬੱਚੇ ਜਦੋਂ ਸਪੀਕਿੰਗ ਦਿੰਦੇ ਨੇ, ਉਹਨਾਂ ਨੂੰ ਮੈਂ ਕੁਐਸਚਨ ਪੁੱਛਦੀ ਹਾਂ, ਉਹ ਸ਼ੁਰੂ ਕਰ ਲੈਂਦੇ ਨੇ 2 ਲਾਈਨਾਂ ਬੋਲਣ ਤੋਂ ਬਾਅਦ ਮੈਮ ਕੈਨ ਯੂ ਰਿਪੀਟ ਦਾ ਕੁਐਸਚਨ। ਫਿਰ ਉਹ ਐਕਸੈਪਟੇਬਲ ਨਹੀਂ ਨਾ ਹੈਗਾ। ਤੁਸੀਂ ਸ਼ੁਰੂ ਕਰ ਚੁੱਕੇ ਤੇ ਭੁੱਲ ਤੁਸੀਂ ਰਹੇ ਹੋ, ਤੁਹਾਨੂੰ ਕੁਐਸਚਨ ਤਾਂ ਕਲੀਅਰ ਹੋਇਆ ਸੀ ਨਾ, ਯੈਸ ਤਾਂ ਮੈਮ। ਰਿਪੀਟ ਕਰਵਾ ਸਕਦੇ ਹੋ ਬਟ ਬਿਫੋਰ ਯੂ ਸਟਾਰਟ। ਠੀਕ ਹੈ, ਸੋ ਇਹਨਾਂ ਚੀਜ਼ਾਂ ਦਾ ਜੀ ਬਹੁਤ ਧਿਆਨ ਰੱਖਿਓ। ਕੋਈ ਵੱਡੀ ਗੱਲ ਨਹੀਂ ਸਪੀਕਿੰਗ ਦੇਣੀ, ਕੋਈ ਪੇਪਰ ਔਖਾ ਨਹੀਂ ਹੁੰਦਾ। ਆਰਾਮ ਨਾਲ ਚਿਲ ਮਾਈਂਡ ਨਾਲ ਦੇ ਕੇ ਆਇਓ। ਹੁਣ ਮੈਂ ਆਪਣਾ ਐਕਸਪੀਰੀਅੰਸ ਇਹੀ ਸੋਚਦੀ ਹਾਂ ਵੀ ਜੇ ਮੈਂ ਉਹ ਟਾਈਮ ਪਜ਼ਲ ਹੋ ਜਾਂਦੀ, ਮੈਨੂੰ ਉਹਨੇ ਸਕੋਰ ਨਹੀਂ ਦੇਣਾ ਸੀ। ਸਕੋਰ ਆਉਂਦਾ ਕਿਹਦੇ ਬੇਸਿਸ ਤੇ? ਈਡੀਅਮ ਦੇ ਹਿਸਾਬ ਨਾਲ। ਮੈਂ ਆਪਣੇ ਐਗਜ਼ਾਮ ਦੇ ਵਿੱਚ ਇੰਨੇ ਈਡੀਅਮ ਯੂਜ਼ ਕਰਕੇ ਸੀ ਤੇ ਰੀਅਲੀ ਸ਼ੀ ਗਿਵ ਮੀ ਇੰਨੇ ਬਿਊਟੀਫੁਲ ਐਕਸਪ੍ਰੈਸ਼ਨ ਦਿੱਤੇ ਨੇ ਉਹਨੇ ਕਿ ਉਹਨੂੰ ਇੰਟਰਸਟਿੰਗ ਸੈਂਟੈਂਸਸ ਸੁਣਨ ਨੂੰ ਮਿਲ ਰਹੇ ਸੀ ਮੇਰੇ ਤੋਂ। ਇਹ ਨਹੀਂ ਵੀ ਈਡੀਅਮ ਬੋਲੋ ਨਾ, ਉਹਨੂੰ ਤਰੀਕੇ ਨਾਲ ਬੋਲੋ। ਹੁਣ ਜਦੋਂ ਮੈਨੂੰ ਉਹਨੇ ਪੁੱਛ ਲਿਆ ਡੂ ਯੂ, ਕਿੰਨੇ ਬੈਂਡ ਸੀਗੇ? ਅਸੀਂ ਜੀ ਆਪਣਾ ਸਕੋਰ ਸ਼ੇਅਰ ਨਹੀਂ ਕਰ ਸਕਦੇ ਹੁੰਦੇ, ਬਟ ਕੋਈ ਨੀ ਕਰ ਲਿਓ ਬਾਏ। ਇੰਨੇ ਕੁ ਹੈਗੇ ਸੀ ਵੀ ਮੈਂ ਟੀਚਰ ਬਣ ਗਈ। ਠੀਕ ਹੈ। ਦੈਨ ਤਾਂ ਉਹਨੇ ਜਦੋਂ ਮੈਨੂੰ ਕੋਈ ਵੀ ਕੁਐਸਚਨ ਪੁੱਛਣਾ, ਹੁਣ ਮੈਨੂੰ ਉਹਨੇ ਪੁੱਛ ਲਿਆ ਡੂ ਯੂ ਲਾਈਕ ਸ਼ਾਪਿੰਗ, ਕਿੱਥੇ ਤਾਂ ਮੈਂ ਕਹਿਣਾ ਯੈਸ ਆਈ ਲਾਈਕ ਸ਼ਾਪਿੰਗ, ਇੰਡੀਆ ਇਜ਼ ਅ ਡਿਵਰਸ ਕੰਟਰੀ, ਨੰਬਰ ਆਫ ਪੀਪਲ ਡੂਇੰਗ ਸ਼ਾਪਿੰਗ, ਦੈਟਸ ਵਾਈ ਆਈ ਲਾਈਕ ਇਟ। this is a simple, this is a hard work, but what is the smart work? Yes, definitely I like shopping. In my country number of people like shopping and I am the passenger of same lane. This is the interesting sentence ਯੈਸ ਮੈਮ। which impress your examiner. ठीक है, so ਉਹਨੂੰ impress ਕਰਨਾ ਪੈਸੇਂਜਰ ਆਫ ਸਿੱਖੋ। ਸੇਮ ਲਾਈਨ ਮਤਲਬ? ਹਾਂਜੀ, ਪੈਸੇਂਜਰ ਆਫ ਸੇਮ ਲਾਈਨ ਦਾ ਮਤਲਬ ਮੈਂ ਲੋਕ ਵੀ ਜਿਹੜੀ ਉਹੀ ਚੀਜ਼ ਹਾਂ, ਮੈਨੂੰ ਵੀ ਪਹਿਲਾਂ ਤਾਂ ਪਤਾ ਸੀ। ਲੇਨ ਜਿਹੜੀ ਚੀਜ਼ ਲੋਕ ਵੀ ਕਰਦੇ ਨੇ ਤੇ ਮੈਂ ਵੀ ਕਰਦਾ। ਓਕੇ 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 ਮੈਮ ਠੀਕ ਹੈ, LANE। LANE ਲੇਨ। ਓਕੇ ਹੁਣ ਅੱਗੇ ਮੂਵ ਕਰੀਏ ਜੀ, ਬਹੁਤ ਹੋ ਗਏ ਕਿਸੇ ਕਹਾਣੀਆਂ। ਅਗਲਾ ਹੈਗਾ ਡਿਸਕ੍ਰਾਈਬ ਅ ਬਿਊਟੀਫੁਲ ਸਿਟੀ। ਇਹ ਤੁਹਾਨੂੰ ਮੈਂ ਦੱਸਦੀ ਹਾਂ ਵੀ ਮੈਂ ਕੀ ਤਰੀਕੇ ਨਾਲ ਕਰਿਆ ਹੋਇਆ ਸੀ। ਬੇਸਿਕਲੀ ਜਦੋਂ ਕੋਈ ਸਿਟੀ ਦੀ ਗੱਲ ਆਉਂਦੀ, ਮੈਂ ਚੰਡੀਗੜ੍ਹ ਤੇ ਕਰਦੀ ਹੁੰਦੀ ਸੀ। ਚੰਡੀਗੜ੍ਹ ਨੂੰ ਕਹਿੰਦੇ ਹੁੰਦੀ ਸੀ ਮੈਂ ਹੱਬ। ਚੰਡੀਗੜ੍ਹ ਇਜ਼ ਅ ਐਜੂਕੇਸ਼ਨ ਹੱਬ, ਟੂਰਿਸਟ ਹੱਬ, ਠੀਕ ਹੈ, ਸ਼ਾਪਿੰਗ ਹੱਬ। ਫਿਰ ਮੈਨੂੰ ਐਕਸਪਲੇਨ ਕਿਵੇਂ ਕਰਨਾ, ਮੈਂ ਕਿਊ ਕਾਰਡ ਸਾਰਾ ਸੁਣਾਉਂਗੀ ਤਾਂ ਬਸ ਉਹਨੂੰ ਧਿਆਨ ਨਾਲ ਮਾਈਂਡ ਦੇ ਵਿੱਚ ਸਮਝ ਲਿਓ। ਠੀਕ ਹੈ, ਓਕੇ ਮੈਮ। well, India is a diverse country. There are different kind of cities are available and all the cities are beautiful, but today I would like to talk about my favorite city, which is none other than Chandigarh.
Chandigarh is the capital city of Punjab and Haryana, and it is located between ਇਹਨੂੰ ਤੁਸੀਂ ਕਹਿ ਸਕਦੇ ਹੋ, it is located in the foothills of Shivalika, ਉਹਦੇ foothills ਦੇ ਵਿੱਚ ਆ, ਠੀਕ ਹੈ। I learn ਜਾਂ I know this city from various person as well as from internet, because it is a very famous city, and this city provides number of facilities to the individuals or the citizens, and Chandigarh is famous for different kind of things. Firstly, it is the educational hub. In Chandigarh, there are different kind of educational institutes as well as universities are available, which provides a great opportunity to the learners. Apart from this, I can say that Chandigarh is a shopping hub, because there are many malls, shopping places are available where people usually like to buy things. Apart from this, Chandigarh also known as a tourist hub, because there is a rock garden, rose garden, Sukhna lake, where people usually visit for spending their quality of time. Some people spend their holidays as well as picnic there, and I think that it is very interesting. And I remember that I vividly recall the time I visited there for my passport appointment, and it impressed me a lot, because there are too many trees are planted beside the road, and apart from this, the traffic system of Chandigarh is also very good, and people are so much aware about the traffic lights. ਤੁਸੀਂ ਇਹਨੂੰ ਐਵੇਂ ਐਕਸਪਲੇਨ ਕਰ ਸਕਦੇ ਹੋ। ਚੰਡੀਗੜ੍ਹ ਸਭ ਤੋਂ ਸੌਖਾ, ਬੁੱਕ ਦੇ ਵਿੱਚ ਮੈਮ ਨੇ ਆਪਾਂ ਨੂੰ ਕਰਾਇਆ ਹੋਇਆਗਾ ਜੈਪੁਰ, ਪਿੰਕ ਸਿਟੀ, ਚੰਡੀਗੜ੍ਹ ਵੀ ਓਕੇ ਹੈ, ਜੈਪੁਰ ਵੀ ਓਕੇ ਹੈ, ਤਾਂ ਕਿਸੇ ਨੂੰ ਵੀ ਕਰ ਸਕਦੇ ਹੋ ਜੀ, ਬੋਲਣ ਦਾ ਤਰੀਕਾ ਹੋਵੇ। ਤੁਸੀਂ ਬਾਈ ਚਾਂਸ ਚੰਡੀਗੜ੍ਹ ਬਾਰੇ ਸੁਣਾਇਆ, ਹੁਣ ਜਿਵੇਂ ਤੁਸੀਂ ਪਹਿਲਾਂ ਐਜੂਕੇਸ਼ਨ ਦੀ ਗੱਲ ਕਰੀ ਹਨਾ, ਮਤਲਬ ਮੇਨ ਪੁਆਇੰਟਸ ਦਾ ਦੇਤਾ, ਫਿਰ ਉਹਦੇ ਵਾਸਤੇ ਐਜੂਕੇਸ਼ਨ ਦੀਆਂ ਚੀਜ਼ਾਂ ਬੋਲਦੀਆਂ ਸਾਰੀਆਂ, ਵੀ ਜਿਹੜੇ ਪੀਪਲਸ ਨੇ ਹਨਾ ਉਹਨਾਂ ਨੂੰ ਬੈਨੀਫਿਟ ਨੇ ਹਨਾ, ਮਤਲਬ ਕਿ ਐਵੇਂ ਇੱਕ ਪੁਆਇੰਟ ਦਿੱਤਾ, ਫਿਰ ਉਹਦੇ ਬਾਰੇ ਥੋੜਾ ਜਿਹਾ ਐਕਸਪਲੇਨ ਕਰਤਾ। ਹੁਣ ਜਿਵੇਂ ਥੋੜਾ ਫਿਰ ਸ਼ਾਪਿੰਗ ਪੁਆਇੰਟ ਦਿੱਤਾ, ਫਿਰ ਹੁਣ ਮੈਂ ਚੰਡੀਗੜ੍ਹ ਦੀਆਂ ਕੁਆਲਿਟੀਜ਼ ਦੱਸਣ ਲੱਗ ਗਈ ਵੀ ਉਹ ਕਿਉਂ ਫੇਮਸ ਆ। ਚੌਥਾ ਕਿਉਂ ਇਹ ਨਾ ਵਟ ਇਟ ਇਜ਼ ਫੇਮਸ ਫॉर। ਮੈਂ ਕਿਹਾ ਵੀ ਪਹਿਲਾਂ ਤਾਂ ਜੀ ਇਹ ਐਜੂਕੇਸ਼ਨ ਵਾਸਤੇ ਫੇਮਸ ਆ, ਐਂ ਤਾਂ ਨਹੀਂ ਮੈਂ ਇੱਕ ਲਾਈਨ ਕਹਿ ਕੇ ਛੱਡਤੀ। ਹੁਣ ਮੈਨੂੰ ਦੱਸੂਗੀ ਨਾ ਵੀ ਨੰਬਰ ਆਫ ਤੁਸੀਂ ਇਹਨੂੰ ਕਹਿ ਸਕਦੇ ਇੰਪਲੋਇਮੈਂਟ ਹੱਬ ਆ, ਮੈਨੀ ਕਾਰਪੋਰੇਸ਼ਨਸ ਨੇ, ਮਲਟੀਨੈਸ਼ਨਲ ਕੰਪਨੀਜ਼ ਨੇ। ਯੈਸ ਮੈਮ। ਠੀਕ ਹੈ, ਸੋ ਦੈਟ ਤੁਹਾਡੀ ਲੈਂਥ ਵੀ ਮੇਨਟੇਨ ਹੋਵੇ, ਇੰਪ੍ਰੈਸਿਵ ਵੀ ਬਣੇ। ਈਜ਼ੀ ਦਾ ਈਜ਼ੀ ਮੈਮ, ਨਾਲੇ ਆਪਾਂ ਨੂੰ ਈਜ਼ੀ ਦਾ ਈਜ਼ੀ। ਹੁਣ ਕਿੰਨਾ ਸੌਖਾ ਲੱਗਿਆ ਇਹ? ਕੀ ਕਹਿ ਰਹੇ ਹੋ ਪਵਨ? ਮੈਂ ਕਿਹਾ ਵਧੀਆ ਸੀਗਾ, ਬਹੁਤ ਈਜ਼ੀ ਸੀਗਾ। ਐਵੇਂ ਕਰਿਆ ਕਰੋ, ਆਰਾਮ ਨਾਲ 7 ਦਾ ਸਕੋਰ ਅਸੀਂ ਆ ਜਾਣਗੇ। ਔਖੀ ਨਹੀਂ ਹੈਗੀ ਬੱਚੇ ਪੇਪਰ, ਬਸ ਤੁਹਾਡਾ ਤਰੀਕਾ ਹੋਣਾ ਚਾਹੀਦਾ। ਹੁਣ ਅਗਲਾ ਲਾਸਟ ਕਿਊ ਕਾਰਡ ਕਰਦੇ ਹਾਂ ਜੀ। ਡਿਸਕ੍ਰਾਈਬ ਅ ਡਿਫਿਕਲਟ ਟਾਸਕ ਦੈਟ ਯੂ ਕੰਪਲੀਟਡ ਐਟ ਵਰਕ ਔਰ ਸਟੱਡੀ। ਇੱਕ ਆਪਾਂ ਨੂੰ ਪਹਿਲਾਂ ਕਿਊ ਕਾਰਡ ਨਹੀਂ ਹੁੰਦਾ ਸੀ ਸਪੀਚ ਵਾਲਾ, ਡਿਸਕ੍ਰਾਈਬ ਅ ਟਾਈਮ ਵੈਨ ਯੂ, ਇੱਕ ਸਪੀਚ ਦਿੱਤੀ ਸੀਗੀ ਤੁਸੀਂ ਨੇ, ਤੁਸੀਂ ਉਹ ਵੀ ਕਹਿ ਸਕਦੇ ਹੋ। ਇਹਦੇ ਵਿੱਚ ਤੁਸੀਂ ਹੋਰ ਕੀ ਕਹਿ ਸਕਦੇ ਹੋ? ਮੈਂ ਹਿਸਟਰੀ ਦੇ ਰਿਲੇਟਡ ਕੀ ਬਣਾਇਆ ਸੀ? ਇੱਕ ਪ੍ਰੋਜੈਕਟ ਬਣਾਇਆ ਸੀ। ਜਿਹੜੇ ਬੱਚੇ ਪੁਰਾਣੇ ਨੇ ਉਹ ਤਾਂ ਸਪੀਚ ਵਾਲੇ ਹੀ ਕਰ ਲਓ, ਕਿ ਮੈਂ ਕੀ ਆ, ਆਈ ਡੋਂਟ ਕੰਸੀਡਰ ਮਾਈ ਸੈਲਫ ਐਜ਼ ਅ ਪਬਲਿਕ ਸਪੀਕਰ। ਮੈਂ ਇੰਟਰੋਵਰਟ ਪਰਸਨ ਆ। ਇੰਟਰੋਵਰਟ ਹੁੰਦਾ ਜਿਹਨੂੰ ਲੋਕਾਂ ਨਾਲ ਬਾਹਲੀ ਗੱਲਬਾਤ ਕਰਨੀ ਨਹੀਂ ਪਸੰਦ ਹੁੰਦੀ। ਦੈਟਸ ਵਾਈ ਵੀ ਮੈਂ ਪਬਲਿਕ ਸਪੀਕਿੰਗ ਨੂੰ ਇੱਕ ਹਾਰਡ ਨਟ ਟੂ ਕਰੈਕ ਸਮਝਦਾ। ਮੈਂ ਉਹਨਾਂ ਦੇ ਅਕੋਰਡਿੰਗ ਕੁਝ ਨਹੀਂ ਬਣਾਉਣਾ। ਥੈਂਕ ਯੂ ਬਲਜਿੰਦਰ। ਬੱਚੇ ਤੇ ਤੁਸੀਂ ਇਹਨੂੰ ਕਰਨ ਲਈ ਬੱਚੇ ਬੇਸਿਕਲੀ ਕੀ ਹੈ, ਮੈਂ ਤੁਹਾਨੂੰ ਨਾ ਕੱਲ ਨੂੰ ਸਿਖਾਉਂਗੀ ਵੀ ਕਿਊ ਕਾਰਡ ਦੀ ਪਲੈਨਿੰਗ ਕਿਵੇਂ ਕਰੀਦੀ ਹੁੰਦੀ ਆ। ਕੱਲ ਨੂੰ ਇਕੱਲੇ ਆਪਣੇ ਫੋਲੋ ਅਪ ਹੀ ਨੇ ਇਹਨਾਂ ਪੰਜਾਂ ਦੇ, ਤੇ ਕੱਲ ਨੂੰ ਤੁਹਾਨੂੰ ਪਲੈਨਿੰਗ ਵੀ ਸਿਖਾਉਂਗੀ ਵੀ ਜਿਵੇਂ ਇਹਨੂੰ ਪਲਾਨ ਕਿਵੇਂ ਕਰੀਦਾ ਹੁੰਦਾ ਕਿਊ ਕਾਰਡ। ਠੀਕ ਹੈ, ਸੋ ਅਗਲਾ ਹਾਂਜੀ ਹਾਂਜੀ ਕੱਲ ਨੂੰ ਮੈਂ ਪੱਕਾ ਮੈਂ ਕਰਾਉਂਗੀ। ਤੁਹਾਡੀ ਵਰਡਿੰਗ
ਕੀ ਕਹਿ ਰਹੇ ਹੋ ਮੈਮ ਜਿਵੇਂ ਪਵਨ? ਉਹ ਪੈਨ ਪੇਪਰ ਦਿੰਦੇ ਨੇ ਜਿਵੇਂ ਬਲਜਿੰਦਰ ਥੈਂਕ ਯੂ ਸੋ ਮਚ, ਤੁਸੀਂ ਮੈਨੂੰ ਐਪਰੀਸ਼ੀਏਟ ਕੀਤਾ, ਥੈਂਕਸ। ਤੁਸੀਂ ਨਾ ਹੀ ਗਓ। ਹਾਂਜੀ ਪਵਨ ਦੱਸੋ। ਥੋੜੀ ਬਹੁਤ ਈਜ਼ੀ ਲੱਗੀ, ਜਿੱਦਾਂ ਮੈਂ ਖੁਦ ਬਣਾਉਣੀ ਆ ਤਾਂ ਮੈਨੂੰ ਥੋੜਾ ਪ੍ਰੋਬਲਮ ਆਉਂਦੀ ਹੈ ਨਾ, ਸੋ ਇਸ ਹੁਣ ਲਈ ਕਹਿ ਬਸ ਰਹੇ ਹਾਂ ਵੀ ਕੋਈ ਹਾਂਜੀ ਗੱਲ ਤੁਸੀਂ ਨਹੀਂ, ਕਰਵਾ ਆਪਾਂ ਦਿਓ ਪਲੀਜ਼। ਥੋੜੇ ਕਿ ਦਿਨਾਂ 'ਚ ਹੀ ਆਪਾਂ ਸਾਰੇ ਕਵਰ ਕਰ ਲਾਂਗੇ ਜੀ। 5-5 ਵੀ ਕਰੇ ਜਾਂ 4-4 ਵੀ ਕਰੇ, ਆਰਾਮ ਨਾਲ ਕਵਰ ਹੋ ਜਾਣਗੇ ਆਪਣੇ। ਅੱਜ 26 ਹੋ ਗਈ, ਆਪਾਂ ਨਵੇਂ ਕੂਕੜ ਆਉਣ ਤੋਂ ਪਹਿਲਾਂ ਤਾਂ ਆਪਾਂ ਕਰ ਹੀ ਲਵਾਂਗੇ ਜਿਹੜੇ ਇਹ ਬੁੱਕ ਵਾਲੇ ਨੇ ਸਾਰੇ। ਮੈਮ ਜਿਹੜੇ 50 ਹੁੰਦੇ ਨੇ ਉਹ ਇਨਫ ਹੁੰਦੇ ਨੇ, ਮਤਲਬ ਫਸਟ 50? ਨਹੀਂ ਜਿਵੇਂ ਹੁਣ ਇਹਦੇ ਤਾਂ ਕਿਊ ਕਾਰਡ ਜਿਹੜੇ ਨੇ ਤਾਂ ਦੇਖੋ ਦੇਣਾ ਜਨਵਰੀ 'ਚ ਪੇਪਰ, ਹਨਾ ਜਨਵਰੀ ਜਾਂ ਫਰਵਰੀ 'ਚ ਦੇਣਾ। ਉਹ ਜਿਹੜੀ ਤੁਹਾਡੇ ਕੋਲ PDF ਆ ਉਹਦੇ ਤੁਸੀਂ 1 to 22 ਕਿਊ ਕਾਰਡ ਕਰ ਲਓ, ਇਨਫ ਨੇ। ਤੇ 22 ਜਿਹੜੇ ਨਵੇਂ ਆਉਣਗੇ, 20 ਕੀ ਨਵੇਂ ਆਉਂਦੇ ਹੁੰਦੇ ਨੇ, ਉਹ ਐਡ ਹੋ ਜਾਣਗੇ। ਠੀਕ ਹੈ, ਤੁਸੀਂ ਤਾਂ 22 ਹੀ ਕਰ ਲਓ। ਮੈਮ ਜਿੱਦਾਂ ਮੈਂ 18 ਜਨਵਰੀ ਦਾ ਸੋਚ ਰਹੀ ਹਾਂ, ਮੈਮ ਮੈਨੂੰ ਥੋੜਾ ਦੱਸ ਦਿਓ, ਮੈਂ ਇਹ ਵਾਲੇ ਬਸ ਕਿਊ ਤੁਸੀਂ ਕਾਰਡ ਜਿਹੜੀ ਹੁਣ ਵਾਲੀ ਆ ਇਹਦੇ ਪਹਿਲੇ ਬਾਇਓ ਹੀ ਕਰ ਲਓ। ਇੱਕ ਮੈਮ ਡੇਟਸ ਸ਼ੋ ਕਰ ਦੋਗੇ ਜਿਨ੍ਹਾਂ ਦੇ ਐਗਜ਼ਾਮ ਆਉਣਗੇ, ਮਤਲਬ ਕਿ ਜਿਵੇਂ ਫੈਬ ਹਾਂਜੀ ਚ ਕਰ ਕਿਹੜੀਆਂ ਲਵਾਂਗੇ। ਡੇਟਸ ਨੇ ਜਿਹਦੇ ਵਿੱਚ ਓਕੇ ਜੀ, ਓਕੇ, ਡੈਫੀਨੇਟਲੀ ਬੱਚੇ ਕਰ ਦੂੰਗੀ। ਮੈਮ ਉਹ ਜਨਵਰੀ ਚ ਨਿਊ ਕਾਰਡ ਪੁੱਛਣਗੇ? ਮਲਿਕਾ ਕੀ ਕਰੀ ਜਾਂਦੇ ਹੋ? ਮੈਮ ਤੁਸੀਂ ਮੈਂ ਪੁੱਛ ਰਹੀ ਹਾਂ ਕਿ ਜਨਵਰੀ ਦੇ ਵਿੱਚ ਨਿਊ ਕਾਰਡ ਆ ਜਾਣਗੇ? ਹਾਂਜੀ ਬੱਚੇ, ਜਨਵਰੀ ਦੇ ਪਹਿਲੇ ਹਫਤੇ 'ਚ ਤਾਂ ਆ ਹੀ ਜਾਣਗੇ। ਸੋ ਮੈਂ ਪ੍ਰੈਫਰ ਕਰੂੰਗੀ ਜਿਹੜੇ ਜਨਵਰੀ ਦਾ ਪੇਪਰ ਸੋਚ ਰਹੇ ਨੇ ਨਾ, ਫਰਵਰੀ ਦੇ ਪਹਿਲੇ ਹਫਤੇ ਤੇ ਵਗ ਜਿਓ, ਵੀ ਤੁਹਾਡੇ ਕਿਊ ਕਾਰਡ ਤਿਆਰ ਹੋ ਜਾਣ। ਜਨਵਰੀ ਚ ਦੇਣਾ ਸੀਗਾ ਪਰ ਅਸੀਂ ਫੈਬ ਚ ਸੋਚਿਆ, ਕਿਉਂਕਿ ਵੀ ਉਹ ਕਿਊ ਕਾਰਡ ਆਪਣੇ ਹੋ ਕਿਊ ਜਾਣਗੇ। ਕਾਰਡ ਕਵਰ ਹੋ ਜਾਣਗੇ ਨਾ, ਇੱਕੋ ਦਮ ਤਾਂ ਤੁਹਾਡੇ ਤੋਂ ਹੋਣੇ ਵੀ ਨਹੀਂ। ਜਦ ਤੱਕ ਮੈਮ ਜਿਹੜਾ ਮਤਲਬ ਕਿ ਜਨਵਰੀ 'ਚ ਜਦ ਤੱਕ ਹੁਣ ਜਿਹੜਾ ਨਿਊ PDF ਆਉਣਾ ਉਹ ਤੋਂ ਪਹਿਲਾਂ ਆਪਾਂ ਜਿਹੜੇ ਇਹ 22-23 ਨੇ ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਕਰ ਲਈਏ, ਤਾਂ ਕਿ ਚੰਗੀ ਤਰ੍ਹਾਂ ਕਰ ਲਵਾਂਗੇ। ਹੁਣ ਅੱਜ ਪਹਿਲੇ 5 ਚੰਗੀ ਤਰ੍ਹਾਂ ਹੋਏ ਨਾ, ਪਹਿਲੇ 4 ਕਰੇ ਨੇ, 5ਵਾਂ ਆਪਾਂ ਕੱਲ ਨੂੰ ਹੀ ਕਰਾਂਗੇ, ਕਿਉਂਕਿ ਹੁਣ ਆਪਣੀ ਲਿਸਨਿੰਗ ਦਾ ਟਾਈਮ ਜਾਈ ਜਾਂਦਾ। ਠੀਕ ਹੈ, ਸੋ ਪਹਿਲੇ ਹਾਂ ਕੱਲ ਨੂੰ ਪਹਿਲੇ 5ਵਾਂ ਕੰਪਲੀਟ ਕਰਾ ਦੂੰਗੀ ਤੇ ਫੋਲੋਅਪ ਵੀ ਕਰਾ ਦੂੰਗੀ। ਠੀਕ ਹੈ, ਹੁਣ ਇਹ ਪਹਿਲੇ 4 'ਚ ਕਿਸੇ ਬੱਚੇ ਨੂੰ ਕੋਈ ਡਾਊਟ ਤਾਂ ਨਹੀਂ ਰਿਹਾ, ਔਖੇ ਤਾਂ ਨਹੀਂ ਲੱਗੇ ਇਹ? ਓਕੇ ਜੀ, ਠੀਕ ਹੈ ਜੀ। ਸੋ ਦੈਨ ਹੁਣ ਆਪਾਂ ਲਿਸਨਿੰਗ ਕਰੀਏ ਸਾਰੇ? ਓਕੇ ਦੈਨ ਵੇਟ ਕਰੋ 2 ਮਿੰਟ, ਲਿਸਨਿੰਗ ਕਰਦੇ। To all of you. Yes, ma'am. So ਅੱਜ listening ਹੈ ਜੀ, ਦੇਖ ਲਓ। ਪਹਿਲੇ no more than 2 words. Peter consume far too much dash. Peter made diet will be both ਕੀ ਸੀ ਕਹਿੰਦੇ ਉਹਦੀ ਡਾਈਟ ਸੈਂਸੀਬਲ ਐਂਡ ਡੈਸ਼। ਸੈਂਸੀਬਲ ਹੈਗੀ ਸੀ, ਹੋਰ ਕੀ ਸੀ? ਐਵਰੀ 2 months ਦੇ ਕੈਨ ਈਟ, ਕੀ ਖਾ ਸਕਦੇ ਨੇ ਉਹ ਦੱਸਣਾ। ਔਨ ਸੈਟਰਡੇਜ਼ ਦੇ ਵਿਲ ਗੋ, ਕਿੱਥੇ ਜਾਂਦੇ ਨੇ ਉੱਥੇ ਜਾਣਗੇ। ਦਿਸ ਕਮਿੰਗ ਸੈਟਰਡੇ ਦੇ ਵਿਲ ਗੋ ਟੂ ਡੈਸ਼, ਕਿੱਥੇ ਜਾਣਗੇ ਉਹ ਦੱਸਣਾ। ਇਨ ਐਵਰੀ ਮੀਲ ਦੇ ਵਿਲ ਬੀ ਡੈਸ਼, ਉਹ ਵੀ ਤੁਸੀਂ ਦੱਸੋਗੇ। ਤੇ ਅਗਲਾ ਕੀ ਹੈ? ਹੁਣ ਇਹ ਬਹੁਤ ਸੌਖਾ ਹੈਗਾ, ਹੁਣ ਆਂਸਰ CAB ਇਹਨਾਂ ਚੋਂ ਹੀ ਆਊ। ਹੁਣ ਮੰਡੇ ਨੂੰ ਉਹ ਕਹਿੰਦੇ ਕੀ ਖਾਂਦਾ ਗਾ? ਬਿਸਕਿਟ ਖਾਂਦਾ ਗਾ ਪੀਟਰ, ਤੇ ਮੈਰੀ ਦੱਸੋ ਕੀ ਖਾਊਗੀ? ਫਿਰ ਕਹਿੰਦੇ ਉਵੇਂ ਥਰਸਡੇ ਨੂੰ ਉਹ ਕੀ, ਇਹ ਬੰਦਾ ਕਹਿੰਦਾ ਕੀ ਖਾਣਾ ਚਾਹੀਦਾ, ਉਹ ਕਹਿੰਦੀ ਕੀ ਖਾਣਾ ਚਾਹੀਦਾ। ਠੀਕ ਹੈ, C ਜੇ ਚਾਕਲੇਟ ਤਾਂ C, ਆਈਸਕ੍ਰੀਮ ਤਾਂ I, ਬਿਸਕਿਟ ਤਾਂ B। ਠੀਕ ਹੈ ਜੀ, ਜੀ ਓਕੇ ਕਰੀਏ ਪਲੇ? Yes, ma'am. ਓਕੇ ਜੀ, ਕਰ ਦੋ ਸੈਕਸ਼ਨ 1। Section 1. You will hear 2 students, Peter and Mary, discussing their new eating plan. First, you have some time to look at questions 1 to 5. You will see that there is an example that has been done for you.
On this occasion only, the conversation relating to this will be played first. Okay, Mary. I know I'm putting on weight with all my bad eating habits. That's right. Chocolate bars, pizzas, and all washed down with litres of soft drink. And with all the sugar in soft drink, I think we can say you're definitely overindulging, don't you think? Peter consumes far too much soft drink, so soft drink has been written in the space. Now we shall begin. You should answer the questions as you listen, because you will not hear the recording a second time. Now listen carefully and answer questions 1 to 5. Okay, Mary. I know I'm putting on weight with all my bad eating habits. That's right. Chocolate bars, pizzas, and all washed down with litres of soft drink. And with all the sugar in soft drink, I think we can say you're definitely overindulging, don't you think? I know. I intend to definitely stop drinking that from now on. And that's part of the sensible eating plan that we have agreed we need to formulate. One that we can both follow. That's right. Sensible and practical. Allowing us to indulge in some sweet foods on occasions. On rare occasions. And we're going to cut out all the pizzas and hamburgers. Well, not totally. I thought you said pizzas could be eaten once a week. You know how I like pizzas. No, I said once every 2 months. Once a week was ice cream, not pizza. Yeah, that's because you like ice cream. I prefer pizza. Peter, if you want to lose weight, you need to be disciplined in both what you eat and what you do, which brings us to the issue of exercise. That's right. So, jogging twice a week and hiking on Saturdays, right? No, hiking is Sundays, allowing Saturdays for the light walking exercise. I've investigated and discovered there are a lot of walking trails around this suburb, with many beautiful places if you just look around. So what's happening this Saturday? A walk around the city? That's later in the month. This Saturday we'll visit Pine Park. Hill Park is nicer, with great views too. Yes, but we have to travel too far to reach Hill Park, so I ruled that out, and I love the smell of pines. And what about the weekday meals? Salads every night, I suppose. No, it's important to vary the meals so that the food remains interesting and fun. The only common factor is the fruit juice, but otherwise we'll have a variety of healthy fare, from salads to fish to lean meat. I'd rather have meat every night, but you're the boss. If you want to lose weight, you'll have to accept this program, okay? Okay. Before you hear the rest of the conversation, you have some time to look at questions 6 to 10. Now listen and answer questions 6 to 10. Now, Mary, you said we could have a little treat in our diet plan 3 times a week, specifically Tuesdays, Thursdays and Sundays. Yes, a very small treat, but something to reward us for all the discipline shown. Such rewards will motivate us to continue the diet. So on Tuesdays, what can I choose? You have a choice between a small serving of chocolate, ice cream or biscuits. Okay, well, I'll go for the biscuits. I love those crunchy little things with my cup of tea. So do you, right? I do indeed, so I'll have them too, saving the ice cream for later. But I know how much you like ice cream, so why don't you save it for the end of the week? That will give you the motivation to keep going, and you can have chocolate midweek. That's a good idea, but I think the most important thing is for you and I to eat different things on those other 2 days. Well, if you think that way, I'll eat the ice cream on Thursdays, not the chocolate, okay? Well, if you're having that, then I can't have ice cream. In order to be different, I'll have the chocolate. So we can compare our different snacks, and maybe even share a little with each other. Exactly. And the variety and fun involved will take our minds of wanting more. Eating for fun. A good idea. And then you can have the chocolate on Sunday, right? But I like biscuits. Actually, I want biscuits again, to have with my cup of tea. But you have the biscuits on Monday, remember? And we can't repeat.
Oh, come on. This isn't fixed in concrete. I can have them again instead of chocolate. You might like variety, but I don't. I'm a creature of habit. Well, the whole point of this was to taste different snacks. But if you want the same thing, okay. I, for one, am sticking to the original plan, with ice cream to finish the week and not another dose of chocolate. That is the end of section 1. You now have half a minute to check your answers. ਕਰੀਏ ਜੀ ਸੈਕਸ਼ਨ 1 ਦੇ ਆਨਸਰ ਚੈੱਕ। Yes, ma'am. Yes, ma'am. ਲਓ ਜੀ ਕਰੋ ਚੈੱਕ। ਹੈਲੋ ਮੈਮ। ਹਾਂਜੀ ਮੈਮ ਲਾਈਟ ਵਾਕਿੰਗ ਇਕੱਠਾ ਵੀ ਲਿਖ ਸਕਦੇ ਹਾਂ? ਹਾਂਜੀ ਲਾਈਟ ਵਾਕਿੰਗ ਆ ਸਕਦਾ ਹੈ ਜਾਂ ਕੱਲਾ ਵਾਕਿੰਗ। ਜਿਹੜਾ Okay. ਬ੍ਰੈਕਟ ਦੇ ਵਿੱਚ ਹੁੰਦਾ ਉਹ ਆਪਸ਼ਨਲ ਹੁੰਦਾ ਹੈ। ਠੀਕ ਹੈ। ਬੱਚੇ ਸੈਕਸ਼ਨ 1 ਨੂੰ ਰੀਪਲੇ ਕਰਨ ਦੀ ਜ਼ਰੂਰਤ ਹੈਗੀ ਹੈ। No, ma'am. ਓਕੇ ਦੈਨ ਸੈਕਸ਼ਨ 2 ਦੇਖਦੇ ਹਾਂ। no more than 2 words ਆ ਪਹਿਲਾ ਕਹਿੰਦੇ walls are dash ਕੀ ਨੇ ਹੁਣ ਉਹਦਾ ਦੱਸਣਾ include the dash। ਹੁਣ ਹੋਰ ਕਿਹੜੀ ਚੀਜ਼ ਨੂੰ ਇਨਕਲੂਡ ਕਰਦੇ ਨੇ ਟੀਚਰ ਆਰ ਏਬਲ ਟੂ ਟੀਚ ਡੈਸ਼ ਟੀਚਰ ਏਬਲ ਨੇ ਕਿਹੜੀ ਚੀਜ਼ ਨੂੰ ਟੀਚ ਕਰਨ ਲਈ ਸਿੰਗੂਲਰ ਆਊ ਕਿਉਂਕਿ ਅ ਲਿਖਿਆ ਹੋਇਆ देयर आर मैनी स्पेशल डैश ਹੁਣ ਉੱਥੇ ਹੋਰ ਸਪੈਸ਼ਲ ਕੀ ਨੇ ਮੈਨੀ ਨੇ ਮਤਲਬ ਸ਼ਾਇਦ ਪਲੂਰਲ ਆਂਸਰ ਹੋ ਸਕਦਾ ਦੇ ਡੈਸ਼ ਸਰਫੇਸ ਡੇਲੀ ਹੁਣ ਉਹ ਸਰਫੇਸ ਨੂੰ ਡੇਲੀ ਕੀ ਕਰਦੇ ਨੇ ਹਿਸਾਬ ਜਿਹਾ ਲਾ ਕੇ ਦੇਖੀਏ ਤਾਂ ਕਲੀਨ ਹੀ ਕਰਦੇ ਹੋਣਗੇ। ਥੋੜਾ ਜਿਹਾ ਤੁੱਕਾ ਲਾਉਣ ਦਾ ਵੀ ਸੋਚਿਆ ਕਰੋ। ਅਗਲਾ ਹੈਗਾ ਪ੍ਰੋਡਿਊਸ ਟੂ ਲਿਮਟ ਦਾ ਸਪਰੈਡ ਆਫ ਡੈਸ਼ ਕਿਹੜੀ ਚੀਜ਼ ਦਾ ਸਪਰੈਡ ਆਫ ਉਹ ਦੱਸਣਾ। ਹੁਣ ਉਸ ਤੋਂ ਬਾਅਦ 3 ਪਰਸਨ ਨੇ ਐਂਡਰਾ ਬੈਲਾ ਤੇ ਕੈਟੀ ਇਹ ਹੁਣ ਇਹਨਾਂ ਨੂੰ ਧਿਆਨ ਨਾਲ ਕਰਨਾ ਜੀ ਤੁਹਾਡੇ ਸਭ ਤੋਂ ਵੱਧ ਇਹੀ ਗਲਤ ਹੁੰਦੇ ਨੇ। ਯੂ ਮੇ ਯੂਜ਼ ਐਨੀ ਲੈਟਰ ਮੋਰ ਦੈਨ ਵਨਸ ਇੱਕ ਲੈਟਰ ਨੂੰ ਇੱਕ ਤੋਂ ਵੱਧ ਵਾਰੀ ਯੂਜ਼ ਕਰੋ ਕਿਉਂਕਿ ਕੁਐਸਚਨ 4 ਨੇ ਆਪਸ਼ਨਾਂ 3 ਨੇ ਓਬਵੀਅਸਲੀ ਇੱਕ ਰਿਪੀਟ ਹੋਊਗਾ। ਹੈਜ਼ ਹਰ ਓਨ ਚਿਲਡਰਨ ਕਹਿੰਦੇ ਕਿਹਦੇ ਆਪਦੇ ਬੱਚੇ ਹੈਗੇ ਨੇ। ਠੀਕ ਹੈ ਅਗਲਾ ਹੈਗਾ often sleep at center ਕੌਣ ਸੈਂਟਰ ਦੇ ਵਿੱਚ ਅਕਸਰ ਉਹ ਸੈਂਟਰ ਦੇ ਵਿੱਚ ਹੀ ਸੋ ਜਾਂਦਾ। ਅਗਲਾ ਹੈਗਾ is good with shy children ਇਹਨਾਂ ਦੇ ਤਿੰਨਾਂ ਦੇ ਵਿੱਚੋਂ ਕਹਿੰਦੇ ਕੌਣ ਸ਼ਾਏ ਬੱਚਿਆਂ ਨਾਲ ਚੰਗਾ ਗਾ ਤੇ ਲਾਸਟ ਹੈਗਾ is a good cook ਕਿਹੜਾ ਖਾਣਾ ਵਧੀਆ ਬਣਾਉਂਦਾ ਇਹਨਾਂ ਤਿੰਨਾਂ ਦੇ ਵਿੱਚੋਂ। ਠੀਕ ਹੈ ਜੀ ਕਰ ਦੋ ਜੀ ਸ਼ੁਰੂ। Section 2. You will hear a childcare worker telling some mothers about the advantages of her centre. First, you have some time to look at questions 11 to 16. Now listen carefully and answer questions 11 to 16. Hello everyone, and welcome to the Stanfield Childcare Centre. Now I know you're all new mothers and you like to cling to your children. You've certainly spent a lot of time raising them to the age of 4 and are perhaps reluctant to leave them here at our centre. Well, one of the first things you should understand is that here it is safe. Very safe. Look around and you'll see that every room has padded walls. Other centres have standard painted walls, but here we have invested a lot to ensure your children will not hurt themselves when running around and possibly tripping over. This padding extends around all corners. That is, the areas most likely to bruise and cut your active little child. So, you can rest assured that any accidents of a physical nature are not likely to happen here. Now, you don't want to dump your child at this centre and let them waste their time. You want them to learn, and that's one of the greatest assets of our establishment. Our staff are not only trained childcare workers, but all of them have a special skill which they can impart to your child. Whether it be teaching the ABC, some basic mathematics, artistic skills, or physical education. We are particularly known for our preschool literacy program and have a wealth of learning toys specially designed to develop your child's potential. Of course, one concern many mothers have is that,
In environments such as these, colds and flus and other viral nasties can be easily spread around. It's a very legitimate concern, and one which we take seriously, and we pride ourselves on our precautions. For a start, unlike most centres which clean with standard detergents, we disinfect every service at the end of every day, using a special disinfectant wash. Some places just wipe surfaces daily with a damp cloth, but not us, and that's just the start. We also physically check your children when they arrive every day, and if we feel your child is sick, we ask him or her to wear a face mask to ensure germs are not transmitted. If your child is noticeably sick, then we ask you to take them back home to recover. This might sound a little unkind, but we hope parents can understand that these measures are for the benefit of all. Before you hear the rest of the talk, you have some time to look at questions 17 to 20. Now listen and answer questions 17 to 20. Now at Stanfield Childcare Centre, we have excellent childcare officers, and let me briefly introduce them. We have Susan, Andrea, Bella, Kathy, Lisa and Liz. They're all fully trained and come with some individual assets which make them even better. Bella, for instance, knows children very well, having worked here for 5 years, and Kathy has her own family, 2 little girls, so she can talk to you with first-hand knowledge of what it's really like to raise children. But getting back to Bella, she often relaxes here after work, spending long hours chatting to parents, as does Kathy in fact. But in terms of hours, nothing can compare to Andrea, who will sometimes spend the night here, staying in our overnight room. Why? Because this centre is very friendly and simply a great place to be. Bella, for example, used to be quite shy herself, but now is marvellous with the little kiddies, as outgoing as any of them. We let Kathy, though, deal with the particularly quiet and introverted children, since having her own family, she knows what can really bring them out. Of course, what better way to do this than with yummy homemade cakes, and Kathy often gets these from Bella, who can make some of the best in town. Yes, everyone here brings something special, which is why we're one of the best childcare centres in the business. That is the end of section 2. ਹੁਣ ਦੇਖਿਓ ਉਹਨਾਂ ਨੇ ਨਾਮ ਆਪਾਂ ਨੂੰ 3 ਦਿੱਤੇ ਸੀ, ਬੋਲੇ ਉਹਨਾਂ ਨੇ ਕਿੰਨੇ ਸੀ? 6 ਜਾਣਿਆਂ ਦੇ ਨਾਮ ਬੋਲੇ ਸੀ। ਤਾਂ ਇਹ ਉਹ ਆਪਾਂ ਨੂੰ ਕਨਫਿਊਜ਼ ਹੀ ਕਰਦੇ ਹੁੰਦੇ ਆ ਜੀ। ਸੋ ਚੈੱਕ ਕਰੋ ਆਨਸਰਸ। ਕਿੰਨੀ ਗਰਮ ਗਰਮ ਸੀ ਹਨਾ। ਮਤਲਬ ਜੇ ਬੰਦਾ ਭੁੱਖਾ ਹੋਵੇ 4-5 ਖਾ ਲੇ। ਹਾਂ ਹਾਂ ਦੀ ਅੱਜ ਛੁੱਟੀ ਤੇ ਨੇ। ਕੱਲ ਨੂੰ ਰਵਜੋਤ ਨਾਲ ਜੀ ਲੱਗ ਗਿਆ ਸੀ ਨਾ, ਥੋੜਾ ਜਿਹਾ ਟਾਈਮ ਹੀ ਆਇਆ ਸੀ ਭਾਵੇਂ ਦੀ। ਹੋ ਗਿਆ ਬੱਚੇ ਸੈਕਸ਼ਨ? यस मैम। यस मैम। फिर वाला दोबारा करा दो। ਕਿਹੜਾ ਬੱਚੇ? मम्मी मैम सेक्शन सेकंड सेक्शन। ਦੁਬਾਰਾ ਤੋਂ ਕਰਨਾ ਸਾਰਾ? यस मैम 18 19
ਤੁਸੀਂ ਸਮਝਾ ਦਿਓ ਮੈਂ ਦੋ। ਫਿਲ ਅਪ ਚ ਕਰਨੀਆਂ ਨੇ। ਲਓ ਕਿਹੜੇ ਕਹਿੰਦੇ ਹੋ 11 to 16 ਵਾਲੇ ਕਰਨੇ ਆ ਕਿ 17 to 20? 11 to ਮੈਂ ਵੀ 16 11 ਮੈਮ। to 16 11 to 16 ਚਲੋ ਜੀ ਕਰਦੇ ਆ। यस मैम। ਹੈਲੋ ਮੈਮ, ਹਾਂਜੀ 18 19 ਵੀ ਕਰਵਾ ਦਿਓ। ਸਾਰੇ ਹੀ ਕਰ ਲੈਣੇ ਜੀ। 2. You will hear a childcare worker telling some mothers about the advantages of her centre. First, you have some time to look at questions 11 to 16. Now listen carefully and answer questions 11 to 16. Hello everyone, and welcome to the Stanfield Childcare Centre. Now I know you're all new mothers and you like to cling to your children. You've certainly spent a lot of time raising them to the age of 4 and are perhaps reluctant to leave them here at our centre. Well, one of the first things you should understand is that here it is safe. Very safe. Look around and you'll see that every room has padded walls. Other centres have standard painted walls, but here we have invested a lot to ensure your children will not hurt themselves when running around and possibly tripping over. This padding extends around all corners. That is, the areas most likely to bruise and cut your active little child. So, you can rest assured that any accidents of a physical nature are not likely to happen here. Now, you don't want to dump your child at this centre and let them waste their time. You want them to learn, and that's one of the greatest assets of our establishment. Our staff are not only trained childcare workers, but all of them have a special skill which they can impart to your child, whether it be teaching the ABC, some basic mathematics, artistic skills, or physical education. We are particularly known for our preschool literacy program and have a wealth of learning toys specially designed to develop your child's potential. Of course, one concern many mothers have is that, in environments such as these, colds and flus and other viral nasties can be easily spread around. It's a very legitimate concern, and one which we take seriously, and we pride ourselves on our precautions. For a start, unlike most centres which clean with standard detergents, we disinfect every service at the end of every day, using a special disinfectant wash. Some places just wipe surfaces daily with a damp cloth, but not us, and that's just the start. We also physically check your children when they arrive every day, and if we feel your child is sick, we ask him or her to wear a face mask to ensure germs are not transmitted. If your child is noticeably sick, then we ask you to take them back home to recover. This might sound a little unkind, but we hope parents can understand that these measures are for the benefit of all. Before you hear the rest of the talk, you have some ਕਲੀਅਰ ਬੱਚੇ ਹੁਣ ਤਾਂ ਕਲੀਅਰ ਹੋ ਗਏ। ਹੁਣ ਉਹਨਾਂ ਨੇ ਇੱਥੇ ਲਿਖਿਆ ਨਾ ਵਾਲਸ ਆਰ, ਉੱਥੇ ਉਹਨੇ ਲਿਖਿਆ ਸੀ ਪੈਡਡ ਵਾਲਸ, ਫਿਰ ਵਾਲਸ ਕੀ ਨੇ? ਪੈਡਡ ਨੇ। ਠੀਕ ਹੈ, ਹੁਣ 1 to 11 to 16 ਤਾਂ ਨਹੀਂ ਡਾਊਟ? ਹੋ ਮੈਮ। ਅਗਲਾ ਹੈਗਾ ਜੀ ਦੇਖੋ 17 to 20। ਹੁਣ ਇਹ ਬਹੁਤ ਇੰਟਰਸਟਿੰਗ ਨੇ, ਧਿਆਨ ਨਾਲ ਸੁਣ ਕੇ ਕਰਿਓ, ਬਹੁਤ ਵਧੀਆ ਹੁੰਦੇ ਨੇ ਇਹ ਤਾਂ। ਹੁਣ ਉਹ 6 ਨਾਮ ਬੋਲਣਗੇ, ਆਪਾਂ ਨੂੰ 3 ਦਿੱਤੇ ਸੀ ਨਾ, ਉਹਨਾਂ ਨੇ ਜਾਣ ਕੇ ਇੱਥੇ 6 ਬੋਲੇ ਨੇ। ਦੇਖੋ some time to look at questions 17 to 20. Now listen and answer questions 17 to 20. Now at Stanfield Childcare Centre, we have excellent childcare officers, and let me briefly introduce them. We have Susan, Andrea, Bella, Kathy, Lisa and Liz. They're all fully trained and come with some individual assets which make them even better. Bella, for instance, knows children very well, having worked here for 5 years, and Kathy has her own family, 2 little girls, so she can talk to you with first-hand knowledge of what it's really like to raise children. But getting back to Bella, she often relaxes here after work, spending long hours chatting to parents, as does Kathy in fact. But in terms of hours, nothing can compare to Andrea, who will sometimes spend the night here, staying in our overnight room.
Why? Because this centre is very friendly and simply a great place to be. Bella, for example, used to be quite shy herself, but now is marvellous with the little kiddies, as outgoing as any of them. We let Kathy, though, deal with the particularly quiet and introverted children, since having her own family, she knows what can really bring them out. Of course, what better way to do this than with yummy homemade cakes, and Kathy often gets these from Bella, who can make some of the best in town. Yes, everyone here brings something special, which is why we're one of the best childcare centres in the business. That is the end of section 2. You now have half a minute to check your answers. Clear बच्चे जी Now ਹੁਣ turn to section 3. Yes, ma'am. Yes, ma'am. ਅੱਗੇ ਚੱਲੀਏ ਜੀ ਹੁਣ ਸੈਕਸ਼ਨ 3 ਕੀ ਹੈ ਫਲੋ ਚਾਰਟ ਹੈ ਕਹਿੰਦੇ ਡਿਸਾਈਡ ਔਨ ਡੈਸ਼ ਯੂ ਲਾਈਕ ਫੋਕਸ ਔਨ ਡੈਸ਼ ਏਰੀਆ ਆਫ ਇੰਟਰਸਟ ਰਾਈਟ ਡੈਸ਼ ਸਟੇਟਮੈਂਟ ਕ੍ਰੀਏਟ ਡੈਸ਼ ਇਨਸ਼ੋਰ ਦਿਸ ਡੈਸ਼ ਇਜ਼ ਕਲੀਅਰਲੀ ਕਿੰਨੇ ਸੌਖੇ ਨੇ ਤੇ ਆ ਸਮਰੀ ਹੈ देयर आर सेवरल ਡੈਸ਼ ਕੀ ਨੇ several ਉਹ ਨੇ ਅਗਲਾ ਹੈਗਾ ਇੰਡੀਪੈਂਡੈਂਟ ਐਂਡ ਗਿਵ ਡੈਸ਼ ਐਗਜ਼ਾਮਪਲ ਹੁਣ ਕਿਹੜੀਆਂ ਐਗਜ਼ਾਮਪਲ which is a dash which is a dash ਮਤਲਬ ਉਹ ਕੀ ਹੈ the formattation must follow the dash ਕਿਹਨੂੰ follow ਕਰਨਾ ਚਾਹੀਦਾ ਜਿਹੜੀ ਯੂਨੀਵਰਸਿਟੀ ਦੇ ਦੁਆਰਾ ਇਸ਼ੂ ਕੀਤੀ ਜਾਂਦੀ ਹੁਣ ਕੀ ਇਸ਼ੂ ਕਰਦਾ ਉਹ ਦੱਸਾਂਗੇ as well as word count decided by the lecture although it can vary by dash ਹੁਣ ਉਹ ਕਿਹਦੇ ਨਾਲ vary ਹੋਣਾ different ਹੋਣਾ ਕਿਹਦੇ ਨਾਲ ਉਹ different ਹੋ ਸਕਦਾ ਉਹ ਤੁਸੀਂ ਦੱਸੋਗੇ clear ਜੀ so start Section 3. You will hear a student, Eric, talking to his lecturer, Miss Harris, about essay writing. First, you have some time to look at questions 21 to 25. Now listen carefully and answer questions 21 to 25. Hi, Miss Harris. Here we are talking once again. Well, I'm always willing to help out wherever possible. Is anything troubling you? Well, your advice last week about writing summaries was very useful, and I'm using these summaries a lot in order to prepare my final master's thesis. But you're having problems, right? Yes, I have a few issues to discuss. Obviously, I want a good essay, and I want to achieve high marks, but I'm not sure on the best way to start. That's an easy question. Start with a topic, but not one that I necessarily suggest, but one that you want to explore. You will always write better when doing so on a topic you are interested in, not one imposed upon you by others. Well, I'm interested in management theory. Then pursue that. However, that alone is far too broad. Break it into various current areas of discussion and relevance. Then look more carefully at one of them. Say, management and cultural differences, or management and motivation, or other aspects, such as the role of salary, group cohesion, or leadership. I would say I'm interested in group cohesion, that is, how people interact in the workplace. Well, that's a start, but you can't then just write planlessly, without defining exactly what you intend to do within the area you've chosen. You'll have to think of a thesis, and this statement could be of several types. Such as what? Oh, you could argue a point, something that you believe in, or discuss an issue, looking at its various perspectives, or critique the opinions of others, pointing out the pitfalls and flaws. The thesis statement will make that very clear because it will say, in simple terms, what you intend to achieve in your essay. I see. And then I can just begin writing, right? Wrong. Huh? If your essay is going to be clear, it needs to be logical and organised, and this means you'll need an outline. This could be written as a flowchart or spider graph, that is, a series of connected lines. But whatever shape the outline takes, there must be a sense of progress in, more or less, a straight line towards a goal. And then my essay will be good? With such progression, definitely, as long as you do achieve everything that you set out to do,
as specified in the beginning, okay? Before you hear the rest of the conversation, you have some time to look at questions 26 to 30. Now listen and answer questions 26 to 30. Well, Ms. Harris, your advice about essay writing all sounds very useful, solid and step-by-step, so I'll certainly follow that. But can you tell me in more general terms, what constitutes the best essay? Oh, there are many aspects to consider, but one of the most important is certainly original thinking. The best essays are written by people who think for themselves, and not just copy or imitate established views. I think I can do that. But remember, you can't just give a list of unsupported assertions. There needs to be support as well. A chain of logic linking each step in your argument. Right. Yet that alone is not enough. Your argument may be logically sound, but is it practically so? For that, you need examples from real life to illustrate your points or subpoints. I've got lots of examples from my course readings. I suppose I could use them. But remember, whenever you use an example or facts or figures that are not commonly known, you must give a reference. That's an academic necessity, without which your writing will automatically fail. So it's necessary to give these, right? Absolutely. And with that, your essay will be fine. But always ensure that you format it clearly. What do you mean? I mean the practical considerations, as written in the University Style Guide, such as leaving appropriate margins, using double spacing, Arial font, and so on. You see, your writing must look good as well as be good. I can certainly do that. And finally, related to the previous point, you need to respect the number of words required. Your individual lecturers will give you a word count figure, so follow what they say, making your essay neither too long nor too short. Perhaps 10% either way should be acceptable. 15% was common when I was younger, but it's a lot stricter now, and 20% would be pushing the boundaries just a little too far. I guess I can do all that. Thanks for your advice. That is the end of section 3. You now have half a minute to check your answers. Clear sab nu? Check your answers. ਹਾਂਜੀ ਜ਼ਰੂਰਤ ਹੈ ਥਰਡ ਸੈਕਸ਼ਨ ਨੂੰ ਰੀਪਲੇ ਕਰਨ ਦੀ No, ma'am. ਸੋ ਮੂਵ ਔਨ ਟੂ ਦਾ ਫੋਰਥ ਕੀ ਹੈ ਜੀ ਇੱਕ ਲੈਕਚਰ ਆ ਜਿਹਦੇ ਵਿੱਚ ਪਹਿਲਾਂ 3 ਮਿਲਣਗੇ MCQ ਕਹਿੰਦੇ ਇਹ ਕੀ ਹੈ ਪਾਰਟਿਕੂਲਰ ਚੀਜ਼ ਦੀ ਲੰਬੀ ਹਿਸਟਰੀ ਹੈ ਸਿਮਿਲਰ ਹੈ ਇੱਕ ਦੂਸਰੀ ਚੀਜ਼ ਦੇ ਨਾਲ ਜੇ ਟੁਕ ਸਮ ਟਾਈਮ ਟੂ ਡਿਡਕਟ ਇਹਨੂੰ ਟਾਈਮ ਲੱਗਦਾ ਅਗਲਾ ਇਸ ਦਾ ਦੱਸਣਾ ਵੀ ਇਹਦੇ ਨਾਲ ਕਿਹੜਾ ਮੈਚ ਹੈ ਫਿਰ ਸਕਾਈ ਨਾਈਟ ਨਾਲ ਓਕੇ then one word ਹੈ ਇਸ ਚੀਜ਼ ਨੂੰ ਕਹਿੰਦੇ star to Copernic dash ਉਹ ਵੀ ਦੱਸਣਾ he was ਕੀ ਸੀ dash the book generated little dash book ਕੀ little generate ਕਰਦੀ ਸੀ ਉਹ other scientist dash was killed ਕੌਣ ਮਾਰਿਆ ਗਿਆ ਸੀ even sun believed to be in dash sun ਕੀ believe ਕੀਤਾ ਜਾਂਦਾ in ਦੱਸਣਾ based on the dash particular chीज dash of Americans believe in this ਤਾਂ ਕੌਣ ਅਮਰੀਕਨ ਦਾ ਇਹਨਾਂ ਦੇ ਵਿੱਚ believe ਕਰਦਾ ਥੋੜਾ ਜਿਹਾ ਟ੍ਰਿਕੀ ਹੋਊਗਾ ਹੁਣ ਦੇਖਦੇ ਆ ਇਹ ਚੋਂ ਸਭ ਤੋਂ ਹਾਈਐਸਟ ਸਕੋਰ ਕੌਣ ਲੈਂਦਾ Section 4. You will hear a lecturer discussing the history of people's beliefs regarding whether the sun or the earth is at the centre of the solar system. First, you have some time to look at questions 31 to 33. Now listen carefully and answer questions 31 to 33. In the night sky, the stars appear to revolve around the Earth, rising in the east and disappearing in the west.
The Earth itself seems solid, fixed and stable, and such common sense perception suggests that the Earth is the centre of the universe. This is known as geocentrism, with geo meaning Earth, and all pre-modern civilizations drew this conclusion. We now know, of course, that the Earth revolves around the Sun, and this is called heliocentrism, with helio meaning sun. But historically, it took quite a while for this to be deduced. As early as the 3rd century BC, an ancient Greek astronomer, Aristarchus of Samos, proposed heliocentrism, but received little support from his peers. Similarly, throughout subsequent history, isolated individuals proposed this new idea, but again, no one was listening. Geocentrism just seemed too logical to refute. Geocentrism also fitted the views of the established Christian Church, who could quote biblical passages such as, "The world also shall be stable, that it be not moved." Those who dared disagree were subject to accusations of heresy, often with dire punishments to follow. The trouble was, as the night sky was observed more closely, that simple revolution of the stars proved not so simple at all. In relation to the other stars, some steadily wandered in given directions, then sometimes reversed for months, and disappeared altogether. They were called planets, meaning wanderers. In addition, the position of the sun and moon altered slightly over the year, and comets, those mysterious glowing spots, would come and go. In order to predict the motion of the planets and accurately serve the primary purpose of navigation for sailing ships, increasingly elaborate mathematical models were needed, a sure sign that something was not quite right. Before you hear the rest of the lecture, you have some time to look at questions 34 to 40. Now listen and answer questions 34 to 40. Heliocentrism, or the belief that the Sun is the centre of the solar system, still needed a mathematically sound description before it could be scientifically accepted. And it was a Polish astronomer, Nicholas Copernicus, who in 1543 first published this. This event is sometimes referred to as the Copernican Revolution. Copernicus himself certainly feared the consequences of his proof, knowing full well it might invoke the anger of the established church. Probably for this reason, he waited until the last year of his life, when he was sick and dying, to release his findings. In addition, the preface of the book, written by a respected member of the church, stated that the model was not necessarily correct. As a result of this, there was no revolution whatsoever. In fact, the book received scant attention in the subsequent decades, apart from a few irate clergymen who angrily dismissed the whole scheme as irrelevant. Yet the following generations of astronomers did not always fare so well. The Italian scientist Galileo got into trouble, as did a fellow Italian with the surname Bruno, Giordano Bruno, who was burnt at the stake. Yet ultimately nothing could slow the spread of heliocentrism across Europe. It formed the basis of Isaac Newton's great work on the motion of the planets, a work which implied that even the sun, around which the Earth circled, was itself in motion around a common centre of gravity. No discourse about heliocentrism could finish without mentioning that, somewhat unbelievably, there still exist those today who choose to believe that the Earth is the centre of the universe. Modern geocentrism is usually the result of literal interpretations of the Bible, which is the cornerstone of these people's beliefs. They, therefore, also believe in creationism, that is, that a God created everything, and while we may smile at this, it is sobering to consider that surveys have revealed that up to 10% of British people, 12% of Europeans,
20% of the USA and 25% of the Middle East still hold the belief that the sun revolves around the Earth. One can only wonder what Copernicus would have thought of this. That is the end of section 4. You now have half a minute to check your answers. सो चेक करिए आंसर्स। यस मैम। लो जी। I'm listening the name ਦੱਸਿਓ। ਹੁਣ ਟਾਸਕ ਵੱਲ ਮੂਵ ਕਰੀਏ ਜੀ, ਸਾਰੇ ਅਕੈਡਮਿਕ ਵਾਲੇ ਹੀ ਹੋ। ਯਸ ਮੈਮ। ਹਾਂਜੀ। ਕਰਦੇ ਹਾਂ ਟਾਸਕ 1। ਵੈਸੇ ਗਾ ਤਾਂ ਤੁਸੀਂ ਟਾਸਕ 1 ਜੀ ਪਾਇਆ ਸੀ। ਕੱਲ ਕਿਸੇ ਬੱਚੇ ਨੇ ਲਿਖਿਆ ਹੋਇਆ ਸੀ ਓਵਰ 45 ਇਅਰਸ। ਬੱਚੇ 45 ਇਅਰਸ ਆਪਾਂ ਇੰਨੇ ਈਅਰ ਤਾਂ ਕਰ ਹੀ ਨਹੀਂ ਸਕਦੇ। ਆਪਾਂ ਬੇਸਿਕਲੀ ਕੀ ਕਰਦੇ ਹੁੰਦੇ, ਡਿਕੇਡਸ ਲਿਖ ਸਕਦੇ ਹੁੰਦੇ ਆ। ਹੁਣ ਓਵਰ 45 ਇਅਰਸ ਮਤਲਬ ਮੈਮ ਮੇਰਾ 2 ਬੈਂਡ ਸਕੋਰ ਆਇਆ ਸੀ ਟਾਸਕ 1 ਚੋਂ। ਹਾਂਜੀ। ਮੈਮ ਇਨਫ ਆ ਜਾਂ ਹੋਰ ਇੰਪਰੂਵਮੈਂਟ ਦੀ ਲੋੜ ਆ? ਨਹੀਂ ਬੱਚੇ ਇਨਫ ਆ। 2+ ਬਸ ਥੋੜਾ ਜਿਹਾ ਟਰਾਈ ਕਰੋ ਵੀ 2+ ਵੀ ਆਉਣ। ਹਾਂਜੀ ਤੇ ਮੈਮ ਟਾਸਕ 2 ਚੋਂ ਤਾਂ 3 ਆਏ ਸੀ। ਫਿਰ ਗਲਤੀਆਂ ਹੋਣਗੀਆਂ ਨਾ ਬੱਚੇ। 3 ਤਾਂ ਘੱਟ ਆ ਹਾਂਜੀ ਟਾਸਕ 2 ਚੋਂ। ਹਾਂਜੀ ਮੈਮ। ਤੇ ਜਿੰਨੇ ਕਦੇ ਮੈਂ ਚੈੱਕ ਕਰੇ ਸੀ, ਮੈਨੂੰ ਨਾ ਨਾਮ ਨਹੀਂ ਪਤਾ ਇੱਕ ਬੱਚੇ ਦਾ। ਕੱਲ ਮੈਂ ਉਹਨਾਂ ਦਾ ਟਾਸਕ ਚੈੱਕ ਕਰਿਆ, ਇੰਨੀ ਗੜਬੜ ਕਰੀ ਹੋਈ ਟਾਸਕ ਦੇ ਵਿੱਚ ਨਾ, ਮਤਲਬ ਸਮਝੋ ਟਾਸਕ ਨੂੰ, ਇੱਕ ਇੱਕ ਲਾਈਨ ਦਾ ਮਤਲਬ ਸਮਝਿਆ ਕਰੋ। ਤੇ ਟਾਸਕ ਸੀਗਾ ਆਪਾਂ ਨੂੰ ਸਹੀ, ਉਹਦੇ ਵਿੱਚ ਤੁਸੀਂ ਆਪਾਂ ਗੜਬੜੀ ਇੰਨੀ ਕਰੀ ਜਾਂਦੇ ਹੋ। ਹੁਣ ਰੀਚ ਟੂ ਇਟ ਪੀਕ ਪੁਆਇੰਟ ਹੁੰਦਾ, ਪੀਟ ਐਟ 90। ਪਤਾ ਨਹੀਂ ਇੰਨੀਆਂ ਗੜਬੜ ਕਰੀਆਂ। ਸਮਝੋ ਅੱਜ ਪਹਿਲਾਂ ਟਾਸਕ ਨੂੰ, ਠੀਕ ਹੈ ਬੱਚੇ।
मैं ऑडिबल एकेडमिक वाले हो? Yes, ma'am. Yes, ma'am. ਤੇ ਜੇ ਕੋਈ ਤੁਹਾਡੀ ਚੀਜ਼ ਅੰਡਰਲਾਈਨ ਕਰ ਦਿੰਦਾ ਟੀਚਰ, ਹੈਨਾ, ਤਾਂ ਉਹਦਾ ਮਤਲਬ ਹੁੰਦਾ ਕਿ ਉਹ ਉਹਨਾਂ ਨੂੰ ਰੈਲੇਵੈਂਟ ਨਹੀਂ ਲੱਗੀ ਲਾਈਨ, ਜਾਂ ਉਹਨਾਂ ਨੂੰ ਸਮਝ ਨਹੀਂ ਆਈ। ਅੰਡਰਲਾਈਨ ਮਤਲਬ ਹੁੰਦਾ ਅੰਡਰਲਾਈਨ ਤੇ ਇੱਕ ਕੁਐਸਚਨ ਮਾਰਕ ਲੱਗਿਆ ਹੁੰਦਾ, ਜਾਂ ਉਹਦਾ ਮਤਲਬ ਹੁੰਦਾ ਕਿ ਸਮਝ ਨਹੀਂ ਆ ਰਿਹਾ ਤੁਸੀਂ ਕਹਿਣਾ ਕੀ ਚਾਹ ਰਹੇ ਹੋ। ਠੀਕ ਹੈ। ਸੋ ਅੱਜ ਦਾ ਦੇਖੋ ਲਾਈਨ ਗ੍ਰਾਫ ਕੀ ਹੈ, ਪਾਸਟ ਦੇ ਵਿੱਚ ਦਿੱਤਾ ਹੋਇਆ। ਕਹਿੰਦੇ ਜਿਹੜੀ ਲਾਈਨ ਗ੍ਰਾਫ ਹੈ ਬਿਲੋ ਸ਼ੋਜ਼ ਦਾ ਪ੍ਰੋਡਕਸ਼ਨ ਆਫ ਪੇਪਰ wood plump and swan wood in the UK from 1980 to 2000। ਕਹਿੰਦੇ ਜਿਹੜਾ ਅੱਜ ਦਾ ਲਾਈਨ ਗ੍ਰਾਫ ਉਹ ਆਪਾਂ ਨੂੰ ਕੀ ਦਿਖਾ ਰਿਹਾ, ਪ੍ਰੋਡਕਸ਼ਨ ਦਿਖਾ ਰਿਹਾ ਵੀ ਪੇਪਰ ਪਲਪ ਤੇ ਸਵਾਨ ਕਿੰਨੇ ਕਿੰਨੇ ਪ੍ਰੋਡਿਊਸ ਕੀਤੇ ਗਏ ਨੇ ਯੂਕੇ ਦੇ ਵਿੱਚ 1980 ਦੇ ਵਿੱਚ, 1990 ਤੇ 2000 ਦੇ ਵਿੱਚ। ਠੀਕ ਹੈ। ਹੁਣ ਜੇ ਆਪਾਂ ਦੇਖੀਏ ਪੇਪਰ ਤੋਂ ਸ਼ੁਰੂ ਕਰੀਏ ਤਾਂ ਪਹਿਲਾਂ ਇਹਨੂੰ ਆਪਾਂ ਕੀ ਕਹਿ ਸਕਦੇ ਹਾਂ ਵੀ ਇਨ ਦਾ ਇਨੀਸ਼ੀਅਲ ਈਅਰ ਇਹ ਕਿੱਥੇ ਸੀਗੀ, ਡਾਟਾ ਕਾਦੇ ਵਿੱਚ ਆਪਾਂ ਨੂੰ ਮਿਲੀਅਨ ਟਨਸ ਦੇ ਵਿੱਚ ਡਾਟਾ ਦਿੱਤਾ ਹੋਇਆ। ਹੁਣ ਕਹਿੰਦੇ 1980 ਦੇ ਵਿੱਚ ਜਿਹੜੀ ਪੇਪਰ ਐਂਡ ਪੈਕੇਜਿੰਗ ਕਿੰਨੀ ਪ੍ਰੋਡਿਊਸ ਕੀਤੀ ਗਈ ਸੀ ਯੂਕੇ ਦੇ ਵਿੱਚ, 2000 ਨੀਅਰਲੀ 240 ਮਿਲੀਅਨ ਟਨਸ ਕੀਤੀ ਗਈ ਸੀ। ਠੀਕ ਹੈ। ਆਫਟਰ ਅ ਡਿਕੇਡ ਪੀਰੀਅਡ ਆਫ 10 ਇਅਰਸ ਨੂੰ ਡਿਕੇਡ ਕਹਿੰਦੇ ਆ। ਆਫਟਰ ਡਿਕੇਡ ਇਹਨੇ ਕੀ ਫੋਲੋ ਕੀਤਾ, ਇਨਕਲਾਈਨ ਟ੍ਰੈਂਡ ਫੋਲੋ ਕੀਤਾ। Yes, ਤੇ ma'am. ਤੇ ਨੋਟਿਸ ਕਿੰਨੇ ਤੇ ਕੀਤੀ ਗਈ ਸੀ, ਅਰਾਊਂਡ 250 ਮਿਲੀਅਨ ਟਨਸ। ਠੀਕ ਹੈ। ਹੋਰ ਇਹਨੂੰ ਕੀ ਕਹਿ ਸਕਦੇ, ਐਂਡ ਇਨ ਦਾ ਲਾਸਟ ਈਅਰ ਜਾਂ ਇਨ ਦਾ ਲੇਟਰ ਈਅਰ ਇਹਨੇ ਆਪਣਾ ਕੀ ਕਿੱਥੇ ਪਹੁੰਚ ਗਈ ਸੀ, ਇਹ ਪੀਕ ਪੁਆਇੰਟ ਦੇ Point ਉੱਪਰ। at 3, ਠੀਕ ਹੈ। 340, ਦੈਨ 350. ਫਿਰ ਉਸ ਤੋਂ ਬਾਅਦ ਦੇਖਦੇ ਆਪਾਂ ਸਵਾਨਵੁੱਡ ਇਹ ਕੀ ਸੀ 2000 ਦੇ ਵਿੱਚ ਆਪਾਂ ਨੂੰ ਮਿਲ ਰਹੀ ਸੀ, ਕਿਹੜੇ ਈਅਰ ਦੇ ਵਿੱਚ, ਫਸਟ ਈਅਰ ਦੇ ਵਿੱਚ। ਉਸ ਤੋਂ ਬਾਅਦ ਇਹਨੇ ਡਾਊਨਫਾਲ ਟ੍ਰੈਂਡ ਫੋਲੋ ਕੀਤਾ ਸੀ ਅੰਟਿਲ 2000 ਤੱਕ। ਤੇ ਨੋਟਿਸ ਕਿੱਥੇ ਕੀਤੀ ਗਈ ਸੀ, ਲਾਸਟ ਈਅਰ ਦੇ ਵਿੱਚ, ਜਾਂ ਰਿਸਪੈਕਟਿਵਲੀ ਪਾ ਕੇ ਵੀ 150 ਮਿਲੀਅਨ ਟਨਸ ਐਂਡ ਕਿੰਨਾ ਹੋ ਗਿਆ ਇਹ 170 140 ਮਿਲੀਅਨ ਟਨਸ ਰਿਸਪੈਕਟਿਵਲੀ, ਦੋਨੇ ਈਅਰ ਲਿਖ ਦਾਂਗੇ। ਠੀਕ ਹੈ। ਤੇ ਲਾਸਟ ਜਿਹੜਾ ਕੀ ਸੀਗਾ ਉਹਨੂੰ ਆਪਾਂ ਕੀ ਐਕਸਪਲੇਨ ਕਰ ਸਕਦੇ ਹਾਂ, ਉਹਨੂੰ ਤੁਸੀਂ ਕਹਿ ਸਕਦੇ ਹੋ ਵੀ ਇਨ ਦਾ ਇਨੀਸ਼ੀਅਲ ਈਅਰ ਜਿਹੜੇ ਉਹ ਸੀਗੀ ਵੁੱਡ ਪਲੰਪ ਸੀਗੀ ਉਹ ਮੋਰ ਦੈਨ ਵੁੱਡ ਪਲਪ ਸੀਗੀ ਉਹ 160 ਤੇ ਖੜੀ ਸੀ। ਉਸ ਤੋਂ ਪਲਪ ਦਾ ਬਾਅਦ ਉਹਨੇ ਮਤਲਬ ਕੀ ਹੈ ਕੀ ਹੁੰਦਾ ਜੀ? ਵੁੱਡ ਪਲਪ ਕੋਈ ਮਟੀਰੀਅਲ ਦਾ ਨਾਮ ਹੈ ਬੱਚੇ, ਮੈਂ ਦੱਸ ਦਿੰਨੀ ਆ ਵੀ ਕੀ ਹੈ। ਗਾਂ ਵਗੈਰਾ ਤਾਂ ਨਹੀਂ ਹੈਗੀ ਮੈਮ ਜਿਹੜੀ ਪਲਾਂਟਸ ਤੋਂ ਹੁੰਦੀ ਹੈ? ਪੇਪਰ ਪੈਕੇजिंग हो गया, ਸਵਾਨਵੁੱਡ, ऐसे ਸਵਾਨਵੁੱਡ ਦੇਖ ਲੈਣੇ ਤੇ ਪਲਪ ਦੇਖ ਲੈਣੇ ਆ। ਹਾਂਜੀ। ਇਹ ਹੁੰਦੇ ਨੇ ਬੱਚੇ। ਲੱਕੜ ਨਹੀਂ ਹੁੰਦੀ ਸਵਾਨਵੁੱਡ, ਤਾਂ ਉਹਨੂੰ ਕਿਹਾ ਜਾਂਦਾ ਜਿਹੜੀ ਟਿੰਬਰ ਤੋਂ ਲੱਕੜ ਬਣਦੀ ਹੈ, ਬਿਲਡਿੰਗ ਮਟੀਰੀਅਲ ਲਈ ਲੱਕੜ ਯੂਜ਼ ਕੀਤੀ ਜਾਂਦੀ ਹੈ। ਓਕੇ ਮੈਮ। ਤੇ ਵੁੱਡ ਪਲਪ ਮੈਨੂੰ ਲੱਗਦਾ ਪਾਈਪ ਨੂੰ ਨਾ ਕਹਿੰਦੇ ਹੋਣ। ਨਹੀਂ, ਵੁੱਡ ਪਲਪ ਜਿਹੜਾ ਰੇਤੇ ਦਾ ਉਹਦਾ ਲੱਕੜਾਂ ਦਾ ਚੂਰਾ ਨਹੀਂ ਹੁੰਦਾ ਬਰੀਕ ਬਰੀਕ ਜਾ, ਯੈਸ ਮੈਮ। ਕ੍ਰਸ਼ ਕੀਤੀ ਹੋਈ ਲੱਕੜ ਉਹਨੂੰ ਕਹਿੰਦੇ ਨੇ। ਠੀਕ ਹੈ। ਤਾਂ ਇਹ ਕਹਿੰਦੇ ਕਿੱਥੇ ਸੀ ਉਹਨੇ ਕੀ ਫੋਲੋ ਕੀਤਾ, ਹੁਣ ਆਪਾਂ ਕਿਤੇ ਸੀਗੇ ਵੁੱਡ ਪਲਪ ਦੇ ਸੀਗੇ ਇਹ। ਤੇ ਉਸ ਤੋਂ ਬਾਅਦ ਉਹਨੇ ਕੀ ਸਲਾਈਡ ਡਾਊਨਫਾਲ ਦੇਖਿਆ ਤੇ ਲਾਸਟ ਵਾਲੇ ਈਅਰ ਤੇ ਥੋੜਾ ਜਿਹਾ ਜਮਾ ਮਾਈਨਰ ਇਨਕਰੀਜ਼ ਦਿਖਿਆ ਆਪਾਂ ਨੂੰ। ਇਨਕਰੀਜ਼ ਸਲਾਈਟਲੀ ਇਨਕਰੀਜ਼ ਹੋਈ ਹੈ, ਸਟੇਬਲ ਤਾਂ ਕਿਉਂਕਿ ਇਹ ਕਿਤੇ ਰਹੀ ਵੀ ਨਹੀਂ। ਬਾਕੀ ਦੇਖਦੇ ਹਾਂ ਇੰਟਰੋ ਕਿਵੇਂ ਬਣੂ, ਦਾ ਇਨਫੋਰਮੇਸ਼ਨ ਰਿਗਾਰਡਿੰਗ ਦਾ ਅਮਾਊਂਟ ਆਫ ਵੁੱਡ ਰਿਲੇਟਡ ਪ੍ਰੋਡਕਟਸ। ਹੁਣ ਇਹ ਸਾਰੇ ਤਿੰਨੇ ਵੁੱਡ ਦੇ ਨਾਲ ਰਿਲੇਟਡ ਨੇ ਨਾ, ਤਾਂ ਕੀ ਲਿਖਤਾ ਦਾ ਇਨਫੋਰਮੇਸ਼ਨ ਰਿਗਾਰਡਿੰਗ ਦਾ ਅਮਾਊਂਟ ਆਫ ਵੁੱਡ ਰਿਲੇਟਡ ਪ੍ਰੋਡਕਟਸ that produced ਕਿਉਂ ਲਿਖਿਆ ਕਿਉਂਕਿ ਪਾਸਟ ਦੇ ਵਿੱਚ ਸੀਗਾ ਇਨ ਦਾ ਯੂਨਾਈਟਿਡ ਕਿੰਗਡਮ। ਯੂਕੇ ਨੂੰ ਕੀ ਲਿਖਤਾ ਯੂਨਾਈਟਿਡ ਕਿੰਗਡਮ between 1980 and 2000 has been depicted by the assigned ਜਾਂ by the given line graph। ਲਾਈਨ ਠੀਕ ਹੈ ਜੀ। ਰਿਪਰੈਜ਼ੈਂਟੇਸ਼ਨ। ਠੀਕ ਹੈ। ਯੈਸ ਮੈਮ। Yes, ma'am. ਨਾ ਤੁਸੀਂ ਨਾ ਯੂਜ਼ ਕਰਦੇ ਹੋ, ਮੈਨੂੰ ਤਾਂ ਉਹ ਕਹਿਣਾ ਵੀ ਨਹੀਂ ਆਉਂਦਾ। ਐਟ ਦਾ ਫਸਟ ਗਲਾਂਸ ਇਹੋ ਜਿਹੇ ਵਰਡ ਹੁੰਦੇ ਨੇ, ਉਹ ਨਾ ਵਰਤਿਆ ਕਰੋ ਬੱਚੇ ਪਲੀਜ਼। ਠੀਕ ਹੈ। ਸਿੰਪਲ ਰੱਖੋਗੇ ਉਨਾ ਹੀ ਵਧੀਆ ਰਹੋਗੇ। ਓਵਰਆਲ ਇਟ ਇਜ਼ ਕਲੀਅਰ ਦੈਟ ਦ ਫੋਰੈਸਟ ਇੰਡਸਟਰੀ ਮਤਲਬ ਲੱਕੜ ਦੀ ਇੰਡਸਟਰੀ, ਫੋਰੈਸਟ ਇੰਡਸਟਰੀ ਮੈਨੂਫੈਕਚਰਡ ਮੈਕਸਿਮਮ ਪੇਪਰ। ਸਭ ਤੋਂ ਜ਼ਿਆਦਾ ਕੀ ਬਣਾਇਆ ਸੀ, ਪੇਪਰ ਐਂਡ ਪੈਕੇजिंग
produced in all years, whereas least could be seen in terms of ਕਿਹਦੇ ਵਿੱਚ ਦੇਖਿਆ ਗਿਆ ਸੀ least wood pulp. in the given first decade, ਪਹਿਲੇ decade 'ਚ ਹੀ ਸੀ ਨਾ wood, ਉਸ ਤੋਂ ਬਾਅਦ ਤਾਂ increase ਹੋ ਗਈ, ਤਾਂ ਆਪਾਂ ਕੀ ਲਿਖਤਾ ਕਿ ਸਭ ਤੋਂ ਘੱਟ ਕੀ 'ਚ ਦੇਖਿਆ ਹੋਇਆ ਸੀ wooden pulp ਦੇ ਵਿੱਚ, ਕਦੋਂ in the ਪਹਿਲੇ given decade ਦੇ ਵਿੱਚ। ਓਕੇ, ਹੁਣ ਇਨੀਸ਼ੀਏਟਿੰਗ ਫਰੋਮ, ਹੁਣ ਆਪਾਂ ਕਰਦੇ ਆ ਬੀਪੀ ਦੀ ਸ਼ੁਰੂਆਤ। ਕਹਿੰਦੇ 170 ਟਨ ਸੀਗਾ 1980 ਦੇ ਵਿੱਚ, ਕੌਣ ਸੀਗਾ ਹੁਣ 170? ਵੁੱਡ ਪਲਪ मैम Yes, ma'am. Yes, ma'am. ਕਹਿੰਦੇ 170 ਮਿਲੀਅਨ ਟਨ ਸੀਗਾ 1980 ਦੇ ਵਿੱਚ, ਡਿਕਰੀਜ਼ ਟੂ 150 ਮਿਲੀਅਨ ਇਨ 19 ਤੇ 2000 ਦੇ ਵਿੱਚ ਕਿੰਨਾ ਡਿੱਗ ਗਿਆ ਉਹ? ਪਹਿਲਾਂ 170 ਸੀ ਤੇ ਹੁਣ ਕਿੰਨੇ ਤੇ ਆ ਗਿਆ? 150 ਮਿਲੀਅਨ। ਤੇ ਕੌਣ ਸੀ ਕਿਹਦੀ ਪ੍ਰੋਡਕਸ਼ਨ? ਦ ਪ੍ਰੋਡਕਸ਼ਨ ਆਫ ਵੁੱਡ ਪਲਪ। ਫਿਰ ਕਹਿੰਦੇ ਇਨਕਰੀਜ਼ਡ ਆਲਮੋਸਟ, ਕਿੰਨੀ ਇਨਕਰੀਜ਼ ਹੋ ਗਈ ਸੀ? 160 ਮਿਲੀਅਨ ਟਨਸ ਇਨ ਦਾ 2000 ਇਨ ਦਾ ਯੂਕੇ। ਠੀਕ ਹੈ, ਇਨ ਦਾ ਲੇਟਰ ਈਅਰ ਵੀ ਲਿਖ ਸਕਦੇ ਹੋ ਜਾਂ ਇਨ ਦਾ 2000। ਹੁਣ ਵੁੱਡ ਪਲਪ ਕਿੰਨਾ ਸੌਖਾ ਲਿਖਿਆ ਗਿਆ, ਕੋਈ ਡਾਊਟ ਨਹੀਂ ਨਾ? No, ma'am. ਹੁਣ ਅਗਲਾ ਦੇਖਦੇ ਹਾਂ। ਕਹਿੰਦੇ ਵਾਈਲ 2000 ਮਿਲੀਅਨ ਟਨਸ, ਹੁਣ 2000 ਕਿਹੜਾ ਹੈਗਾ? ਸਵਨ ਵੁੱਡ। ਕਹਿੰਦੇ ਪਰ ਉਲਟ ਗੱਲ ਕਰੀਏ ਤਾਂ 2000 ਮਿਲੀਅਨ ਕੀ 200 ਮਿਲੀਅਨ ਟਨਸ ਸੀਗਾ ਸਵਾਨ ਵੁੱਡ ਪ੍ਰੋਡਿਊਸ ਕੀਤੀ ਗਈ ਸੀ ਬਾਈ ਦਾ ਯੂਕੇ ਦੇ ਦੁਆਰਾ ਇਨ ਦਾ ਫਾਰਮਰ ਈਅਰ। ਫਾਰਮਰ ਦੇ ਅੱਗੇ ਦ ਜ਼ਰੂਰੀ ਹੈ ਜੀ, ਪਊਗਾ ਹੀ ਪਊਗਾ। ਫਾਰਮਰ ਈਅਰ ਦੇ ਵਿੱਚ ਕਹਿੰਦੇ ਇਟ ਫੋਲੋਡ ਅ ਡਾਊਨਵਰਡ ਟ੍ਰੈਂਡ, ਤੇ ਨੇ ਇੱਕ ਡਾਊਨਵਰਡ ਟ੍ਰੈਂਡ ਫੋਲੋ ਕੀਤਾ ਐਂਡ ਰਿਕਾਰਡਡ ਐਟ 150 ਮਿਲੀਅਨ ਟਨਸ ਇਨ ਦਾ 1990। ਤੇ ਕਹਿੰਦੇ ਫੋਲੋਡ ਕੀ ਕੀਤਾ? ਇੱਕ ਡਾਊਨਫਾਲ ਟ੍ਰੈਂਡ। ਡਾਊਨਫਾਲ ਟ੍ਰੈਂਡ ਕਿਹੜਾ ਹੁੰਦਾ? ਡਿਕਰੀਜ਼ ਵਾਲਾ ਟ੍ਰੈਂਡ। ਐਂਡ ਰਿਕਾਰਡਡ ਐਜ਼ 150 ਮਿਲੀਅਨ ਟਨਸ ਇਨ ਦਾ 1990। ਤੇ ਕਿੱਥੇ ਰਿਕਾਰਡ ਕੀਤਾ ਗਿਆ? 150 ਤੇ ਕਿਹੜੇ ਈਅਰ ਦੇ ਵਿੱਚ? 1990 ਦੇ ਵਿੱਚ। ਠੀਕ ਹੈ मैम फार्मर Ma'am, ईयर ਜਿਵੇਂ केड़ा हुंदा है? ਮੈਮ ਕਹਿੰਦੇ ਹਾਂਜੀ। ਹੁੰਦੇ ਆ ਵੀ मैम फार्मर ईयर केड़ा हुंदा है? ਫਾਰਮਰ ਈਅਰ ਬੱਚੇ ਪਹਿਲਾ ਈਅਰ, ਜਿਹੜਾ ਪਹਿਲਾਂ ਸਭ ਤੋਂ ਪਹਿਲਾ ਈਅਰ ਹੁੰਦਾ ਉਹਨੂੰ ਫਾਰਮਰ ਈਅਰ, ਜਿਹੜਾ ਲਾਸਟ ਵਾਲਾ previous ਹੁੰਦਾ ਉਹਨੂੰ year ਲੇਟਰ ਨਾਲ letter यस ਜਾਂ मैम। ਇਨੀਸ਼ੀਅਲ ਈਅਰ ਵੀ ਕਹਿ ਸਕਦੇ ਹੋ। previous year ਮੈਮ। ਪ੍ਰੀਵੀਅਸ ਨਾ ਕਹੋ, ਨਹੀਂ ਜੀ, ਫਾਰਮਰ ਹੀ ਕਹਾਂਗੇ। ਓਕੇ ਫਾਰਮਰ ਜਾਂ ਇਨੀਸ਼ੀਅਲ। ਮੈਮ, ਜਿਵੇਂ ਹੁਣ ਅੱਗੇ ਇਹ ਦੇਖ, ਇਨਕਰੀਜ਼ ਹੁੰਦਾ ਟ੍ਰੈਂਡ ਹੀ, ਆਪਾਂ ਇਹਦੇ ਚ ਕਹਿੰਦੇ ਆ ਰੀਚ ਡੈਟ ਹਨਾ, ਅਪਰੋਚ ਡੈਟ। ਹਾਂਜੀ, ਤੇ ਮੈਮ ਜਦੋਂ ਇਹ ਮਤਲਬ ਹੁਣ ਡਿਕਰੀਜ਼ ਹੁੰਦਾ ਉਦੋਂ ਮਤਲਬ ਡਿਕਰੀਜ਼ ਹੋ ਰਿਹਾ, ਰਿਕਾਰਡਡ। ਰਿਕਾਰਡਡ ਐਜ਼ ਵਿਟਨਸ ਡੈਡ। ਓਕੇ ਮੈਮ। ਠੀਕ ਹੈ, ਨੋਟਿਸਡ। ਮੂਵਿੰਗ ਫਰਦਰ ਕਹਿੰਦੇ ਜਿਹੜੀ ਫੋਰੈਸਟ ਇੰਡਸਟਰੀ ਐਕਸਪੀਰੀਅੰਸ ਅ ਡਿਕਰੀਜ਼ ਇਨ ਦ ਪ੍ਰੋਡਕਸ਼ਨ ਆਫ ਸਵਾਨਵੁੱਡ ਸਟੈਂਡਿੰਗ ਐਟ ਅਪਰੋਕਸੀਮੇਟਲੀ 150 ਮਿਲੀਅਨ ਟਨਸ ਇਨ ਦਾ 2000। ਹੁਣ ਆਪਣੇ ਇੱਕ ਈਅਰ ਰਹਿ ਗਿਆ ਸੀ ਨਾ ਸਵਾਨਵੁੱਡ ਦਾ, ਉਹਨੂੰ ਆਪਾਂ ਕੀ ਲਿਖਤਾ ਵੀ ਜਿਹੜੀ ਮੂਵਿੰਗ ਫਰਦਰ ਜਿਹੜੀ ਫੋਰੈਸਟ ਇੰਡਸਟਰੀ ਨੇ ਉਹਨੇ ਫਿਰ ਇੱਕ ਡਿਕਰੀਜ਼ ਫੋਲੋ ਕਰਿਆ ਸੀ ਕਿਹਦੇ ਵਿੱਚ? ਸਵਾਨਵੁੱਡ ਦੇ ਵਿੱਚ, ਜਿੱਥੇ ਉਹ ਕਿੰਨੇ ਤੇ ਨੋਟਿਸ ਕਰਿਆ ਗਿਆ ਸੀ? 125 ਮਿਲੀਅਨ ਦੇ ਉੱਤੇ 2000 ਦੇ ਵਿੱਚ। ਅਪਰੋਕਸੀਮੇਟਲੀ ਕਿਉਂ ਲਾਇਆ? ਕਿਉਂਕਿ ਆਪਾਂ ਨੂੰ ਪ੍ਰੋਪਰ ਨਹੀਂ ਪਤਾ ਵੀ 125 ਤੇ ਹੀ ਹੈ ਨਾ। ਠੀਕ ਹੈ ਬੱਚੇ। Yes, ma'am. यस मैम। ਦੈਨ ਅਗਲਾ ਹੈਗਾ ਦ ਅਮਾਉਂਟ ਆਫ ਪੇਪਰ ਐਂਡ ਪੈਕੇਜਿੰਗ। ਤੇ ਕਹਿੰਦੇ ਜਿਹੜੀ ਪੇਪਰ ਐਂਡ ਪੈਕੇਜਿੰਗ ਦੀ ਅਮਾਉਂਟ ਸੀਗੀ ਉਹ ਮਟੀਰੀਅਲ ਦੀ, ਹੁਣ ਪੇਪਰ ਐਂਡ ਕੀ ਸੀਗੀ? ਕਹਿੰਦੇ that has made in different years, ਜਿਹੜੀ ਅਲੱਗ-ਅਲੱਗ ਈਅਰਸ ਦੇ ਵਿੱਚ ਸੀਗੀ। ਰੇਂਜ ਫਰੋਮ, ਸ਼ੁਰੂ ਕਿੱਥੋਂ ਹੋਈ ਸੀ? 230 ਤੋਂ ਲੈ ਕੇ 2030, ਇੱਥੇ ਉਹ ਲਿਖ ਲਓ ਮਿਲੀਅਨ ਟਨਸ। ਠੀਕ ਹੈ, 2000 ਮਿਲੀਅਨ ਟਨਸ ਇਨ ਕਦੋਂ ਸੀਗੀ? 1980 ਦੇ ਵਿੱਚ। ਤੇ ਇੱਥੇ ਨਾ ਵੀ ਲਿਖਾਂਗੇ ਤਾਂ ਵੀ ਸਰਜੂ। ਫਿਰ ਕਿੱਥੇ ਤੇ ਬਾਗੀ ਸੀ? 250 ਤੇ ਬਾਗੀ ਸੀ ਕਿਹੜੇ ਈਅਰ ਦੇ ਵਿੱਚ? 1990 ਦੇ ਵਿੱਚ। ਇਟ ਟੱਚਡ ਇਟਸ ਪੀਕ ਪੁਆਇੰਟ, ਈਡੀ ਲੱਗੂਗਾ ਕਿ ਉਹਨੇ ਆਪਣਾ ਪੀਕ ਪੁਆਇੰਟ ਟੱਚ ਕਰ ਲਿਆ ਸੀ। ਕਦੋਂ ਕਰ ਲਿਆ ਸੀਗਾ? ਲੇਟਰ ਈਅਰ ਦੇ ਵਿੱਚ। ਕਿੰਨੇ ਤੇ? 350 ਮਿਲੀਅਨ ਟਨਸ ਦੇ ਉੱਤੇ। ਠੀਕ ਹੈ, ਤਾਂ ਕੀ ਦੱਸਿਆ ਕਿ ਜਿਹੜਾ ਪੇਪਰ ਤੇ ਪੈਕੇਜਿੰਗ ਦਾ ਮਟੀਰੀਅਲ ਸੀਗਾ ਉਹ ਯੂਕੇ ਦੇ ਵਿੱਚ ਕੀ ਸੀਗਾ? ਰੇਂਜ ਫਰੋਮ ਕਿੰਨੇ ਤੋਂ ਸ਼ੁਰੂ ਹੋਇਆ ਸੀ? ਕਿਹੜੇ ਈਅਰ ਦੇ ਵਿੱਚ? ਅਗਲੇ ਈਅਰ ਦੇ ਵਿੱਚ ਕਿੰਨਾ ਸੀ? ਸੇਮ ਈਅਰ। ਐਂਡ ਫਿਰ ਉਹਨੇ ਆਪਣਾ ਪੀਕ ਪੁਆਇੰਟ ਟੱਚ ਕਰ ਰਿਹਾ ਸੀ ਕਦੋਂ? ਲੇਟਰ ਈਅਰ ਦੇ ਵਿੱਚ। ਠੀਕ ਹੈ ਜੀ, ਹਾਂਜੀ।
ਮੈਮ ਹੁਣ ਜਿਵੇਂ ਉਰੇ ਮਿਲੀਅਨਸ ਆ, ਮਿਲੀਅਨਸ ਦੀ ਜਗ੍ਹਾ ਮੈਮ ਜੇ ਪਰਸੈਂਟੇਜ ਹੁੰਦਾ ਆਪਾਂ ਉਹਨੂੰ ਪ੍ਰਪੋਰਸ਼ਨ ਲਿਖ ਸਕਦੇ ਸੀਗੇ ਤੇ ਹਾਂਜੀ ਹੋਰ ਲਿਖ ਪਰਸੈਂਟੇਜ, ਸਕਦੇ। ਪ੍ਰਪੋਰਸ਼ਨ, percentile ਪਰਸੈਂਟਾਈਲ। ਓਕੇ ਠੀਕ ਹੈ ਮੈਮ। ਮੇਨਲੀ ਤਿੰਨ, ਇੱਕ ਰੇਸ਼ੋ ਵਰਡ ਨਹੀਂ ਯੂਜ਼ ਕਰਨਾ, ਰੇਸ਼ੋ ਕਰਦੇ ਹੁੰਦੇ ਰੇਸ਼ੋ ਨਹੀਂ ਕਰਨਾ ਯੂਜ਼ ਮੈਮ ਫਿਗਰ ਕਹਿ ਸਕਦੇ ਆ। ਨਾ। ਮੈਮ ਰੇਸ਼ੋ ਪ੍ਰੋਡਕਸ਼ਨ ਨਹੀਂ ਦੱਸਿਓ, ਹਾਂਜੀ ਪ੍ਰੋਡਕਸ਼ਨ ਨੂੰ ਆਪਾਂ ਪ੍ਰੋਡਿਊਸ ਕੀ ਕੀਤਾ ਗਿਆ ਸੀ, ਪ੍ਰੋਡਿਊਸ ਕੀਤਾ ਗਿਆ ਸੀ, ਮੈਨੂਫੈਕਚਰ ਕੀਤਾ ਗਿਆ ਸੀ। ਯੈਸ ਮੈਮ। ਠੀਕ ਹੈ ਪ੍ਰੋਡਿਊਸ, ਪ੍ਰੋਡਕਸ਼ਨ, ਮੈਨੂਫੈਕਚਰਡ, ਤਿੰਨ ਚਾਰ ਬਹੁਤ ਨੇ। ਕੰਸਟਰਕਟਿਡ ਵਰਡ ਕਿੱਥੇ ਇਹ ਜੀ ਯੂਜ਼ ਹੁਣ ਕੰਸਟਰਕਟ ਕਰਨਾ ਕਿਸੇ ਚੀਜ਼ ਨੂੰ ਬਣਾਉਣਾ, ਜਿਵੇਂ ਘਰ ਕੰਸਟਰਕਟ ਹੋ ਰਿਹਾ, ਕੋਈ ਪਾਰਕ ਬਿਲਡਿੰਗ। ਬਣ ਰਿਹਾ, ਜਿਹੜੀ ਚੀਜ਼ ਕੋਈ ਬਣ ਰਹੀ ਆ, ਕੋਈ ਥਿੰਗ ਮਤਲਬ ਕੋਈ ਇੱਕ ਦੁਕਾਨ, ਕੋਈ ਜਿਵੇਂ ਆਪਾਂ ਮੇਨਲੀ ਇਹਨੂੰ ਕਿਸੇ ਬਿਲਡਿੰਗ ਵਾਸਤੇ ਹੀ ਕਹਿੰਦੇ ਹੁੰਦੇ ਆ ਜਾਂ ਏਰੀਏ ਵਾਸਤੇ। ਠੀਕ ਹੈ ਜੀ ਹੁਣ ਟਾਸਕ 1 ਦੇ ਵਿੱਚ ਬੱਚੇ ਕਿਸੇ ਨੂੰ ਕੋਈ ਡਾਊਟ ਰਿਹਾ ਹੋਵੇ ਨੋ ਮੈਮ। ਮੈਮ। ਨੋ ਮੈਮ। ਸੋ ਸਕਰੀਨਸ਼ਾਟ ਲੈ ਲਓ। ਡਨ। ਹਾਂਜੀ ਹਾਂਜੀ ਵਿੱਚ ਬੋਲੋ। ਮੈਮ ਕਈ ਵਾਰ ਮੈਮ ਜਿਵੇਂ ਹੁਣ ਲਾਈਨ ਗ੍ਰਾਫ ਦੇ ਨਾਲ ਪਾਈ ਚਾਰਟ ਵੀ ਆ ਜਾਂਦਾ ਜਿਵੇਂ ਹਨਾ ਐਗਜ਼ਾਮ ਦੇ ਹਾਂਜੀ ਵਿੱਚ, ਹਾਂਜੀ ਤੇ ਮੈਮ ਉਹ ਫਿਰ BP1 ਇੱਕ ਮੈਮ ਲਾਈਨ ਗ੍ਰਾਫ ਦਾ ਕਰਨਾ ਹੁੰਦਾ ਤੇ ਇੱਕ BP2। ਪਾਈ ਦਾ ਹਾਂਜੀ। ਓਕੇ ਮੈਮ। ਰੈਡਮੀ ਮੈਮ ਉਹਨਾਂ 9 ਦੀ ਇਹ ਕੀ ਇੰਟਰੋ ਪੁੱਛ ਸੇਮ ਰਹੇ ਹੋ? ਲਿਖੀ ਦੀ ਆ, ਇੱਕ ਹੀ ਮਤਲਬ। ਇੰਟਰੋ ਜੀ ਆਰਡਰਲੀ ਪਾ ਕੇ ਲਿਖਦੇ ਹੁੰਦੇ ਆ ਬੱਚੇ, ਯੈਸ ਮੈਮ। ਵੀ ਆਰਡਰਲੀ ਪਾ ਕੇ। ਬੱਚੇ ਤੁਹਾਨੂੰ ਮਿਲਿਆ ਨਹੀਂ ਹਲੇ ਤੱਕ, ਚੈੱਕ ਹੋ ਕੇ ਤੁਹਾਡਾ ਨਾਮ ਕੀ ਹੈ? ਮਿਲ ਜੂਗਾ ਬੱਚੇ, ਅਮਨਦੀਪ ਥੋੜੇ ਕੁ ਟਾਈਮ ਤੱਕ ਸਾਰਿਆਂ ਨੂੰ ਹੀ ਮਿਲ ਜਾਣਗੇ ਜਿਨ੍ਹਾਂ ਨੂੰ ਨਹੀਂ ਮਿਲੇ ਹਲੇ ਤੱਕ। ਕਿਹਦੀ ਗੱਲ, ਕਾਹਦੀ ਗੱਲ ਕਰ ਰਹੇ ਹੋ ਮੈਮ? ਇੱਕ ਤਾਂ ਕੋਮਲ ਬੱਚੇ ਤੁਸੀਂ ਕੰਟੀਨਿਊਸ ਚ ਸੈਂਟੈਂਸ ਬਣਾਏ ਹੋਏ ਸੀ, ਤੁਹਾਡੀ ਇਹ ਗਲਤੀ ਹੈ। ਓਕੇ ਮੈਮ। ਇੱਕ ਬੱਚੇ ਹੂ ਇੰਪਲੋਇਡ ਹੁੰਦਾ, ਨਾ ਕਿ ਹੂ ਇੰਪਲੋਇਮੈਂਟ। ਇੰਪਲੋਇਮੈਂਟ ਹੁੰਦਾ ਕਿੱਤਾ, ਇੰਪਲੋਇਡ ਮਤਲਬ ਜਿਹੜਾ ਬੰਦਾ ਕੰਮ ਕਰ ਰਿਹਾ। ਠੀਕ ਹੈ ਇਹੋ ਜਿਹੀਆਂ ਗਲਤੀਆਂ ਸੀਗੀਆਂ ਜਿਨ੍ਹਾਂ ਨੂੰ ਤੁਸੀਂ ਪ੍ਰੂਫ ਰੀਡ ਕਰਕੇ ਘਟਾ ਸਕਦੇ ਹੋ ਜੀ। ਪ੍ਰੂਫ ਰੀਡ ਕਰਿਆ ਕਰੋ, ਲਿਖ ਕੇ ਉਹਨੂੰ ਦੁਬਾਰਾ ਪੜ੍ਹੋ ਵੀ ਮੈਂ ਕੀ ਸਹੀ ਲਿਖ ਰਹੀ ਹਾਂ। ਮੈਮ ਇੱਕ ਟਾਸਕ 2 ਸੀਗਾ ਪਿੱਛੇ ਜੇ ਮੇਰਾ ਚੈੱਕ ਹੋਇਆ, ਕੱਲ ਹਾਂਜੀ ਦੀ ਗੱਲ ਆ ਮੈਮ ਉਹ ਵਾਲਾ ਦੇਖਣਾ ਸੀਗਾ ਮਾੜਾ ਜਿਹਾ, ਜਿਹਦੇ ਪਰ ਮੇਰਾ ਨੇਮ ਲਿਖਿਆ ਹੋਇਆ। ਬਾਕੀ ਬੱਚੇ ਹੁਣ ਤੁਹਾਨੂੰ 15 ਮਿੰਟ ਦੀ ਬ੍ਰੇਕ ਆ, ਠੀਕ ਆ, ਫਿਰ ਆਪਾਂ ਰੀਡਿੰਗ ਕਰਾਂਗੇ 12:30 ਤੱਕ। ਹਾਂਜੀ ਮੈਮ ਕੁਝ ਨਾ ਸਿਨੋਨੀਅਮ ਨੇ ਇਨਕਰੀਜ਼ ਐਂਡ ਡਿਕਰੀਜ਼ ਦੇ, ਉਹ ਹਾਂਜੀ ਯੂਜ਼ ਕਰ ਸਕਦੀ ਹੈ ਮੈਮ ਫੋਟੋ ਸੈਂਡ ਕਰ ਦਾਂ ਮੈਮ ਦੇ ਨੰਬਰ ਤੇ? ਬੱਚੇ ਦੇਖੋ ਯੂਜ਼ ਉਹ ਕਰੋਗੇ ਜਿਵੇਂ ਫਾਰਮਲ। ਹੁਣ ਇਨਕਰੀਜ਼ ਇੱਕ ਟਾਸਕ ਦੇ ਵਿੱਚ ਕਿੰਨੇ ਕੁ ਵਾਰੀ ਲਿਖਿਆ ਜੋ, ਉਹਨੂੰ ਇਨਕਰੀਜ਼ ਲਿਖ ਦੋ, ਇਨਕਲਾਈਨ ਲਿਖ ਦੋ। ਮੈਮ ਕੋਈ ਜਿੱਦਾਂ ਇਹੋ ਇੱਥੇ ਲਿਖਿਆ ਹੋਇਆ ਅਪਲਿਫਟ। ਨਾ ਨਹੀਂ ਤੁਸੀਂ ਬੋਲ ਹੀ ਦਿਓ, ਮੈਂ ਤੁਹਾਨੂੰ ਦੱਸ ਰਾਈਜ਼। ਰਾਈਜ਼ ਹੋ ਸਕਦਾ, ਗਰੋ ਹੋ ਸਕਦਾ। ਹੁਣ 5 ਯਾਦ ਕਰ ਲਓ, ਇਨਕਰੀਜ਼, ਇਨਕਲਾਈਨ, ਗਰੋ, ਰਾਈਜ਼, ਇੱਕ ਹੁੰਦਾ ਅਪਵਰਡ ਟ੍ਰੈਂਡ। ਬਸ 5 ਹੋ ਗਏ, ਬਹੁਤ ਨੇ। ਓਕੇ ਕੁਲਵਿੰਦਰ ਕੋਈ ਗੱਲ ਨਹੀਂ ਬੱਚੇ, ਭੇਜ ਦੋ। ਠੀਕ ਹੈ ਜੀ, ਸੋ ਇੰਜੋਏ ਯੂਅਰ ਬ੍ਰੇਕ। ਉਸ ਤੋਂ ਬਾਅਦ ਆਪਾਂ ਕਰਾਂਗੇ ਜੀ ਤੁਹਾਡੀ ਰੀਡਿੰਗ।
ਸੋ 12:30 ਤੱਕ ਸਾਰੇ ਜੁਆਇਨ ਹੋ ਜਾਓ। ਮੈਮ ਅੱਜ ਨਵੀਂ PDF ਆਊਗੀ, ਉਹਦੇ ਤਾਂ ਮੈਮ ਲਾਸਟ ਹਾਂਜੀ ਟੈਸਟ ਹੀ ਮਿਲ ਹੋ ਜੂਗੀ ਗਿਆ। ਮਿਲ ਜੂਗੀ, ਹਾਂਜੀ ਹਾਂਜੀ, ਓਕੇ ਜੀ।
सो बच्चे करिए क्लास स्टार्ट। हेलो ਹਾਂਜੀ Yes, ਮੈਮ ma'am. ओके कल थर्ड पैसेज दिता होया सी बच्चे रीडिंग दा ਯੈਸ नेचुरल ਮੈਮ पेस्ट वाले दा ते आंसर चेक करो। फर्स्ट आंसर की है? फर्स्ट आंसर फॉल्स, वेरी गुड। सेकंड की है? ਫਾਲਸ फॉल्स, वेरी गुड। थर्ड ਮੈਮ ट्रू, वेरी गुड। फोर्थ Not Not given. given. not given, very good। फिफ्थ ਮੈਮ False. false, very good। and sixth ਮੈਮ ਨਾਟ ਗਿਵਨ not given, very good। and last ਮੈਮ ਫਾਲ नहीं True. true, very good। okay then 35 आंसर की है? History of ਹਿਸਟਰੀ childhood. ਆਫ ਚਾਈਲਡ history of childhood। 36 ਮਿਨੀ ਟੂਰ ਅਡਲਟ हाँ जी miniature adults। 37 Industrialization. very good industrialization। 38 ਦ Factory. ਫੈਕਟਰੀ the factory act, very good। 39 Play and education. play and education। 40 Classroom. Ma'am. classroom, very good। ठीक है जी सो अपना अपना ਸਕੋਰ ਭੇਜ ਦਿਓ। ਵੈਸੇ ਤਾਂ ਬਹੁਤ ਸੋਹਣੇ ਅਟੈਂਪਟ ਕਰੇ ਹੋਏ ਨੇ, ਜਿਸ ਹਿਸਾਬ ਨਾਲ ਆਨਸਰ ਦੱਸੀ ਜਾਂਦੇ ਸੀ ਵਧੀਆ ਹੀ ਹੋਣਗੇ। ਰੁਪਿੰਦਰ 13 ਵੈਰੀ ਗੁੱਡ। ਓਕੇ ਗੁੱਡ ਗੁੱਡ ਵੈਰੀ ਗੁੱਡ। ਵੈਰੀ ਗੁੱਡ ਮਲਿਕਾ, ਰਾਜਵਿੰਦਰ, ਰੈਡਮੀ, ਜਸਪ੍ਰੀਤ ਕੌਰ, ਗੁਲਵਿੰਦਰ, ਨਵਜੋਤ, ਗਗਨ, ਜਸਪ੍ਰੀਤ ਵੈਰੀ ਗੁੱਡ। ਬਹੁਤ ਸੋਹਣਾ ਸਕੋਰ ਹੈ ਜੀ। ਸੋ ਦੈਨ 28 to 34 ਡਾਊਟ ਦੇ ਦਿਓ। ਮੈਮ 34 ਦੱਸਿਓ ਮੈਮ 28 ਦੱਸਿਓ 28 ਦੇਖਦੇ ਆ ਪਹਿਲਾਂ। ਕਹਿੰਦੇ ਐਰੀਜ਼ ਪੁਆਇੰਟ ਆਊਟ ਕੀਤਾ ਸੀ ਉਹਨੇ, ਕਹਿੰਦਾ ਵੀ ਜਿਹੜੇ ਚਿਲਡਰਨ ਡਿਡ ਡਿਫਰੈਂਟ ਟਾਈਪ ਆਫ ਵਰਕ ਐਜ਼ ਅਡਲਟ ਡਿਊਰਿੰਗ ਦਾ ਮਿਡ ਏਜ, ਉਹ ਤਾਂ ਕਹੀ ਜਾਂਦੇ ਨੇ ਡਿਫਰੈਂਟ ਕਰਦੇ ਨੇ। ਆਨਸਰ ਤੇ ਕੀ ਲਿਖਿਆ ਹੋਇਆ ਸੀ ਆਪਾਂ ਨੂੰ? ਸੇਮ ਕਰਦੇ ਨੇ। ਕਿੱਥੇ ਲਿਖੇ ਹੋਏ ਸੀ? ਏ ਪੈਰਾਗ੍ਰਾਫ ਮੈਮ ਥਰਡ ਲਾਈਨ ਸੈਕਿੰਡ ਲਾਈਨ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਸੀ ਵੀ ਉਹ ਕੀ ਕਰਦੇ ਨੇ? ਸਾਰੇ ਸੇਮ ਟਾਈਪ ਆਫ ਵਰਕ ਕਰਦੇ ਨੇ, ਬਟ ਉਹ ਕਹਿੰਦੇ ਨੇ ਕੀ ਕਹਿੰਦੇ ਨੇ? ਡਿਫਰੈਂਟ ਕਾਈਂਡ ਆਫ ਵਰਕ ਕਰਦੇ ਨੇ। ਉਹਨਾਂ ਨੇ ਲਿਖਿਆ ਨਾ ਸਿਮਿਲਰ ਲੈਜ਼ਰ ਐਕਟੀਵਿਟੀਜ਼ ਐਂਡ ਆਫਨ ਦਾ ਸੇਮ ਟਾਈਪ ਆਫ ਵਰਕ। ਉਹ ਕਹਿੰਦੇ ਡਿਫਰੈਂਟ। ਫਿਰ ਹੁਣ ਸੇਮ ਤੇ ਡਿਫਰੈਂਟ ਕੀ ਹੋ ਗਈ? ਗੱਲ ਉਲਟ ਹੋ ਗਈ। ਆਨਸਰ ਕੀ ਬਣੂ ਫਿਰ? ਫਾਲਸ ਮੈਮ false। 29 doubt ਕਹਿੰਦੇ during the middle age going to work necessarily
mean the children were unloved। ਕਹਿੰਦੇ ਜਦੋਂ ਮਤਲਬ ਮਿਡ ਏਜ ਦੇ ਵਿੱਚ ਜਦੋਂ ਉਹ ਕੰਮ ਤੇ ਜਾਂਦੇ ਨੇ, ਕਹਿੰਦੇ ਇਹਦਾ ਮਤਲਬ ਇਹ ਹੈ ਵੀ ਬੱਚਿਆਂ ਨੂੰ ਅਨਲਵਡ ਨੇ, ਮਤਲਬ ਉਹਨਾਂ ਨੂੰ ਪਿਆਰ ਨਹੀਂ ਕੀਤਾ ਜਾਂਦਾ। ਆਂਸਰ ਹੈਗਾ ਫਾਲਸ। ਕਿੱਥੇ ਗੱਲ ਆ 29 ਦੀ? ਉੱਥੇ ਉਹਨਾਂ ਨੇ ਇਹ ਪੈਰਾਗ੍ਰਾਫ ਸੇਮ ਲਾਈਨਾਂ ਜਿੱਥੇ ਉਹਨੇ ਲਿਖਿਆ ਨਾ ਐਰੀਜ਼ ਹਾਊਐਵਰ ਪੁਆਇੰਟ ਆਊਟ ਦੈਟ this is not to suggest that children are neglect forsake or desperate। ਮਤਲਬ ਕਹਿੰਦਾ ਜੇ ਬੰਦੇ ਕੰਮ ਤੇ ਜਾ ਰਹੇ ਨੇ ਇਹਦਾ ਮਤਲਬ ਇਹ ਨਹੀਂ ਵੀ ਉਹਨੂੰ ਨਿਗਲੈਕਟ ਕਰ ਰਹੇ ਆ, ਇਗਨੋਰ ਕਰ ਰਹੇ ਆ, ਅਨਲਵਡ ਕਰ ਰਹੇ ਆ। ਉਹ ਤਾਂ ਉਹ ਚੀਜ਼ ਨੂੰ ਡਿਸਐਗਰੀ ਕਰੀ ਜਾਂਦਾ। ਫਿਰ ਆਂਸਰ ਕੀ ਬਣਿਆ? ਫਾਲਸ। ਠੀਕ ਹੈ ਮੈਮ। 30 ਡਾਊਟਸ। 34 ਸੀ ਹਨਾ ਇਸ ਤੋਂ ਬਾਅਦ? 34 ਸੀਗਾ nowadays children's need very much differentialized and categorized based on how old they are। ਕਹਿੰਦੇ nowadays ਬੱਚਿਆਂ ਨੂੰ ਲੋੜ ਹੈ ਵੀ ਉਹਨਾਂ ਨੂੰ ਅਲੱਗ-ਅਲੱਗ ਕਰਨਾ ਤੇ ਕੈਟਾਗਰੀ ਕਿਹਦੇ ਬੇਸ ਤੇ ਕਰਿਆ ਜਾਵੇ, ਉਹ ਕਿੰਨੇ ਸਾਲਾਂ ਦੇ ਨੇ, how old they are, ਵੀ ਉਹਨਾਂ ਦੀ ਏਜ ਕੀ ਹੈ। ਆਂਸਰ ਇਜ਼ ਕਰੈਕਟ ਜੀ। ਪੈਰਾਗ੍ਰਾਫ ਪਹਿਲੀਆਂ ਲਾਈਨਾਂ ਦੇਖੋ, industrialization, urbanization and mass schooling also set new challenges for those responsible for protecting children's welfare and promoting their learning। Increasing children were being threatened as a group with distinct needs। ਮਤਲਬ ਹੁਣ groups ਮਤਲਬ ਉਹਨਾਂ ਨੂੰ categorize ਕਰਨਾ, were organized into groups according to their ਕੀ ਲਿਖਿਆ ਹੋਇਆ ਏਜ ਦੇ ਅਕੋਰਡਿੰਗ ਤੇ। ਉਹ ਕਹਿੰਦੇ ਹਾਊ 올ਡ ਦੇ ਆਰ, ਤਾਂ ਮਤਲਬ ਸੇਮ ਗੱਲ ਆ, ਕੋਈ ਉਲਟ ਗੱਲ ਨਹੀਂ ਨਾ ਹੋਈ। ਫਿਰ ਆਂਸਰ ਕੀ ਬਣਿਆ? ਟਰੂ। ਦੈਨ ਡਾਇਰੈਕਟ ਕੁਐਸਚਨ ਨੇ 35 to 40, ਉਹਨਾਂ ਦੇ ਵਿੱਚ ਕੋਈ ਡਾਊਟ? 36 ਕਹਿੰਦੇ ਕੀ ਇਮੇਜ ਹੈ, ਵਟ ਇਮੇਜ ਫॉर ਚਿਲड्रन did Aries believe like in the western Europe। ਕੀ ਇਮੇਜ ਸੀਗੀ ਉਹਨਾਂ ਦੀ? ਆਂਸਰ ਦੇਖਦੇ ਹਾਂ ਜੀ 36। ਪੈਰਾਗ੍ਰਾਫ A, 4th ਲਾਈਨ, children were regarded as, ਉਹਨਾਂ ਨੂੰ ਕਿਵੇਂ ਦੇਖਿਆ ਜਾਂਦਾ ਸੀ, ਮਤਲਬ ਉਹਨਾਂ ਦੀ ਇਮੇਜ ਕੀ ਬਣੀ ਹੋਈ ਸੀ। ਫਿਰ ਦੱਸਿਓ ਗਗਨ ਕੀ ਸੀ? regarded as, age as, ਮਤਲਬ ਕੀ ਹੋ ਗਿਆ? ਮਿਨੀਏਚਰ ਚ ਅਡਲਟ। ਫਿਰ ਆਪਣਾ ਆਂਸਰ ਕੀ ਬਣਨਾ ਸੀ? ਠੀਕ ਹੈ। ਦੈਨ ਹੋਰ ਕੋਈ ਡਾਊਟ ਬੱਚੇ? ਮੈਮ ਸਕਰੀਨ ਸ਼ੋ ਹੋ ਰਹੀ। ਹੋਰ ਕੋਈ ਡਾਊਟ ਜੀ? ਮੈਮ 37। 39 ਜੀ। 37 and 39 okay। थर्टी सैवन क्वेश्चन ਕੀ ਕਹਿੰਦਾ ਸੀ? ਕਹਿੰਦੇ ਕਿਹੜਾ ਹਿਸਟੋਰੀਕਲ ਇਵੈਂਟ ਹੋਇਆ ਸੀ ਜਨਰੇਟ ਜਿਹਨੇ ਲੋੜ ਮਹਿਸੂਸ ਕਰਦੀ ਸੀ ਕਿਹਦੀ? ਗ੍ਰੇਟ ਅਮਾਉਂਟ ਆਫ ਚਿਲਡਰਨ ਲੇਬਰ ਦੀ। ਕਦੋਂ? 1800 ਤੇ 19 ਦੋਨੇ ਸੈਂਚੁਰੀਜ਼ ਦੇ ਵਿੱਚ। ਤਾਂ ਕਿਹੜਾ ਇਵੈਂਟ ਸੀਗਾ? ਪੈਰਾਗ੍ਰਾਫ ਤੁਹਾਨੂੰ ਦਿੱਤਾ ਹੋਇਆ ਸੀ, ਪਹਿਲੀ ਲਾਈਨ, with the industrialization in the 18th and 19th century new demand for children was created। ਫਿਰ ਕਿਹਨੇ ਡਿਮਾਂਡ ਕ੍ਰੀਏਟ ਕੀਤੀ ਸੀ? ਜਮਾ ਸੇਮ ਲਿਖਿਆ ਬਹੁ, ਕਹਿੰਦੇ ਵੀ ਕਿਹੜੀ ਚੀਜ਼ ਨੇ ਉਹਨਾਂ ਦੀ ਡਿਮਾਂਡ ਵਧਾਤੀ ਸੀ, ਕਿਹਨੇ ਵਧਾਈ ਸੀ? ਫਿਰ ਵਿਦ ਕਿਹਦੇ ਨਾਲ ਹੋਇਆ ਸੀ? ਇੰਡਸਟਰੀਅਲਾਈਜੇਸ਼ਨ ਨਾਲ। ਐਂਡ 39 ਸਮਝ ਲੈਣੇ ਆ। 39 ਕੁਐਸਚਨ ਸੀਗਾ, ਕਹਿੰਦੇ what activities were more and more frequent, more and more regarded as being preferable for almost all children time in the 19th century। ਕਿਹੜੀਆਂ ਐਕਟੀਵਿਟੀਜ਼ ਉਹਨਾਂ ਲਈ ਬਹੁਤ ਜ਼ਿਆਦਾ ਰਿਗਾਰਡ ਕੀਤੀਆਂ ਜਾਂਦੀਆਂ ਸੀ, ਮੰਨੀਆਂ ਜਾਂਦੀਆਂ ਸੀ 19th century ਦੇ ਲਈ almost all children, ਮਤਲਬ almost ਸਾਰੇ ਬੱਚਿਆਂ ਲਈ। ਆਂਸਰ ਹੈ play and education, ਜਿਹੜਾ ਆਪਾਂ ਨੂੰ ਮਿਲੂਗਾ ਪੈਰਾਗ੍ਰਾਫ D। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਜੀ? ਕਹਿੰਦੇ ਚਾਈਲਡਹੁੱਡ ਵਾਜ਼, ਕਹਿੰਦੇ increasing seem to time for play and education for all children। ਸਾਰੇ ਬੱਚਿਆਂ ਲਈ ਕੀ ਚੀਜ਼ ਕਿਹਾ ਸੀ ਉਹਨਾਂ ਨੇ ਵੀ ਕਿਹੜੀ ਐਕਟੀਵਿਟੀ ਕਰਨੀ ਚਾਹੀਦੀ ਹੈ ਉਹਨਾਂ ਨੂੰ? play and education, ਖੇਡਣਾ ਵੀ ਚਾਹੀਦਾ ਤੇ ਐਜੂਕੇਸ਼ਨ ਵੀ। ਠੀਕ ਹੈ, ਕਲੀਅਰ ਬੱਚੇ ਸਾਰਿਆਂ ਨੂੰ? ਹੁਣ ਜਿਹੜਾ ਥਰਡ ਪੈਸੇਜ ਦਿੱਤਾ ਸੀ ਰੀਡਿੰਗ ਦਾ,
मैम Yes, यस ma'am. मैम ਕਿਸੇ ਨੂੰ ਕੋਈ ਡਾਊਟ? मैम 38 No, ma'am. 38 38 ਕਹਿੰਦੇ ਸੀ, ਕਹਿੰਦੇ ਵਟ ਲੀਗਲ ਫਾਰਮੈਟ, ਕਹਿੰਦੇ ਕਿਹੜਾ ਲੀਗਲ ਫਾਰਮੈਟ ਸੀਗਾ ਜਿਹਨੇ ਕੀ ਕਰਤਾ ਸੀ, ਪ੍ਰੋਟੈਕਟ ਕਰਦਾ ਸੀ ਬੱਚਿਆਂ ਨੂੰ, ਕਿਹੜੀ ਸੈਂਚਰੀ ਦੇ ਵਿੱਚ? 19th ਸੈਂਚਰੀ ਦੇ ਵਿੱਚ। ਪੈਰਾਗ੍ਰਾਫ ਹੈਗਾ ਜੀ ਆਪਾਂ ਨੂੰ ਡੀ ਪੈਰਾਗ੍ਰਾਫ, ਪਹਿਲੀਆਂ ਲਾਈਨਾਂ। ਉੱਥੇ ਉਹਨਾਂ ਨੇ ਕੀ ਲਿਖਿਆ? ਗ੍ਰੈਜੂਅਲੀ ਦ ਕੰਸਰਨ ਆਫ ਦ ਰਿਫਾਰਮ ਬਿਗਨ ਦ ਇੰਪੈਕਟ ਔਨ ਵਰਕਿੰਗ ਕੰਡੀਸ਼ਨ ਆਫ ਚਿਲਡਰਨ ਇਨ ਬ੍ਰਿਟੇਨ। ਕਿਹੜਾ ਐਕਟ ਸੀਗਾ? ਦ ਫੈਕਟਰੀ ਐਕਟ ਸਿਗਨੀਫਾਈਡ ਬਿਗਨਿੰਗ ਆਫ ਲੀਗਲ ਪ੍ਰੋਟੈਕਸ਼ਨ। ਫਿਰ ਲੀਗਲ ਪ੍ਰੋਟੈਕਸ਼ਨ ਕੀ ਸੀ? फैक्ट्री ਦ ਫੈਕਟਰੀ ਐਕਟ, ਕਿਉਂਕਿ ਇਹ ਪੂਰਾ ਪਊਗਾ ਜੀ। ओके मैम ਕਲੀਅਰ ਸਾਰਿਆਂ ਨੂੰ? Yes, ma'am. Ma'am, ਇਹ ਥੋੜਾ moderate ਹੀ। ਹਾਂਜੀ ਥੋੜਾ ਜਿਹਾ ਸੀ, ਪਰ ਇੰਨਾ ਵੀ ਨਹੀਂ। ਮੈਮ ਐਗਜ਼ਾਮ 'ਚ ਇਸ ਲੈਵਲ ਦਾ ਹੁੰਦਾ ਹੈ। ਹੁੰਦਾ ਹੈ ਜੀ, ਬਟ ਬਹੁਤ ਰੇਅਰਲੀ। ਓਕੇ। ਠੀਕ ਹੈ। ਯੈਸ। ਸੋ ਹੁਣ ਅੱਜ ਤੁਹਾਨੂੰ ਇੱਕ ਸਕਰੀਨ ਤੇ ਹੀ ਰੀਡਿੰਗ ਕਰਾਈ ਜਾਊ, ਪੀਡੀਐਫ ਤੁਹਾਨੂੰ ਬਾਅਦ ਚੋਂ ਮੈਮ ਸ਼ੇਅਰ ਕਰ ਦੇਣਗੇ, ਜਿਹਦਾ ਪਹਿਲਾ ਪੈਸੇ ਤੁਸੀਂ ਘਰੋਂ ਕਰਕੇ ਲਿਆਉਂਗੇ। ਹੋਮਵਰਕ ਮੈਂ ਹੁਣੀ ਦੇ ਦਿੰਦੀ ਹਾਂ, ਜਿਹੜੀ ਪੀਡੀਐਫ ਤੁਹਾਡੇ ਨਾਲ ਸ਼ੇਅਰ ਹੋਊਗੀ ਮੈਮ ਕਰਨਗੇ ਅੱਜ, ਉਹਦਾ ਪਹਿਲਾ ਪੈਸੇਜ ਘਰੋਂ ਕਰੋਗੇ। ओके मैम ਓਕੇ ਜੀ। ओके मैम ਮੈਮ ਰਿਪੀਟ ਕਰਿਓ, ਆਵਾਜ਼ ਨਹੀਂ ਆਈ ਸੀ। ਜਿਹੜੀ ਮੈਡਮ ਅੱਜ ਤੁਹਾਨੂੰ ਮੈਮ ਰੀਡਿੰਗ ਸ਼ੇਅਰ ਕਰਨਗੇ, ਉਹਦਾ Yes, ma'am. ਪਹਿਲਾ ਪੈਸੇਜ ਤੁਸੀਂ ਘਰੋਂ ਕਰਕੇ ਲਿਆਉਂਗੇ। ਓਕੇ ਮੈਮ। ਠੀਕ ਹੈ। ਹੁਣ ਮੈਂ ਤੁਹਾਨੂੰ ਸਕਰੀਨ ਤੇ ਇੱਕ ਰੀਡਿੰਗ ਕਰਵਾਉਂਗੀ। ਫੁੱਲ ਪੈਸੇਜ ਕਰਨਾ ਹੈ ਓਨਲੀ ਉਹਦਾ ਫਰਸਟ ਪੈਰਾਗ੍ਰਾਫ? ਫਸਟ ਪੈਰਾਗ੍ਰਾਫ। ਹੁਣ ਆਪਾਂ ਫੁੱਲ ਨਹੀਂ ਕਰਦੇ ਹੁੰਦੇ ਬੱਚੇ। ਠੀਕ ਹੈ। ਹੁਣ ਮੈਂ ਤੁਹਾਨੂੰ ਕਲਾਸ 'ਚ ਇੱਕ ਪੈਸੇਜ ਕਰਾਉਂਗੀ ਜਿਹੜਾ ਹੈਗਾ ਸਟੇਨਲੈਸ ਸਟੀਲ ਦਾ। ਠੀਕ ਹੈ। ਹੁਣ ਇਹਦੇ ਵਿੱਚ ਪਹਿਲੀ ਕੁਐਸਚਨ ਟਾਈਪ ਕੀ ਹੈ? MCQ ਨੇ ਨਾ। ਹੁਣ ਇਹਨਾਂ ਨੂੰ यस ਕਰਨ ਦਾ ਕੀ मैम ਤਰੀਕਾ? ਪਹਿਲਾਂ ਕੁਐਸਚਨ ਰੀਡ ਕਰੋਗੇ, ਰੀਡ ਕਰਕੇ ਫਿਰ ਆਪਸ਼ਨਾਂ ਬਿਨ ਦੇਖੇ ਕੀ ਕਰੋਗੇ? ਉਹ ਦੇਖੋਗੇ, ਤੇ ਦੈਨ ਤੁਸੀਂ ਕੀ ਕਰਨਾ ਹੁੰਦਾ? ਐਲੀਮੀਨੇਟ ਕਰਨਾ। ਹੁਣ ਪਹਿਲੇ 3 ਕੁਐਸਚਨਾਂ ਦਾ ਸਕਰੀਨਸ਼ਾਟ ਲਓ। ਪਹਿਲਾ ਕੀ ਹੈ? ਕਹਿੰਦੇ ਸਟੇਨਲੈਸ ਸਟੀਲ pot in the 18th and 10th stamped on it contains ਕੀ ਜਿਹੜਾ 18/10 ਕਹਿੰਦੇ ਇਹ ਕੀ ਕੰਟੇਨ ਕਰਦਾ? 18% ਕਾਰਬਨ ਡਾਈਆਕਸਾਈਡ ਕੇ ਆਇਰਨ, 18% ਆਇਰਨ ਕੇ ਕਾਰਬਨ ਡਾਈਆਕਸਾਈਡ, ਚੌਰਕਲਿਨ ਕੇ ਨਾਈਕਿਲ। ਠੀਕ ਹੈ, ਇਹ ਦੱਸਣਾ। ਅਗਲਾ ਕਹਿੰਦਾ ਵੀ ਹਸਪੀਟਲ ਜਾਂ ਲੈਬੋਰੇਟਰੀਜ਼ ਕੀ ਕਰਦੇ ਨੇ? ਸਟੇਨਲੈਸ ਇਕਵਿਪਡ ਬਿਕੋਜ਼, ਕਿਉਂ ਉਹਨੂੰ ਕਰਦੇ ਨੇ? ਇਹ ਦੇਖਣਾ। ਹੁਣ ਸਟੇਨਲੈਸ ਸਟੀਲ ਹੈਜ਼ ਬੀਨ ਯੂਜ਼ਡ ਇਨ ਸਮ ਫੇਮਸ ਬਿਲਡਿੰਗ ਫॉर ਇਟਸ ਡੈਸ਼, ਕਿਹਦੇ ਲਈ ਕਾਹਤੋਂ ਯੂਜ਼ ਕਰੀ ਜਾਂਦੀ ਹੈ ਉਹ ਦੱਸਣਾ। ਠੀਕ ਹੈ। ਹੋ ਗਿਆ ਸਕਰੀਨਸ਼ਾਟ? हाँ जी ਹੁਣ ਇਹ ਤੁਹਾਨੂੰ Yes, ਮਿਲਣਗੇ ma'am. ਜਿੰਨੀ ਮੈਂ ਸਕਰੀਨ ਸ਼ੇਅਰ ਕਰੀ ਹੈ ਇੱਥੋਂ। ਠੀਕ ਹੈ। ਪਹਿਲੇ 3 ਕੁਐਸਚਨ ਉਰੋਂ ਮਿਲ ਜਾਣਗੇ ਤੇ ਮੈਨੂੰ 3 ਕਰਕੇ ਦਿਓਗੇ ਵਿਦਿਨ 6 ਮਿੰਟਸ। मैम क्वेश्चन शो कर दो ਕੁਐਸਚਨ ਆ ਦੇਖੋ ਬੱਚੇ, ਸਕਰੀਨਸ਼ਾਟ ਲਓ। 4th ਦਾ ਵੀ ਲੈ ਹੀ ਲਓ ਬੱਚੇ ਨਾਲ। 4 ਕੁਐਸਚਨ ਨੇ। मैम फर्स्ट नहीं शो हो रही है ਆ ਲਓ ਜੀ। ਠੀਕ ਹੈ। मैम फोर्थ दोबारा दिखाओ। ਲਓ ਜੀ। मैम ठीक है। केड़े पैराग्राफ तो मिलणगे? मैं ਤੁਹਾਨੂੰ A ਪੈਰਾਗ੍ਰਾਫ ਟੂ D ਤੱਕ। ਠੀਕ ਹੈ। ਹੁਣ ਕਰੋ ਇਹਨਾਂ ਨੂੰ ਬੈਠ ਕੇ, ਤੇ ਤੁਹਾਡੇ ਕੋਲ ਟਾਈਮ ਹੈਗਾ 8 ਮਿੰਟਸ। ਇੱਕ ਕੁਐਸਚਨ ਨੂੰ 2 ਮਿੰਟ ਦੇ ਰਹੀ ਹਾਂ, ਵੱਧ ਟਾਈਮ ਦੇ ਰਹੀ ਹਾਂ, ਵੀ ਗਲਤ ਨਾ ਕਰੋ, ਤਰੀਕਾ ਸਮਝ ਲਓ। ਠੀਕ ਹੈ। 45 ਹੋਏ ਨੇ 52 ਤੱਕ, 53 ਤੱਕ ਕਰੋ ਜੀ।
मैम मैं आंसर भेजिया चेक करियो। हेलो मैम। हेलो मैम। तो बच्चे करिए आंसर चेक।
यस मैम। मैम चैट बॉक्स च भेजा देखो सही ने। देख लियो। फर्स्ट सी, सेकंड ए, यस मैम। थर्ड बी, फोर्थ भी बी। मैम फोर्थ ਦਾ ए ਵੀ ਹੋ ਸਕਦਾ। नहीं जी, बी ही होगा। मैम मेरे सारे करेक्ट ने। वेरी गुड बच्चे। मैम मेरा एक रॉन्ग है। मे भी ਮੈਨੂੰ ਲੱਗਦਾ ਤੁਹਾਡੇ ਸਾਰਿਆਂ ਦਾ ਸੈਕਿੰਡ ਤੇ ਫੋਰਥ ਹੀ ਗਲਤ ਆ ਹਨਾ। मैम फोर्थ। ਹਾਂ ਸੈਕਿੰਡ ਐਂਡ ਫੋਰਥ ਹਨਾ। ਥਰਡ ਵੀ ਆ। ਫਸਟ ਗਲਤ ਹੋਵੇ ਕਿਸੇ ਦਾ। नो मैम। नो मैम थर्ड है, थर्ड। ਸੈਕਿੰਡ ਗਲਤ ਹੋਵੇ। नो मैम। मैम सेकंड आंसर रिपीट करें। ਇਹ ਸੀਗਾ ਬੱਚੇ, ਇਟ ਇਜ਼ ਈਜ਼ੀ ਟੂ ਕਲੀਨ। ओके मैम। मैम ये भी करा दो। ਓਕੇ ਸੈਕਿੰਡ ਥਰਡ ਐਂਡ ਫੋਰਥ ਡਾਊਟ ਨਹੀਂ। ਸੈਕਿੰਡ ਚ ਕਹਿੰਦੇ ਸੀ ਹਸਪੀਟਲ ਤੇ ਲੈਬੋਰੇਟਰੀਜ਼ ਸਟੇਨਲੈਸ ਸਟੀਲ ਨੂੰ ਕਿਉਂ ਯੂਜ਼ ਕਰਦੇ ਨੇ। ਆਨਸਰ ਹੈਗਾ ਬੀ। ਕਹਿੰਦੇ ਕਿਉਂ, ਕਹਿੰਦੇ ਉਹ ਈਜ਼ੀਲੀ ਕਲੀਨ ਆ। ਹੁਣ ਆਪਸ਼ਨਾਂ ਦੇਖਦੇ ਆਂਗੇ। ਪਹਿਲਾਂ ਤਾਂ ਕਹਿੰਦੇ ਇੱਕ ਐਕਸਪੈਂਸਿਵ ਆ, ਇਟ ਡੂ ਨਾਟ ਡਿਸਟਰਬ ਬਾਈ ਮੈਗਨੇਟਸ, ਵਿਦਸਟੈਂਡ ਹਾਈ ਟੈਂਪਰੇਚਰ। ਹੁਣ ਦੇਖੋ ਇੱਥੇ ਹਾਈ ਟੈਂਪਰੇਚਰ ਦੀ ਗੱਲ ਹੋਈ ਹੈ नो ਨਹੀਂ मैम। ਹੋਈ। ਐਕਸਪੈਂਸਿਵ ਦੀ ਗੱਲ ਹੋਈ ਹੈ ਨਹੀਂ ਹੋਈ। नो मैम। ਮੈਗਨੇਟਸ ਦੀ ਗੱਲ ਹੋਈ ਹੈ ਨਹੀਂ ਹੋਈ। ਹਾਈਜੀਨ ਕੀ ਹੁੰਦਾ, ਕਲੀਨ ਹੋਣਾ। ਤੇ ਉੱਥੇ ਉਹਨੇ ਲਿਖਤਾ ਸਟੇਰਲਾਈਜ਼ਡ, ਈਜ਼ੀ ਕੈਨ ਬੀ ਸਟੇਰਲਾਈਜ਼, ਮਤਲਬ ਉਹਨੂੰ ਸਾਫ਼ ਕਰਨਾ ਕੀ ਹੈ, ਸੌਖਾ। ਤਾਂ ਆਨਸਰ ਕੀ ਬਣੂ ਫਿਰ मैम ए। ਏ। ਥਰਡ ਸੀਗਾ ਕਹਿੰਦੇ ਸਟੇਨਲੈਸ ਸਟੀਲ ਹੈਜ਼ ਬੀਨ ਯੂਜ਼ਡ ਇਨ ਸਮ ਫੇਮਸ ਬਿਲਡਿੰਗ ਫॉर ਇਟਸ, ਕਹਿੰਦੇ ਉਹਨੂੰ ਫੇਮਸ ਬਿਲਡਿੰਗਸ ਦੇ ਵਿੱਚ ਕਿਉਂ ਯੂਜ਼ ਕਰਦੇ ਨੇ। ਆਨਸਰ ਲਿਖਿਆ ਹੋਇਆ, ਆਨਸਰ ਕੀ ਸੀ, ਬਿਊਟੀ। ਹੁਣ ਇੱਥੇ ਕੀ ਲਿਖਤਾ, ਐਜ਼ ਅ ਡੈਕੋਰੇਟਿਵ ਐਲੀਮੈਂਟ। ਹੁਣ ਡੈਕੋਰੇਟਿਵ ਕੌਣ ਹੁੰਦਾ, ਜਿਹੜਾ ਬਿਊਟੀਫੁਲੀ ਹੋਵੇ। ਫਿਰ ਆਨਸਰ ਕੀ ਬਣ ਗਿਆ ਇਹਦਾ, बी। ਬੀ। ਐਂਡ ਲਾਸਟ ਦੇਖ ਲਓ, ਕਹਿੰਦੇ the first type of steel was painted in, ਪਹਿਲੀ ਕਿੱਥੇ ਦੇਖੀ ਗਈ ਸੀ ਇਹਦੀ ਟਾਈਪ। ਆਨਸਰ ਹੈਗਾ ਫੋਰਥ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਦੇਖੋ, ਆਸਥੇਨਿੰਗ stainless steel was painted by Germany engineers in the 1912। ਤਾਂ ਕਦੋਂ ਹੋਇਆ ਸੀ, ਜਰਮਨੀ ਚ ਪਹਿਲੀ ਵਾਰੀ। ਤਾਂ ਫਿਰ मैं ਆਨਸਰ तो ਕੀ, सीधा ही दिता होया सीगा। ਹੋਰ ਉਹੀ ਤਾਂ ਗੱਲ ਆ। मैम मैं पता कितों कंफ्यूजन होगी कि मैं स्कैन लाइन तो देख लिया, फर्स्ट मेड इन स्मॉल इक्वालिटीज इन चाइना। ਨਹੀਂ ਜੀ, ਹੁਣ ਕਲੀਅਰ उन्होंने ਹੋ ਗਿਆ फर्स्ट मेड एमसीक्यू भी। ਕਿਵੇਂ ਕਰੀਦੇ। यस मैम। मैम खाली फोर्थ रॉन्ग गया मेरा आज। ਕੋਈ ਗੱਲ ਨਹੀਂ ਬੱਚੇ। ਹੁਣ ਅਗਲੀ ਕੁਐਸਚਨ ਟਾਈਪ ਕੀ ਆ, ਟਰੂ ਫਾਲਸ। ਠੀਕ ਹੈ। ਹੁਣ ਇਹ ਪਹਿਲਾਂ ਇਹਨਾਂ ਨੂੰ ਰੀਡ ਕਰੋ ਤੇ ਸਕਰੀਨਸ਼ਾਟ ਲਓ। क्लियर बच्चे, स्क्रीनशॉट डन। यस मैम। यस मैम। ठीक है, ਹੁਣ ਲੋਕੇਸ਼ਨ ਸ਼ੇਅਰ ਕਰਦੀ ਹੈ ਇਹਨਾਂ ਦੀ। Miss Landing, there is very little oxygen. ਹੁਣ ਜਿੱਥੇ ਤੱਕ ਮੈਂ ਸਕਰੀਨ ਸ਼ੇਅਰ ਕਰੀ ਹੈ, ਈ ਪੈਰਾਗ੍ਰਾਫ ਤੋਂ ਲੈ ਕੇ ਐਚ ਪੈਰਾਗ੍ਰਾਫ ਦੇ ਪਹਿਲੇ ਤੱਕ, ਠੀਕ ਹੈ, ਇੱਥੋਂ ਤੱਕ ਤੁਹਾਨੂੰ ਤੁਹਾਡੇ ਆਨਸਰ ਮਿਲਣਗੇ। ਕਲੀਅਰ। यस मैम। ਹੁਣ ਇਹ ਅਟੈਂਪਟ ਕਰੋਗੇ 1 2 3 4 5 6 7 ਕੁਐਸਚਨ ਨੇ ਤੇ ਤੁਹਾਡੇ ਕੋਲ 10 ਮਿੰਟ ਨੇ ਇਹਨਾਂ ਨੂੰ ਕਰਨ ਦੇ ਲਈ ਟੋਟਲ। 1 ਵਜੇ 1:10 ਤੱਕ ਟਾਈਮ ਆ ਤੁਹਾਡੇ ਕੋਲ। ਠੀਕ ਹੈ ਬੱਚੇ। यस मैम। ਸ਼ਾਂਤੀ ਨਾਲ 10 ਵਜੇ ਤੱਕ 10 ਮਿੰਟ ਤੱਕ ਕਰੋਗੇ, ਉਸ ਤੋਂ ਬਾਅਦ ਹੀ ਆਨਸਰ ਚੈੱਕ ਕਰਾਂਗੇ। ਕਰੋ ਜੀ।
हेलो मैम। हेलो मैम, स्क्रीन नहीं शो हो रही। मैम स्क्रीन ही शो। हाँ ले लियो। हेलो मैम। हेलो मैम। जसरी हाँ। हेलो मैम। मैम है निकेत थे शायद। हेलो मैम। हेलो मैम। हेलो। यार ये तो छोड़ गई। गुड आफ्टरनून।
ਸੋ ਟਾਈਮਸ ਅਪ, ਕਰੀਏ ਆਂਸਰ ਚੈੱਕ। ਮੈਮ ਇਹ ਸਕਰੀਨ ਹੀ ਨਹੀਂ ਸ਼ੋ ਹੋ ਰਹੀ ਸੀ। ਹਾਂਜੀ ਮੈਮ ਅਸੀਂ ਕਦੋਂ ਦੇ ਰੌਲਾ ਪਾ ਰਹੇ ਹਾਂ। ਸੌਰੀ ਬੱਚੇ, ਹੁਣ ਹੋ ਰਹੀ ਹੈ ਸ਼ੋ? ਹਾਂਜੀ ਮੈਮ। ਫਿਰ ਕਰ ਲਓ ਹੁਣ, ਕੋਈ ਗੱਲ ਨਹੀਂ, ਕਰ ਲਓ ਕਰ ਲਓ। ਜਦੋਂ ਹੋ ਗਏ ਉਦੋਂ ਦੱਸ ਦਿਓ, ਠੀਕ ਹੈ। ਯੈਸ ਮੈਮ। ਰੁਪਿੰਦਰ ਜਿੰਨੇ ਭੇਜੇ ਨੇ ਬੱਚੇ ਸਾਰੇ ਸਹੀ ਨੇ, ਐਂਡ ਮਨਜੋਤ ਸੈਵਨਥ ਰੋਂਗ ਹੈ ਬੱਚੇ ਤੁਹਾਡਾ। ਕੁਲਵਿੰਦਰ ਫਸਟ ਰੋਂਗ। ਬਾਕੀ फर्स्ट एंड 11th मतलब 5th एंड 11th दोनों रॉन्ग ने, बाकी सही है। शरण एवें नहीं हुंदी बच्चे, स्क्रीन मीटिंग लीव। 11 ट्रू, गुड बच्चे। सो आंसर आर पहला फॉल्स, सेकंड ट्रू, थर्ड फॉल्स, फिर ट्रू, अगले दो नॉट गिवन एंड लास्ट भी ट्रू। मैम मेरा 7 रॉन्ग है बट आई वाज करेक्ट है। मैम मेरा 6th रॉन्ग है, बाकी सारे करेक्ट ने। 6th करा दो। ठीक है जी, 6 एंड मैं 7 और मेरा 8th रॉन्ग है बस। ओके 8th ठीक है जी। 5th 6th 7th 8th बस यही रॉन्ग ने। मैम सेकंड भी करा दो। हो गया बच्चे वो भी। फिफ्थ क्वेश्चन देख लो, कहते स्टेन स्टील डज नॉट स्टेन, कहते स्टेनलेस स्टील डज नॉट स्टेन। सेम गल उत्थे उन्होंने लिखी तो हुई है, किथे लिखी हुई सी पहली गेम, द नेम स्टेनलेस स्टील कहते इज मिसलीडिंग सिंस, कहते ये की हुंदा, कहते जिहड़ा इहदा नाम आ वो मिसलीडिंग आ, मतलब इहदे उत्ते भी स्टेन्स तां हुंदे ही हुंदे ने ना। समझ गए? ਤਾਂ ਆਨਸਰ ਫਾਲਸ ਬਣਿਆ। 7th ਦੇਖ ਲਓ, 6th ਦੇਖ ਲਓ, ਉਹ ਕਹਿੰਦੇ ਸੀ ਕਾਰਬਨ ਸਟੀਲ ਰਸਟ as its surface molecules are smaller than those of iron, ਕਹਿੰਦੇ ਜਿਹੜੀ ਕਾਰਬਨ ਸਟੀਲ ਦੇ ਰਸਟ ਹੁੰਦੇ ਨੇ ਇਹਨਾਂ ਦਾ ਜਿਹੜਾ ਸਰਫੇਸ ਮੋਲੀਕਿਊਲ ਸਮਾਲ ਹੁੰਦੇ ਨੇ ਆਇਰਨ ਦੇ ਨਾਲੋਂ। ਆਨਸਰ ਹੈਗਾ ਟਰੂ। ਕਿੱਥੇ ਲਿਖਿਆ ਹੋਇਆ ਸੀ ਪੈਰਾਗ੍ਰਾਫ ਇਨ ਜਨਰਲ ਵਾਲੇ ਚ, ਕਿੱਥੇ ਉਹਨਾਂ ਲਿਖਿਆ ਬਿਕੋਜ਼ ਆਇਰਨ ਮੋਲੀਕਿਊਲਸ ਆਰ ਲਾਰਜਰ ਦੈਨ ਆਇਰਨ ਅਲੋਨ। ਉੱਥੇ ਉਹ ਕਹਿੰਦੇ ਆਇਰਨ ਨਾਲੇ ਛੋਟੇ ਹੁੰਦੇ ਨੇ, ਉਹਨਾਂ ਨਾਲੋਂ ਤਾਂ ਗੱਲ ਤਾਂ ਸੇਮ ਹੀ ਕੀਤੀ ਹੈ ਨਾ ਉਹਨਾਂ ਨੇ। ਕਹਿੰਦੇ ਆਇਰਨ ਜਿਹੜੀ ਆਕਸੀਕਿਊਡ ਮੋਲੀਕੂਲ ਉਹ ਲਾਰਜਰ ਹੁੰਦੇ ਨੇ ਜਿਹੜੀ ਕੱਲੀ ਆਇਰਨ ਦੇ ਨਾਲੋਂ। ਉੱਥੇ ਠੀਕ ਹੈ ਇਹ ਗੱਲ ਕਹੀ ਹੈ ਤੇ ਕੁਐਸਚਨ ਕਹਿੰਦਾ ਸੀਗਾ ਵੀ ਜਿਹੜੇ ਕਾਰਬਨ ਸਟੀਲ ਰਸਟ ਜਿਹੜੇ ਮੋਲੀਕਿਊਲਸ ਹੁੰਦੇ ਨੇ ਉਹ ਸਮਾਲਰ ਹੁੰਦੇ ਨੇ ਦੂਜੇ ਆਇਰਨ ਆਕਸਾਈਡ ਨੂੰ, ਮਤਲਬ ਗੱਲ ਤਾਂ ਇਹੀ ਕਹਿ ਰਹੇ ਨੇ ਵੀ ਆਇਰਨ ਆਕਸਾਈਡ ਲਾਰਜਰ ਹੁੰਦਾ। ਠੀਕ ਹੈ। यस ਅਗਲਾ ਹੈਗਾ ਕਹਿੰਦੇ ਇੱਕ ਚੀਜ਼ ਦਾ ਨਾਮ ਦਿੱਤਾ ਹੋਇਆ, ਉਹ ਕਹਿੰਦੇ ਯੂਨੀਕ ਹੈ ਟੂ ਸਟੇਨਲੈਸ ਸਟੀਲ। ਆਨਸਰ ਹੈਗਾ ਫਾਲਸ। ਕਿਵੇਂ ਹੈ ਫਾਲਸ ਜੀ? 7th ਦੀ ਗੱਲ ਆਪਾਂ ਨੂੰ ਮਿਲੂਗੀ ਸੇਮ ਪੈਰਾਗ੍ਰਾਫ ਫਰਦਰ ਵਾਲੀ ਲਾਈਨ, F ਦਾ ਸੈਕੰਡ ਪੈਰਾ, ਫਰਦਰ ਇਟ scratched and protective charcoal oxide layer of stainless steel repair itself in a process knowing passivation which also occur with aluminium, tratic and zinc। ਹੁਣ ਉੱਥੇ ਉਹਨਾਂ ਨੇ ਆਪਾਂ ਨੂੰ ਇਹ ਤਾਂ ਕਿਹਾ ਹੀ ਨਹੀਂ ਵੀ ਇਹ ਯੂਨੀਕ ਆ, ਠੀਕ ਹੈ। ਉਹ ਤਾਂ ਯੂਨੀਕ ਤਾਂ ਹੈ ਹੀ ਨਹੀਂ, ਕਿਉਂਕਿ ਯੂਨੀਕ ਤਾਂ ਹੁੰਦੀ ਜੋ ਅਦਰ ਮੈਟਲਸ ਨਾਲ ਮੈਚ ਨਹੀਂ ਹੁੰਦੀ, ਪਰ ਉਹ ਤਾਂ ਹੋ ਹੀ ਜਾ ਰਹੀ ਹੈ। ਠੀਕ ਹੈ ਜੀ। ਆਪਣੇ ਆਪ ਨੂੰ ਦੂਜਿਆਂ ਦੇ ਵਿੱਚ ਢਾਲ ਰਹੀ ਹੈ, ਯੂਨੀਕ ਨਹੀਂ ਢਾਲਦੀ ਹੁੰਦੀ। ਐਂਡ 8th ਦੇਖ ਲਓ, ਕਹਿੰਦੇ these days ਜਿਹੜਾ ਨਹੀਂ ਸੌਰੀ ਸਟੀਲ ਦੀ ਟਾਈਪ ਦੱਸੀ ਹੋਈ ਹੈ, ਕਹਿੰਦੇ ਇਸ ਦਾ ਮੋਸਟ ਕਾਮਨਲੀ ਪ੍ਰੋਡਿਊਸਡ ਟਾਈਪ, ਇਹ ਸਭ ਤੋਂ ਜ਼ਿਆਦਾ ਕਾਮਨਲੀ ਜਿਹੜੀ ਪ੍ਰੋਡਿਊਸ ਕੀਤੀ ਜਾਂਦੀ ਹੈ ਉਹ ਟਾਈਪ ਦੇ ਵਿੱਚੋਂ ਇੱਕ ਆ। ਆਨਸਰ ਇਜ਼ ਟਰੂ। ਕਿਵੇਂ ਟਰੂ ਹੈ ਜੀ? ਪੈਰਾਗ੍ਰਾਫ ਦੇਖ ਲਓ ਆਪਾਂ ਨੂੰ 8th ਦਾ ਆਨਸਰ ਹੈਗਾ ਵੈਰਾਈਟੀਜ਼ ਵਾਲਾ ਪਹਿਲਾ ਪੈਰਾਗ੍ਰਾਫ,
उन्होंने लिखा ऑस्टेनिक स्टील कंप्रेजिंग 70% ऑफ ग्लोब, मतलब मोस्ट ਜਿਹੜੀ ਚੀਜ਼ 70% ਲੋਕ ਵਰਤਦੇ ਨੇ ਹੁਣ ਉਹ ਕਾਮਨ ਹੀ ਹੋਗੀ ਨਾ। ਠੀਕ ਹੈ ਜੀ। यस मैम। ਹੁਣ ਕਲੀਅਰ ਹੋ ਗਏ ਦੇ ਟਰੂ ਫਾਲਸ। यस मैम। ਮੈਮ 11 ਵੀ ਦੱਸ ਦਿਓ। 11 ਦੇਖ ਲਓ ਜੀ। 11 ਕੁਐਸਚਨ ਕਹਿ ਰਿਹਾ ਸੀਗਾ, ਕਹਿੰਦੇ close to 2/3 of stainless steel object is made up to the recycled material, ਕਹਿੰਦੇ close to 2/3 ਕਹਿੰਦੇ object is made up cycled material। ਹੁਣ ਉੱਥੇ ਨਾ ਲਿਖਿਆ ਹੋਇਆ close to 2/3 ਕੀ ਹੋ ਗਿਆ 70% ਦੇ ਨੇੜੇ। ਆ ਲਿਖੀ ਪਈ ਹੈ ਉਹ ਗੱਲ ਸੇਮ ਲਿਖੀ ਪਈ ਹੈ, ਕਹਿੰਦੇ 60% ਆ ਅਰਾਊਂਡ। क्लियर बच्चे। ਹੁਣ ਅੱਗੇ Yes, ਮੂਵ ma'am. ਹੋਈਏ। ਹੁਣ ਅਗਲੀ ਕੁਐਸਚਨ ਟਾਈਪ ਕੀ ਹੈ, ਡਾਇਗਰਾਮ ਦੀਆਂ ਚੀਜ਼ਾਂ ਨੂੰ ਐਕਸਪਲੇਨ ਕਰਨਾ। ਪਹਿਲਾ ਤਾਂ ਕਹਿੰਦੇ ਪਹਿਲਾ ਕੁਐਸਚਨ ਆ, ਕਹਿੰਦੇ ਆਬਜੈਕਟਡ ਹੀਟਰ ਟੂ ਜਸਟ ਬਿਲੋ, ਆਬਜੈਕਟ ਨੂੰ ਕਿਹਦੇ ਜਸਟ ਬਿਲੋ ਮਤਲਬ ਕਿਹਦੇ ਨੀਚੇ ਉਹਨੂੰ ਹੀਟ ਕੀਤਾ ਜਾਂਦਾ। ਅਗਲਾ ਹੈਗਾ Object in ਆਬਜੈਕਟ ਇਨ ਡੈਸ਼, ਆਬਜੈਕਟ ਇਨ ਡੈਸ਼ ਕਿਹਦੇ ਵਿੱਚ ਹੁੰਦਾ ਉਹ ਦੱਸਣਾ। ਆਬਜੈਕਟ ਬਲਾਸਟਡ ਵਿਦ ਡੈਸ਼, ਆਬਜੈਕਟ ਨੂੰ ਬਲਾਸਟ ਕਿਹਦੇ ਨਾਲ ਕੀਤਾ ਜਾਂਦਾ ਉਹ। ਹੁਣ ਦੇਖੀਏ ਆਪਾਂ ਪੈਰਾਗ੍ਰਾਫ। ਹਾਂ ਦੇਖੋ ਹੁਣ ਉਹ ਕਹਿੰਦੇ ਉਹਨੂੰ ਕੀ ਕਰ ਦਿੰਦੇ ਅਵਨ ਦੇ ਵਿੱਚ ਰੱਖਿਆ ਜਾਂਦਾ, ਉਹਨੂੰ ਹੀਟਡ ਜਸਟ ਬਿਲੋ ਦਾ ਕਿਹਦੇ ਨੀਚੇ ਹੀਟਡ ਕੀਤਾ ਜਾਂਦਾ meeting ਦੱਸਿਓ। point, ma'am. ਮੈਲਟਿੰਗ मेल्टिंग ਮੈਲਟਿੰਗ पॉइंट। ਪੁਆਇੰਟ। ਫਿਰ ਆਨਸਰ ਕੀ ਬਣੂਗਾ ਮੈਲਟਿੰਗ ਪੁਆਇੰਟ। Melting point. no more than 2 words ਕਿਹਾ ਸੀ ਤਾਂ ਮੈਲਟਿੰਗ ਪੁਆਇੰਟ ਨਹੀਂ ਦ ਵੀ ਆ ਜਾਂਦਾ। ਹੁਣ ਅਗਲਾ ਉਸ ਤੋਂ ਬਾਅਦ ਕੀ ਕਹਿੰਦੇ ਨੇ, ਕਹਿੰਦੇ ਆਬਜੈਕਟ ਇਨ ਦਾ ਡੈਸ਼, ਆਬਜੈਕਟ ਕਿਹਦੇ ਵਿੱਚ ਕਿਹਦੇ ਪਲੇਸ ਕਿਹਦੇ ਵਿੱਚ ਕੀਤਾ ਜਾਂਦਾ ਦੱਸਿਓ। ਫਰਨੈਂਸ ਦੇ ਵਿੱਚ। ਤੇ ਲਾਸਟ ਦੇਖ ਲੈਂਦੇ ਆ, ਕਹਿੰਦੇ ਆਬਜੈਕਟ ਬਲਾਸਟ ਵਿਦ, ਆਬਜੈਕਟ ਨੂੰ ਬਲਾਸਟ ਕਿਹਦੇ ਨਾਲ ਕੀਤਾ ਜਾਂਦਾ टाइनी बीट। Blast with tiny bread. ਠੀਕ ਹੈ ਜੀ ਤਿੰਨੇ ਸਹੀ ਨੇ ਤੁਹਾਡੇ। Yes, ma'am. ਹੁਣ ਸਮਝ ਆ ਗਿਆ ਕਿਵੇਂ ਕਰੀ ਦੀ ਹੁੰਦੀ ਹੈ ਰੀਡਿੰਗ, ਤਿੰਨੇ ਕੁਐਸਚਨ ਟਾਈਪਾਂ। यस Yes, ma'am. ਪੱਕਾ। यस ਸੋ मैम। ਹੁਣ ਕੁਝ ਕੁ ਵੋਕੈਬਲਰੀ ਵਰਡਸ ਕਰਦੇ ਆ, ਨੋਟਬੁੱਕਸ ਓਪਨ ਕਰ ਲਓ।
ਹੁਣ ਜਿਹੜੀ ਅੱਜ ਰੀਡਿੰਗ ਕਰੀ ਸੀ ਪਹਿਲਾਂ ਤਾਂ ਉਹਦੇ ਸਿਨੋਨਿਮਸ ਲਿਖੋ। ਕੰਟੇਨਸ ਨੂੰ ਕੀ ਲਿਖ ਸਕਦੇ ਨੇ? ਰੈਫਰਸ, ਰੈਫਰਸ, ਕੰਟੇਨਸ, CONTAINS ਉਹਨੂੰ ਕੀ ਕਹਿਣਗੇ? ਰੈਫਰਸ, REFERS। ਉਸ ਤੋਂ ਬਾਅਦ ਹੈਗਾ ਈਜ਼ੀ ਟੂ ਕਲੀਨ, ਉਹਨੂੰ ਕੀ ਲਿਖਾਂਗੇ? ਕੈਨ ਈਜ਼ੀਲੀ ਬੀ ਸਟੈਰਲਾਈਜ਼ਡ, ਜਿਵੇਂ ਅੱਜ ਉਹਨਾਂ ਨੇ ਲਿਖਿਆ ਹੋਇਆ ਸੀ। ਇਨਐਕਸਪੈਂਸਿਵ ਮਤਲਬ cost effective, costly मैम। ਨਹੀਂ ਜੀ, ਇਨਐਕਸਪੈਂਸਿਵ ਜਿਹੜੀ ਚੀਜ਼ ਐਕਸਪੈਂਸਿਵ ਨਾ ਹੋਵੇ, cost effective ਹੀ ਹੋਊ। costly ਕਿਵੇਂ ਬਣ ਜੂ? ਤਾਂ ਮਹਿੰਗੀ ਹੋਊ ਜਿਹੜੀ। ਮੈਮ cost effective effective। effective ਓਕੇ ਮੈਮ। ਉਸ ਤੋਂ ਬਾਅਦ ਹੈਗਾ ਜੀ ਬਿਊਟੀ। ਬਿਊਟੀ ਨੂੰ ਕੀ ਕਿਹਾ ਗਿਆ ਸੀ ਅੱਜ? ਡੈਕੋਰੇਟਿਵ ਐਲੀਮੈਂਟ। ਠੀਕ ਹੈ। ओके मैम। 4 ਹੋ ਗਏ। ਉਸ ਤੋਂ ਬਾਅਦ ਲਿਖੋ ਅਗਲਾ ਐਡਵੈਂਟ, ADVENT, ਉਹਦਾ ਹੁੰਦਾ ਅਪਡੇਟਡ। ਮੈਮ ਇਹ ਕਾਹਦੇ ਲਈ ਯੂਜ਼ ਹੁੰਦਾ ਵਾ? ਵੋਕੈਬਲਰੀ ਵਰਡਸ ਨੇ ਬੱਚੇ। ਠੀਕ ਹੈ ਮੈਮ ਇਹਦਾ ਐਗਜ਼ੈਕਟ ਮੀਨਿੰਗ ਕੀ ਹੈ? ਐਡਵੈਂਟ ਨੂੰ ਅਪਡੇਟਡ। ਅਗਲਾ ਹੈਗਾ ਕ੍ਰੀਏਟਡ ਬਾਏ, ਉਹਨੂੰ ਲਿਖ ਸਕਦੇ ਨੇ ਆਰਗੇਨਾਈਜ਼ਡ ਬਾਏ। ਠੀਕ ਹੈ। ਅਗਲਾ ਹੈਗਾ ਕ੍ਰਿਟਿਕਸ, CRITICS। ਕ੍ਰਿਟਿਕਸ ਹੁੰਦਾ opponents। मैम दोबारा बोले स्पेलिंग। क्रिटिक्स, CRITICS। ਉਹਦਾ ਕੀ ਹੈ ਹੁੰਦਾ ਮੈਮ? ਜੀ opponents, ਵਿਰੋਧੀ ਕਿਸੇ ਚੀਜ਼ ਦੇ। OPPONENTS। ਠੀਕ ਹੈ। यस मैम। ਲੌਂਗ ਲਾਸਟਿੰਗ ਨੂੰ ਕੀ ਲਿਖ ਸਕਦੇ ਆ? ਲੌਂਗ ਲਾਸਟਿੰਗ ਮਟੀਰੀਅਲ ਨੂੰ ਡਿਊਰੇਬਲ, DURABLE ਮਟੀਰੀਅਲ। स्पेलिंग रिपीट करियो। DURABLE। ਠੀਕ ਹੈ ਜੀ। ਸੋ ਇਹ ਕੁਝ ਕੁ ਵਰਡਸ ਸੀਗੇ ਉਹਦੇ ਵੋਕੈਬਲਰੀ ਦੇ, ਤੇ ਤੁਹਾਨੂੰ ਸਾਰਿਆਂ ਨੂੰ ਮੈਮ ਨੇ PDF ਭੇਜਤੀ ਰੀਡਿੰਗ ਦੀ ਨਵੀਂ, ਯੈਸ ਮੈਮ। ਜਿਹਦਾ ਪਹਿਲਾ ਪੈਸ ਹੈਗਾ ਵਟ ਦ ਮੈਨੇਜਰਸ ਰੀਅਲੀ ਡੂ। ਕੁਐਸਚਨ ਟਾਈਪ ਕੀ ਨੇ ਜੀ? ਮੈਚ ਦਾ ਇਨਫੋਰਮੇਸ਼ਨ ਤੇ ABC 3 ਰੋਲਸ ਦਿੱਤੇ ਹੋਏ ਨੇ, ਉਹਨਾਂ ਨੂੰ ਇਨਫੋਰਮੇਸ਼ਨ ਨਾਲ ਮੈਚ ਕਰਨਾ। ਠੀਕ ਹੈ। ਅਗਲਾ ਹੈਗਾ ਚੂਜ਼ ਟੂ, ਜਿਹੜੇ ਆਪਾਂ ਕਰ ਚੁੱਕੇ ਤੇ ਟਰੂ ਫਾਲਸ। ਸਾਰੀਆਂ ਕੁਐਸਚਨ ਟਾਈਪਸ ਕਲੀਅਰ ਨੇ ਕਿਉਂਕਿ ਤਿੰਨੇ ਆਪਣੀਆਂ ਹੋਈਆਂ ਹੋਈਆਂ ਨੇ। ਯੈਸ ਮੈਮ। ਸੋ ਇਹ ਤੁਹਾਡਾ ਕੀ ਹੈਗਾ ਜੀ? ਹੋਮਵਰਕ। ਹੋਮਵਰਕ ਤਾਂ ਕਰੋ, ਧਿਆਨ ਨਾਲ ਕਰਕੇ ਆਉਣਾ। ਠੀਕ ਹੈ। ओके मैम। ਕਿਸੇ ਨੂੰ ਅੱਜ ਦੀ ਕਲਾਸ ਦੇ ਵਿੱਚ ਕੋਈ ਡਾਊਟ ਰਹਿ ਗਿਆ ਹੋਵੇ? नो मैम। ਸੋ ਜੇ ਕਿਸੇ ਨੂੰ ਕੋਈ ਡਾਊਟ ਆ ਤਾਂ ਉਹ ਪੁੱਛ ਸਕਦੇ ਆ, ਅਦਰਵਾਈਜ਼ ਮੀਟਿੰਗ ਲੀਵ ਕਰ ਸਕਦੇ ਹੋ। हेलो मैम। ਥੈਂਕਸ ਟੂ ਆਲ ਆਫ ਯੂ। ਹਾਂਜੀ हेलो मैम। मैम जिद्दां ਹਾਂਜੀ मैं कल ज्वाइन किया ਹਾਂਜੀ। ते मैम जिद्दां राइटिंग टास्क डेली सेंड करने लिखे। ਨਹੀਂ ਨਹੀਂ ਨਹੀਂ, ਸੈਂਪਲ ਹੁੰਦਾ ਹੈ, ਇੱਕ ਦਿਨ ਟੀਚਰ ਆਪ ਕਰਾਓ, ਅਗਲੇ ਦਿਨ ਤੁਹਾਨੂੰ ਦੱਸ ਕੇ ਆ ਜਾਊ ਵੀ ਤੁਸੀਂ ਕਰਨਾ। ਹੁਣ ਅੱਜ ਕੀ ਕਰਿਆ, ਦੋਨੇ ਅਸੀਂ ਆਪ ਖੁਦ ਕਰਵਾਏ ਸੀ।
ਹੁਣ ਕੱਲ Yes, ਨੂੰ ma'am. ਸ਼ਾਇਦ ਕੱਲ ਨੂੰ ਵੀ ਸੈਂਪਲ ਹੋਵੇ, ਪਰਸੋਂ ਨੂੰ ਤੁਸੀਂ ਆਪ ਲਿਖੋ। ਓਕੇ ਮੈਮ। ਮੈਮ ਜਿਹੜੇ ਰਾਈਟਿੰਗ ਰੀਡਿੰਗ ਤੇ ਲਿਸਨਿੰਗ ਦੇ ਆਨਸਰ ਸੈਂਡ ਤੁਸੀਂ ਕਰਨ ਨੂੰ ਕਹਿੰਦੇ ਹੋ, ਕਿਸ ਨੰਬਰ ਤੇ ਕਰਨੇ ਹੁੰਦੇ ਮੈਮ? ਨਹੀਂ, ਚੈਟ ਬਾਕਸ 'ਚ ਬੱਚੇ, ਇੱਥੇ ਚੈਟ ਬਾਕਸ ਬਣਿਆ ਹੋਇਆ ਨਾ, ਉੱਥੇ ਟੂ ਲਿਖਿਆ ਹੋਊ, ਟੂ ਇੰਗਲਿਸ਼ ਵਿਦ ਰੂਪ। ਓਕੇ ਮੈਮ। ਠੀਕ ਹੈ ਬੱਚੇ, ਆ ਗਿਆ ਸਮਝ? ਓਕੇ ਮੈਮ, ਥੈਂਕ ਯੂ ਮੈਮ। ਓਕੇ ਜੀ, ਸੋ ਥੈਂਕ ਯੂ ਮੈਮ ਆਲ ਆਫ ਯੂ। ਹਾਂਜੀ ਮੈਮ ਮੇਰੀ ਸਪੀਕਿੰਗ ਹੁਣੇ ਲੈ ਲਓ ਮੈਮ, ਅੱਜ ਮੈਂ ਥੋੜਾ ਜਾਣਾ ਬਾਹਰ ਮੈਮ। ਨਹੀਂ ਬੱਚੇ, ਟਾਈਮ ਤੇ ਹੋਗੇ। ਹੁਣ ਟੀਚਰ ਨਾ ਅੱਜ ਐਕਚੁਅਲੀ 2 ਟੀਚਰ ਹੌਲੀਡੇ ਤੇ ਨੇ। ਓਕੇ ਮੈਮ। ਹਾਂਜੀ ਓਕੇ ਜੀ, ਸੋ ਦਿਸ ਇਜ਼ ਦ ਐਂਡ ਆਫ ਯੂਰ ਕਲਾਸ। ਥੈਂਕ ਯੂ एवरीवन। Thank you very much, ma'am.